कंचन नारी मह जियो लुभत है मोह मीठा माया घर मंदिर कोड़े खुशी मन अनरस लाया हर प्रभ चित ना आवई क्यों छूटा मेरे हर राया मेरे राम एहे नीच कर्म हर मेरे मेरे राम एहे नीच कर्म हर मेरे गुणवंता हर हर दयाल कर कृपा बख्श अवगुण सब मेरे दंडौत बंधन अनेक बार सर्व कला समरथ डोलन ते राखो प्रभु नानक दे कर हथ सतना धन वाहे गुरु साहिब जियो जेहें घट सिमरन राम को सो नर मुक्ता जान तेहे नर हर अंतर नहीं नानक साची मान एक भगत भगवान जेहे प्राणी कै नाहे मन जैसे सूकर सुवान नानक मानो ताहे तन स्वामी को गृह ज्यों सदा सुवान तजत नहीं नित नानक एह बिद हर भजो एक मन होए एक चित
तीर्थ बरत अरदान कर मन में धरै गुमान नानक नेफल जात ते ज्यों कुंचर इशनान सिर कंपियो पग डगमगे नैन जोत ते हीन कहो नानक एह बिद पई तौ न हर रस लीन सिर कंपियो पग डग मगे नैन जोत ते हीन कहो नानक एह बिद पई तौ न हर रस लीन। वाहिगुरु जी का खालसा वाहिगुरु जी की फतेह। परम सन्मान योग जुग हो जुग अटल शब्द गुरपीरा गहर गंभीरा साहिब श्री गुरु ग्रंथ साहिब सच्चे पातशाह जी हजूर दी पावन पवित्र हजूरी अंदर संध्या दे गुरमत दीवान दी आप जी हाजरी भर रहे हो। सतगुरु जी दे कल जो शलोक आपां विचारे सन हजूर दे इस अमृत बचन तो आपां आरंभता कीती सी कि मनुखी मन माया विच इस तरह रच चुका है जिमें पीत कंध दीवार दे उत्ते कोई मूर्ति चित्री हुंदी है जां पत्थर नू तराश के दीवार विच मूर्ति उकरी हुंदी है जेड़ी पेंट करके भी मूर्त कंध उत्ते बनाई है वो किवें आपां वख कर सकांगे। हुण बेनती एक सुणवे दे अर्थ इह ना कोई घर दे उत्ते बुरश मार लांगे नहीं। उदाहरण दा एक पक्ष लईदा बाणी च जे कोई कहे भी तुसी ए जिहड़ी मूर्त पेंट कीती इहनू वख करो कंध तों वह वंग वख नहीं हो सकेगी। हजूर ने फरमाया मन माया मैं रम रहो निकसित नाहिन मीत नानक मूर्त चित्र ज्यों छाड़त नाहिन पीत। जिमें मूर्ति उस चित्र नूं पीत नहीं छड़दी सच्ची मुची साड़ी मन दी दीवार दे उत्ते सिर्फ माया दी मूर्ति ही उकरी हुई है। उस तो अगला बचन कल असी पढ़िया सी नर चाहत कछ और है की और है भई। मनुख दिलों कुछ चाहता है ते परमात्मा कुछ होर कर देंदा है। नर चाहत कछ और है की और है भई। चितवत रहो ठगौर अपने चित विच किसे नू ठगण दे मारन दे फुरने ने मैं इस दा नुकसान करांगा मैं इनू बर्बाद कर देंगा। महाराज कहिंदे चितव दा कुध पिया है नानक फांसी गल परी लोकां ने घरां नू तबाह करन वाला रब कई वारी उहदे गल च फाही पा देंदा है। नर चाहत कछ और है की और है भई। चितवत रहो ठगौर नानक फांसी गल परी।
ਅੱਗੇ ਸੀ ਪੜਿਆ ਸੀ ਯਤਨ ਬਹੁਤ ਸੁੱਖ ਕੇ ਕੀਏ, ਸੁੱਖ ਦੇ ਬੜੇ ਵਸੀਲੇ ਲੱਭੇ, ਦੁੱਖ ਕੋ ਕੀਓ ਨਾ ਕੋਏ। ਆਪ ਨੂੰ ਪਤਾ ਕੱਲ੍ਹ ਅਸੀਂ ਅਰਥ ਕੀਤੇ ਸਨ ਦੁੱਖ ਦਾਰੂ ਕਿਵੇਂ ਬਣ ਜਾਂਦਾ ਹੈ। ਤੂੰ ਸੁੱਖ ਲੱਭਣ ਦੀ ਭਾਲ 'ਚ ਚੱਲਿਆ ਹੈ, ਦੁੱਖ ਸੁੱਖ ਵਿੱਚ ਕਿਵੇਂ ਬਦਲ ਜਾ, ਤੂੰ ਇਹਦਾ ਤਾਂ ਕਦੀ ਯਤਨ ਹੀ ਨਹੀਂ ਕੀਤਾ। ਯਤਨ ਬਹੁਤ ਸੁੱਖ ਕੇ ਕੀਏ, ਦੁੱਖ ਕੋ ਕੀਓ ਨਾ ਕੋਏ। ਕਹੁ ਨਾਨਕ ਸੁਣ ਰੇ ਮਨਾ, ਹਰ ਭਾਵੈ ਸੋ ਹੋਏ ਮਨਾ, ਜੋ ਪ੍ਰਭੂ ਨੂੰ ਭਾਵੇਗਾ ਹੋਵੇਗਾ ਉਹ ਕੁਛ। ਉਸ ਤੋਂ ਅਗਲਾ ਬਚਨ ਸੀ ਜਗਤ ਭਿਖਾਰੀ ਫਿਰਤ ਹੈ, ਇਹ ਸੰਸਾਰ ਮੰਗਤਿਆਂ ਦਾ ਸਮੂਹ ਹੈ, ਸਾਰੇ ਭਿਖਾਰੀ ਨੇ, ਸਿਰਫ ਇੱਕੋ ਦਾਤਾ ਹੈ ਪਾਰ ਬ੍ਰਹਮ ਪਰਮੇਸ਼ਵਰ। ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਪਰ ਅਸੀਂ ਸਿਰਫ ਕੱਲ੍ਹ ਇੱਕੋ ਗੱਲ ਲਈ ਸੀ, ਪ੍ਰਭੂ ਦਾਤਾ ਹੈ, ਜੀਵ ਅਤੇ ਸੰਸਾਰ ਮੰਗਤਾ ਹੈ। ਹਾਲਾਂਕਿ ਅਸੀਂ ਇਸ ਗੱਲ ਨੂੰ ਬਿਲਕੁਲ ਨਹੀਂ ਖੋਲ੍ਹਿਆ ਕਿ ਪਰਮਾਤਮਾ ਦਾਤੇ ਤੋਂ ਕੀ ਮੰਗਣਾ ਹੈ, ਕਿਉਂਕਿ ਇਹ ਵੀ ਇੱਕ ਬੜਾ ਵੱਖਰਾ ਪ੍ਰਕਰਨ ਹੈ ਅਤੇ ਕਈ ਦਿਨਾਂ ਦਾ। ਕਿਤੇ ਧਨ ਮੰਗਿਆ, ਕਿਤੇ ਇੱਜ਼ਤ ਮੰਗੀ, ਕਿਤੇ ਨਾਮ ਮੰਗਿਆ, ਕਿਤੇ ਨਾਮ ਰਸ ਮੰਗਿਆ, ਕਿਤੇ ਖੌਮੇ ਤੋਂ ਬਚਣ ਵਾਸਤੇ ਅਰਦਾਸਾਂ ਕੀਤੀਆਂ, ਕਿਤੇ ਕਾਰਜ ਸਿੱਧ ਹੋਣ ਵਾਸਤੇ ਬੇਨਤੀਆਂ ਕੀਤੀਆਂ। ਕਿਉਂਕਿ ਅਸੀਂ ਸਿਰਫ ਇੱਕੋ ਲਿਆ ਵੀ ਦਾਤਾ ਸਿਰਫ ਪਰਮਾਤਮਾ ਹੈ, ਬਾਕੀ ਸਾਰਾ ਜਗਤ ਕੀ ਛੋਟਾ ਕੀ ਵੱਡਾ, ਸਮਰਾਟ ਕਹਿ ਲਓ, ਮੰਗਤਾ ਕਹਿ ਲਓ, ਹਰ ਬੰਦਾ ਭਿਖਾਰੀ ਹੈ। ਦਾਤਾ ਇਸ ਦੁਨੀਆਂ ਵਿੱਚ ਸਿਰਫ ਇੱਕ ਪਰਮਾਤਮਾ ਹੈ। ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਫਿਰ ਮਨਾ ਇੱਕ ਕੰਮ ਕਰ, ਜਿਨ੍ਹਾਂ ਬੰਦਿਆਂ ਦੀ ਤੂੰ ਆਸ ਕਰਨਾ ਪਿਆ, ਜਿਹਦੇ ਤੋਂ ਇਹ ਤਰਲੇ ਕਰਕੇ ਮੰਗਦੇ ਨੇ, ਤੂੰ ਸਿੱਧਾ ਉਹਨਾਂ ਤੋਂ ਕਿਉਂ ਨਹੀਂ ਮੰਗ ਲੈਂਦਾ? ਤੂੰ ਦਾਤੇ ਤੋਂ ਮੰਗ, ਮਾਨੋ ਕੀ ਟੇਕ, ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ, ਜਿਸ ਕਹਿ ਦੀਏ ਰਹਿ ਅਗਾਏ, ਬਹੁਰ ਨ ਤ੍ਰਿਸ਼ਨਾ ਲਾਗੈ ਹੈ। ਮਾਰੈ ਰਾਖੈ ਏਕੋ ਆਪ, ਮਾਨੋ ਕਹਿ ਕਿਛ ਨਾਹੀ ਹਾਥ। ਬਸ ਇਹ 'ਚ ਇਹ ਕਿਹਾ, ਜਗਤ ਭਿਖਾਰੀ ਫਿਰਤ ਕਹਿ, ਸਭ ਕੋ ਦਾਤਾ ਰਾਮ। ਕਹੁ ਨਾਨਕ ਮਨ ਸਿਮਰ ਤੇ ਦਾਤੇ ਨੂੰ, ਪੂਰਨ ਹੋਵੇ ਕਾਮ, ਤੇਰਾ ਹਰ ਕੰਮ ਦਾਤਾ ਪੂਰੇ ਕਰੇਗਾ, ਤੂੰ ਉਹਨੂੰ ਸਿਮਰ। ਮੈਂ ਤਾਂ ਇਹ ਤੇ ਸ਼ਬਦ ਵਰਤਿਆ, ਦਾਤੇ ਦਰਥ ਇਕੱਲਾ ਰੋਟੀ ਨਹੀਂ। ਆਪ ਕਦੀ ਪਾਠ ਕਰੋ ਨਾ, ਵੈਸੇ ਪਾਠ ਕਰਨ ਵਾਲੇ ਬੈਠੇ, ਮੈਂ ਇਹ ਕਹਾਂਗਾ ਹਰ ਸਿੱਖ ਪਾਠ ਕਰੋ, ਗੁਰਮੁਖੋ ਐਸ ਜ਼ਿੰਦਗੀ 'ਚ ਘੱਟੋ ਘੱਟ ਮਰਨ ਤੋਂ ਪਹਿਲਾਂ ਇੱਕ ਵਾਰੀ ਪੂਰੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰ ਲਓ। ਮੈਂ ਕਹਾਂਗਾ ਇੱਕ ਅੰਗ ਰੋਜ਼ ਕਰੋ, ਮੈਂ ਇੱਕੋ ਗੱਲ ਕਹਿੰਦਾ, ਇੱਕ ਅੰਗ ਕਰੋ, 4 ਸਾਲਾਂ 'ਚ ਪੂਰੇ ਧੰਨ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਹੋ ਜਾਣਗੇ, ਬੜੀ ਬਖਸ਼ਿਸ਼ ਵਰਤੇ। ਗੁਰੂ ਸਾਹਿਬ ਜਦੋਂ ਪਰਮਾਤਮਾ ਦੇ ਘਰ ਦੀ ਗੱਲ ਕਰਦੇ ਨੇ, ਕਈ ਵਾਰੀ ਬਹੁਤ ਸ਼ਬਦ ਦੀ ਥਾਂ 'ਤੇ ਸਭ ਵਰਤਦੇ ਨੇ। ਸੁਣਿਓ, ਸਭ ਸ਼ਬਦ ਅਤੇ ਬਹੁਤ ਸ਼ਬਦ ਦੋ ਆ। ਬਹੁਤ ਦੇ ਅੱਖਰੀ ਅਰਥ ਅਸੀਂ ਸਾਰਨੇ ਵੀ ਬਹੁਤ ਕੁਝ ਉਹਦੇ ਘਰ ਹੈ। ਸਭ ਸ਼ਬਦ ਬਹੁਤ ਤੋਂ ਉੱਚਾ ਹੈ, ਬਹੁਤ ਛੋਟਾ ਰਹਿ ਜਾਂਦਾ। ਮੰਨ ਲਓ ਕਿਸੇ ਇੱਕ ਦੇ ਘਰ 'ਚ ਤੁਸੀਂ ਕਿਸੇ ਸਟੋਰ 'ਤੇ ਜਾਂਦੇ ਹੋ, ਤੁਸੀਂ ਕੋਈ ਚੀਜ਼ ਖਰੀਦਣੀ ਹੈ ਜਾਂ ਲੈਣੀ ਹੈ, ਉਹ ਕਹਿਣਗੇ ਹੈ ਤਾਂ ਬਾਕੀ ਤਾਂ ਬਹੁਤ ਕੁਛ, ਜੋ ਕੋਈ ਤੁਸੀਂ ਲੈਣ ਆਏ ਹੋ ਸੋਰੀ ਉਹ ਹੈ ਨਹੀਂ। ਪਰਮਾਤਮਾ ਦੇ ਘਰ 'ਚੋਂ ਕਦੀ ਆਵਾਜ਼ ਨਹੀਂ ਆਏਗੀ, ਹੈ ਮੇਰੇ ਕੋਲ ਬਹੁਤ ਕੁਝ, ਜੋ ਤੂੰ ਮੰਗਣ ਆਇਆ ਉਹ ਕੁਛ ਨਹੀਂ। ਰੱਬ ਦੇ ਘਰ ਵਿੱਚ, ਖਜ਼ਾਨੇ ਵਿੱਚ ਜਦੋਂ ਗੱਲ ਚੱਲੇਗੀ, ਬਹੁਤ ਦੀ ਥਾਂ ਸਭ ਚੱਲੇਗੀ। ਸਾਚੇ ਸਾਹਿਬਾ ਕਿਆ ਨਾਹੀਂ ਘਰ ਤੇਰਾ, ਘਰ ਤਾਂ ਤੇਰਾ। ਸਭ ਸ਼ਬਦ ਵਰਤਿਆ, ਬਹੁਤ ਨਹੀਂ ਵਰਤਿਆ, ਲਫਜ਼ ਵੇਖੋ ਦੋ ਹੀ ਨੇ। ਬਹੁਤ ਵਿੱਚ ਊਣਤਾ ਹੀ ਹੁੰਦੀ ਹੈ, ਸਭ ਵਿੱਚ ਪੂਰਨਤਾ ਹੁੰਦੀ ਹੈ। ਘਰ ਤਾਂ ਤੇਰਾ, ਸਭ ਕਿਛ ਹੈ, ਜਿਸ ਦੇਹੇ ਸੋ ਪਾਵੇ। ਮੈਂ ਬੇਨਤੀ ਕਰਾਂਗੇ, ਇੱਥੇ ਮਹਾਰਾਜ ਕਹਿੰਦੇ ਨੇ ਕਹੁ ਨਾਨਕ ਮਨ ਸਿਮਰ ਤੇ, ਉਹਨੂੰ ਸਿਮਰ, ਪੂਰਨ ਹੋਵੇ ਕਾਮ। ਅਗਲਾ ਬਚਨ ਅਸੀਂ ਪੜ੍ਹਿਆ ਸੀ, ਝੂਠਾ ਮਾਨ ਕਹਾਂ ਕਰੇ, ਆ ਝੂਠਾ ਹੰਕਾਰ ਕਾਹਦਾ ਕਰਨਾ। ਜਗ ਸੁਪਨੇ ਜੋ ਜਾਨ, ਇਸ ਦੁਨੀਆਂ ਨੂੰ ਇੱਕ ਸੁਪਨੇ ਦੀ ਤਰ੍ਹਾਂ ਸਮਝ, ਇਨ ਮੈਂ ਕੱਛ ਤੇਰੋ ਨਹੀਂ, ਨਾਨਕ ਕਹੋ ਬਖਾਨ। ਮੈਂ ਵਖਿਆਨ ਦੇ ਕੇ ਕਹਿ ਰਿਹਾ,
ਮੈਂ ਪੁਕਾਰ ਕੇ ਕਹਿ ਰਿਹਾ ਜੋ ਕੁਝ ਤੂੰ ਹੰਕਾਰ ਕਰਨਾ ਪੈ ਇਸ ਵਿੱਚੋਂ ਕੁਛ ਵੀ ਤੇਰਾ ਨਹੀਂ। ਹਾਂ ਇੱਕ ਗੱਲ ਪੱਕੀ ਹੈ, ਜਿਹੜਾ ਹੰਕਾਰ ਹੈ ਉਹ ਤੇਰਾ ਜ਼ਰੂਰ ਹੈ। ਇਹਨੂੰ ਸੁਣਿਓ ਬੇਨਤੀ ਨੂੰ, ਭਾਵਾਂ ਕਿ ਮੈਂ ਫਿਰ ਰਿਪੀਟ ਕਰਾਂ, ਮੈਨੂੰ ਭਾਈ ਸਾਹਿਬ ਨੇ ਕਿਹਾ ਸਮਾਪਤੀ ਕਰਨੀ ਹੈ ਐਤਕੀ, ਅਤੇ ਹਰ ਸਲੋਕ ਜਿਹੜਾ ਦੂਜੇ ਦਿਨ ਅਰਥ ਬਦਲਦਾ ਪਿਆ। ਹੁਣ ਇੱਥੇ ਜਿਸ ਚੀਜ਼ ਦਾ ਹੰਕਾਰ ਹੈ ਉਹ ਚੀਜ਼ ਮੇਰੀ ਨਹੀਂ, ਪਰ ਜਿਹੜੀ ਹੰਕਾਰ ਦੀ ਐਨਰਜੀ ਉਹ ਮੇਰੀ ਹੈ। ਸਰੀਰ ਮੈਨੂੰ, ਮੇਰਾ ਹੰਕਾਰ, ਮੇਰਾ ਸਰੀਰ ਬੜਾ ਸੋਹਣਾ, ਇਹ ਸੁਹੱਪਣ ਇੱਕ ਦਿਨ ਸੜੇਗਾ, ਪਰ ਜਿਹੜਾ ਮੇਰੇ ਮਨ ਵਿੱਚ ਇਹ ਫੁਰਨਾ ਰਿਹਾ ਮੇਰਾ ਸਰੀਰ, ਮੇਰਾ ਸਰੀਰ, ਚੇਤੇ ਰੱਖਿਓ ਮੇਰੇ ਦੀ ਮੈਲ ਅਗਲੇ ਜਨਮ 'ਚ ਚਲੀ ਜਾਏਗੀ। ਜਿਹਦਾ ਤੂੰ ਮਾਣ ਕਰਨਾ ਉਹ ਤੇਰਾ ਨਹੀਂ, ਪਰ ਮਾਣ ਤੇਰਾ ਹੈ। ਫਿਰ ਇਹਨੂੰ ਸੁਣਿਓ ਦੁਬਾਰਾ, ਤਨ ਦਾ ਮਾਣ ਹੈ, ਤਨ ਮੇਰਾ ਨਹੀਂ ਪਰ ਮੈਂ ਮੇਰੀ ਹੈ, ਉਹਦੇ 'ਤੇ ਮੇਰਾ ਕਬਜ਼ਾ ਹੈ। ਧਨ ਮੇਰਾ ਨਹੀਂ ਪਰ ਆਪਣਤ ਮੇਰੀ ਹੈ। ਇਸ ਕਰਕੇ ਗੁਰੂ ਜੀ ਕਹਿੰਦੇ ਆ ਕਿ ਹਉਮੈ ਇੱਕ ਐਸੀ ਬਿਮਾਰੀ ਹੈ ਕਿ ਇਹ ਸਰੀਰ ਦੇ ਨਸ਼ਟ ਹੋਣ ਤੋਂ ਬਾਅਦ ਅਗਲੇ ਜਨਮ ਵਿੱਚ ਵੀ ਚਲੀ ਜਾਂਦੀ ਹੈ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਇੱਕ ਜਨਮ ਦੀ ਨਹੀਂ ਕਿਹਾ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਵਾ ਸ਼ਾਹ ਖਨਲੀ ਧੋਤੀ ਉਜਲੀ ਨਾ ਹੋਵੇ। ਇਹ ਆਪ ਨੂੰ ਪਤਾ ਹੋਣਾ ਖਨਲੀ ਧੋਤੀ, ਖਨਲੀ ਕੋਲੂ ਜਦੋਂ ਸਾਫ ਕਰਦੇ ਨੇ ਲੀਰ ਲੈ ਕੇ ਉਹ ਥਿੰਦਾ ਅਤੇ ਕਾਲਖ ਲੱਗ ਜਾਂਦੀ। ਮਹਾਰਾਜ ਕਹਿੰਦੇ ਨੇ ਇਹ ਮਨ ਤੇਰੇ ਦੀ ਹਾਲਤ ਤੇਲੀ ਦੀ ਉਸ ਕੱਪੜੇ ਦੀ ਤਰ੍ਹਾਂ ਹੋ ਗਈ ਹੈ, ਜਿਹੜਾ ਕੋਲੂ ਸਾਫ ਕਰਦਾ ਨਾਲੇ ਥਿੰਦਾ ਲੱਗ ਜਾਂਦਾ ਨਾਲੇ ਕਾਲਖ ਲੱਗ ਜਾਂਦੀ ਹੈ। ਇਹ ਪਾਟ ਜਾਊਗਾ ਪਰ ਇਹਨੇ ਜਾਣਾ ਕੋਈ ਨਹੀਂ, ਤੇਲੀ ਦਾ ਲੀਰ ਸਾਫ ਹੋ ਜਾਊਗੀ ਕਿਤੇ। ਮਹਾਰਾਜ ਸ਼ਬਦ ਵਰਤ ਰਹੇ ਆ, ਕਹਿੰਦੇ ਦੇਖ ਝੂਠੇ ਮਾਨ ਕਹਾਂ ਕਰੇ ਜਗ ਸੁਪਨੇ ਜੋ ਜਾਨ, ਇਨ ਮੈਂ ਕੱਚ ਤੇਰੋ ਨਹੀਂ ਨਾਨਕ ਕਹੋ ਬਖਾਨ। ਅਖੀਰਲਾ ਸੀ ਪੜਿਆ ਸੀ, ਗਰਭ ਕਰਤ ਹੈ ਦੇਹ ਕੋ, ਸਰੀਰ ਦਾ ਹੰਕਾਰ ਕਰੀ ਜਾਂਦਾ। ਬਿਨਸੈ ਛਿਨ ਮੈਂ ਮੀਤ, ਉਹ ਮੇਰੇ ਮਿੱਤਰ ਇਸ ਦੇਹ ਨੇ ਇੱਕ ਖਿੰਨ ਵਿੱਚ ਬਿਨਸਣਾ ਹੈ। ਅਤੇ ਇਹ ਵੀ ਆਪ ਜੀ ਨੂੰ ਕੱਲ੍ਹ ਅਰਜ਼ ਕੀਤੀ ਸੀ, ਜਦੋਂ ਸਾਹ ਬਾਹਰ ਨਿਕਲ ਗਿਆ ਵਾਪਸ ਨਹੀਂ ਆਉਣਾ, ਬਸ ਸਮਝੋ ਇੱਕ ਖਿੰਨ 'ਚ ਹੀ ਕਹਾਣੀ ਖਤਮ ਹੋ ਗਈ, ਖਿੰਨ 'ਚ ਬਿਨਸੇ ਗਏ। ਮਹਾਰਾਜ ਨੇ ਇੱਕ ਸ਼ਬਦ ਵਰਤਿਆ, ਇਹ ਤਨ ਐਸਾ ਜੈਸੇ ਘਾਸ ਕੀ ਟਾਟੀ, ਜਲ ਗਏ ਉਹ ਘਾਸ ਰਲ ਗਏ ਉਹ ਮਾਟੀ। ਮਹਾਰਾਜ ਕਹਿੰਦੇ ਗਰਭ ਕਰਤ ਹੈ ਦੇਹ ਕੋ ਬਿਨਸੈ ਛਿਨ ਮੈਂ ਮੀਤ, ਜੇ ਪ੍ਰਾਣੀ ਹਰ ਜਸ ਕਹਿਓ, ਜਿਨ੍ਹਾਂ ਨੇ ਹੰਕਾਰ ਦੀ ਥਾਂ 'ਤੇ ਸਰੀਰ ਲੈ ਕੇ ਖਰੀ ਦਾ ਯਸ ਗਾਇਆ, ਨਾਨਕ ਤੇਹ ਜਗ ਜੀਤ, ਉਹਨਾਂ ਨੇ ਜਗਤ ਨੂੰ ਜਿੱਤਿਆ, ਮਨ ਦੇ ਫੁਰਨੇ ਜਿੱਤ ਲਏ। ਇਹ ਅਸੀਂ ਕੱਲ੍ਹ ਤੱਕ ਕਥਾ ਕੀਤੀ ਸੀ, ਇਸ ਤੋਂ ਅੱਗੇ ਆ ਸ਼ੁਰੂ ਹੋਣੀ ਹੈ ਜੇ ਘੱਟ ਸਿਮਰਨ ਰਾਮ ਕੋ। ਅਗਲੇ ਜਿਹੜੇ ਸ਼ਲੋਕ ਨੇ ਇਸ ਦੀ ਵਿਚਾਰ ਤੋਂ ਪਹਿਲਾਂ ਕਰੋ ਕਿਰਪਾ, ਆਪ ਜਿਤਨੇ ਹਜ਼ੂਰ ਦੇ ਚਰਨਾਂ ਵਿੱਚ ਉਪਸਥਿਤ ਹੋ, ਸਤਿਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਿਹਰ ਕਰੋ ਸਾਡੇ 'ਤੇ, ਆਪਣੇ ਸ਼ਬਦ ਵਿੱਚ ਆਪਣੀ ਕਲਾ ਆਪ ਵਰਤਾਓ। ਸਤਿਗੁਰੂ ਦਵੈਸ਼ ਤੋਂ, ਈਰਖਾ ਤੋਂ, ਅੰਦਰ ਦੇ ਖਟਾ ਤੋਂ ਰਹਿਤ ਕਰਕੇ ਆਸਥਾ ਇਕਾਗਰਤਾ ਸ਼ਰਧਾ ਔਰ ਸੰਗਤ ਪ੍ਰਤੀ ਸਨਮਾਨ ਦੀ ਭਾਵਨਾ ਬਖਸ਼ ਕੇ ਆਪ ਵਿਚਾਰ ਕਰਾ ਲਵੋ। ਕਰੋ ਕਿਰਪਾ ਸਾਧ ਸੰਗਤ, ਆਪ ਜੀ ਅਸੀਸ ਬਖਸ਼ੋ ਔਰ ਉਚਾਰਨ ਕਰੋ ਜੀ, ਸਤਨਾਮ ਸ਼੍ਰੀ ਵਾਹੇ ਗੁਰੂ ਜੀ। ਕਰੋ ਬਖਸ਼ਿਸ਼, ਫਿਰ ਉਚਾਰਨ ਕਰੋ ਜੀ, ਸਤਨਾਮ ਸ਼੍ਰੀ ਵਾਹੇ ਗੁਰੂ ਜੀ। ਹਜ਼ੂਰ ਦਾ ਇਹ ਸਲੋਕ ਹੈ, ਜੇ ਘੱਟ ਸਿਮਰਨ ਰਾਮ ਕੋ। ਜੇ ਦਾ ਅਰਥ ਕਰਾਂਗੇ ਜਿਸ, ਘੱਟ ਦੇ ਟੈਂਕੇ ਨੂੰ ਸਿਹਾਰੀ ਲੱਗੀ ਹੈ, ਇਹਦਾ ਅਰਥ ਹੈ ਘੱਟ ਵਿੱਚ। ਠੀਕ ਹੈ ਮੈਂ ਕਈ ਸ਼ਬਦ ਜਿੱਥੇ ਵਿਆਕਰਨ ਅਨੁਸਾਰ ਕਰ ਜਾਂਦਾ, ਪਰ ਯਾਦ ਰੱਖਿਓ ਰੱਬੀ ਗਿਆਨ ਉੱਚਾ ਹੈ, ਵਿਆਕਰਨ ਪੂਰੀ ਨਹੀਂ ਟੁਕੇਗੀ।
ਜੇ ਘੱਟ ਜਿਸ ਘੱਟ ਵਿੱਚ ਘੱਟ ਦਾ ਅਰਥ ਕਰਾਂਗੇ ਕਿਰਦਾ, ਉਂਝ ਗੁਰੂ ਗ੍ਰੰਥ ਸਾਹਿਬ ਵਿੱਚ ਘੱਟ ਦਾ ਅਰਥ ਘੜਾ ਵੀ ਆਇਆ ਹੈ, ਘੱਟ ਦਾ ਅਰਥ ਘਟਣਾ ਵੀ ਆਇਆ ਹੈ, ਦਿਨੋ ਦਿਨ ਘਟੀਐ। ਹੱਬ ਸਮਾਣੀ ਜੋਤ ਜਿਉਂ ਜਲ ਘਟਾਊ ਚੰਦਰਮਾ, ਉੱਥੇ ਘਟਾਊ ਦਾ ਅਰਥ ਘੜੇ, ਇੱਥੇ ਘੱਟ ਦਾ ਅਰਥ ਹੈ ਜੀ ਖਿਰਦਾ ਕਹਿ ਲਓ, ਹਿਰਦਾ ਅਰਥ ਸੌਖਾ ਰਹੇਗਾ। ਜੇ ਘੱਟ ਜਿਸ ਖਿਰਦੇ ਵਿੱਚ ਸਿਮਰਨ ਰਾਮ ਕੋ, ਜਿਸ ਖਿਰਦੇ ਵਿੱਚ ਚਿੰਤਨ ਕਹਿ ਸਿਮਰਨ ਕਹਿ, ਕਿਸ ਦਾ ਰਾਮ ਕੋ, ਰਾਮ ਦਾ ਲਫਜ਼ੀ ਅਰਥ ਹੈ ਜੋ ਸਾਰੀਆਂ ਥਾਵਾਂ 'ਤੇ ਰਮਿਆ ਹੋਇਆ ਹੈ, ਜਿਹਨੂੰ ਸਰਵ ਵਿਆਪਕ ਕਹਿੰਦੇ। ਹੁਣ ਆ ਕੱਲ੍ਹ ਨੂੰ ਇੱਕ ਬਚਨ ਹੋਣਾ ਰਾਮ ਗਇਓ, ਰਾਵਣ ਗਇਓ, ਉਹ ਅਵਤਾਰੀ ਪੁਰਸ਼ ਹੈ, ਕੱਲ੍ਹ ਨੂੰ ਆਪਾਂ ਦੇਖਾਂਗੇ। ਹਜ਼ੂਰ ਕਹਿੰਦੇ ਨੇ ਇਹਦਾ ਅਰਥ ਹੈ ਰਮਿਆ ਹੋਇਆ। ਜੇ ਘੱਟ ਸਿਮਰਨ ਰਾਮ ਕੋ, ਜਿਸ ਖਿਰਦੇ ਦੇ ਵਿੱਚ ਜਿਸ ਘੱਟ ਵਿੱਚ ਰਮੇ ਹੋਏ ਪਰਮਾਤਮਾ ਦਾ ਸਿਮਰਨ ਹੈ, ਸੋ ਨਰ, ਉਹ ਮਨੁੱਖ, ਨਰ ਦਾ ਅਰਥ ਕੀਤਾ ਸੀ ਮਨੁੱਖ, ਮੁਕਤਾ ਜਾਨ, ਮੁਕਤਾ ਦਾ ਅਰਥ ਹੈ ਬੰਧਨ ਤੋਂ ਮੁਕਤ ਹੈ। ਕਹਿੰਦੇ ਨੇ ਉਹ ਇਨਸਾਨ ਬੰਧਨਾਂ ਤੋਂ ਮੁਕਤ ਹੋ ਗਿਆ, ਇਹਦਾ ਅਰਥ ਇਹ ਨਹੀਂ ਕਰਨਾ ਮੁਕਤ ਦਾ ਉਹਦੀ ਦੇਹ ਛੁੱਟ ਗਈ, ਨਹੀਂ, ਸਰੀਰ 'ਚ ਰਹਿੰਦਾ ਹੈ, ਪਰ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਬੰਧਨਾਂ ਤੋਂ ਮੁਕਤ ਹੈ। ਜੇ ਘੱਟ ਸਿਮਰਨ ਰਾਮ ਕੋ, ਸੋ ਨਰ ਮੁਕਤਾ ਜਾਨ, ਉਸ ਇਨਸਾਨ ਨੂੰ ਤੂੰ ਮੁਕਤ ਜਾਨ। ਅਗਲਾ ਬਚਨ ਤੇਹ ਨਰ ਕਿਹੜਾ, ਜੇ ਘੱਟ ਸਿਮਰਨ ਰਾਮ ਕੋ, ਤਿਸ ਮਨੁੱਖ ਵਿੱਚ ਹਰ ਅੰਤਰ ਨਹੀਂ, ਅਤੇ ਖਰੀ ਵਿੱਚ ਅੰਤਰ ਦਾ ਅਰਥ ਭੇਦ, ਫਰਕ, ਦੂਰੀ। ਕਹਿੰਦੇ ਨੇ ਉਸ ਇਨਸਾਨ ਵਿੱਚ ਅਤੇ ਪਰਮਾਤਮਾ ਵਿੱਚ ਸੱਚ ਏਵੇਂ ਰੰਚਕ ਮਾਤਰ ਵੀ ਭੇਦ ਨਹੀਂ, ਅੰਤਰ ਨਹੀਂ, ਤੇ ਨਰ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਸਤਿਗੁਰੂ ਕਹਿੰਦੇ ਨੇ ਇਸ ਮੇਰੀ ਗੱਲ ਨੂੰ ਐਵੇਂ ਸੱਟ ਨਾ ਪਾਈ, ਇਸ ਗੱਲ ਨੂੰ ਸੱਚ ਜਾਣੀ, ਜਿਸ ਦੇ ਅੰਦਰ ਸਿਮਰਨ ਕਹਿ ਉਹ ਮੁਕਤ ਕਹਿ, ਜਿਹੜਾ ਜਿਉਂਦੇ ਜੀ ਮੁਕਤ ਹੈ ਉਹ ਇਨਸਾਨ ਨਹੀਂ, ਉਹ ਭਗਵਾਨ ਦਾ ਰੂਪ ਹੈ। ਅਖਰੀ ਅਰਥ ਦੇ ਇਹ ਨੇ। ਆਓ ਥੋੜ੍ਹੇ ਥੋੜ੍ਹੇ ਸੀ ਜੋ ਰੋਜ਼ ਕਥਾ ਵਿਚਾਰ ਕਰਨੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਸਿਮਰਨ ਦਾ ਜ਼ਿਕਰ ਬਹੁਤ ਕੀਤਾ ਹੈ, ਅਤੇ ਦਾਸ ਨੇ ਇੱਕ ਦਿਨ ਅੱਗੇ ਵੀ ਅਰਜ਼ ਕੀਤੀ ਸੀ, ਜਿੰਨੀ ਕੁ ਸਮਝ ਪਾਠ ਕਰਕੇ ਪਈ, ਕੋਈ ਸ਼ਬਦ ਗੁਰੂ ਗ੍ਰੰਥ ਸਾਹਿਬ ਦਾ ਐਸਾ ਨਹੀਂ ਜਿਹਦੇ ਵਿੱਚ ਪਰਮਾਤਮਾ ਦੇ ਨਾਮ ਦਾ ਜ਼ਿਕਰ ਨਹੀਂ। ਇੱਥੇ ਸਤਿਗੁਰੂ ਨੇ ਸਿਮਰਨ ਕੀਤਾ ਹੈ ਸ਼ਬਦ। ਆਪ ਜੀ ਨੂੰ ਪਤਾ ਇਹਦੇ ਨਾਲ ਇੱਕ ਸਲੋਕ ਮਿਲਦਾ ਸੀ ਪਿੱਛੇ ਵੜਿਆ, ਕੁਝ ਸਲੋਕ ਦੁਬਾਰਾ ਰਿਪੀਟ ਹੁੰਦੇ ਨੇ, ਪ੍ਰਾਣੀ ਕਛੂ ਨਾ ਚੇਤੀ, ਪ੍ਰਾਣੀ ਰਾਮ ਨਾ ਚੇਤੀ, ਦੋ ਆਏ ਸਨ। ਹੁਣ ਆਇਆ ਜੇ ਘੱਟ ਸਿਮਰਨ ਰਾਮ ਕੋ, ਸੋ ਨਰ ਮੁਕਤਾ ਜਾਨ। ਆਪਾਂ ਪਿੱਛੇ ਸਲੋਕ ਪੜ੍ਹਿਆ ਸੀ, ਜੋ ਪ੍ਰਾਣੀ ਨਿਸ ਦਿਨ ਭਜੈ ਰੂਪ ਰਾਮ ਤੇ ਜਾਨ, ਹਰ ਜਨ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਉੱਥੇ ਸ਼ਬਦ ਗੁਰਦੇਵ ਨੇ ਵਰਤਿਆ ਨਾਨਕ ਸਾਚੀ ਮਾਨ, ਆਹ ਲਫਜ਼ ਫਿਰ ਰਿਪੀਟ ਕੀਤਾ। ਤੂੰ ਬੰਦਾ ਜਾਣ ਕੇ ਭੁਲੇਖੇ 'ਚ ਪੈ ਜਾਏਗਾ, ਮੈਂ ਅੱਜ ਫਿਰ ਤੈਨੂੰ ਕਹਿੰਦਾ, ਜੇ ਘੱਟ ਸਿਮਰਨ ਰਾਮ ਕੋ, ਸੋ ਨਰ ਮੁਕਤਾ ਜਾਨ, ਤੇ ਨਰ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਕਹਿੰਦੇ ਮੇਰੀ ਗੱਲ ਸੱਚੀ ਮੰਨ ਲੈ, ਮੈਂ ਬੇਨਤੀ ਕਰਾਂਗਾ। ਸਿਮਰਨ ਦਾ ਲਫਜ਼ੀ ਅਰਥ, ਚਲੋ ਰੋਜ਼ ਅਸੀਂ ਗੱਲ ਕਰ ਰਹੇ ਹਾਂ, ਸਿਮਰਨ ਦਾ ਅਰਥ ਹੈ ਨਿਰੰਤਰ ਯਾਦ। ਕਈ ਸਿਮਰਨ ਐਸਾ ਹੈ ਕਿਤੇ ਜਿੱਥੇ ਬੋਲਣਾ ਨਹੀਂ ਪੈਂਦਾ, ਕੁਦਰਤੀ ਤੌਰ 'ਤੇ ਉਹ ਯਾਦ ਜਮਾਂਦਰੂ ਅੰਦਰ ਚੱਲਦੀ ਰਹਿੰਦੀ। ਕਈਆਂ ਨੂੰ ਕੋਈ ਜ਼ਰੂਰੀ ਨਹੀਂ ਕਿ ਉੱਚੀ ਵਾਹਿਗੁਰੂ ਬੋਲਣ, ਹੋ ਸਕਦਾ ਮਾਲਕ ਇੰਨਾ ਤਰਸ ਕੀਤਾ ਹੋਵੇ ਉਹ ਜਾਪ ਦੀ ਅਵਸਥਾ ਤੋਂ ਅੱਗੇ ਨਿਕਲ ਗਏ ਹੋਣ, ਉਹਨਾਂ ਅੰਦਰ ਅਜਾਪਾ ਜਾਪ ਚੱਲਦਾ ਹੋਵੇ, ਸਿਮਰਨ ਚੱਲਦਾ ਹੋਵੇ। ਕਈ ਐਸੇ ਨੇ ਕਿ ਜਿਨ੍ਹਾਂ ਨੂੰ ਜਪਣਾ ਪੈਂਦਾ, ਜਪ ਹੀ ਸਿਮਰਨ ਬਣਦਾ ਹੈ। ਇਸ ਨੂੰ ਸੁਣਿਓ, ਅਸੀਂ ਬੈਠੇ ਹਾਂ ਜਿੰਨੇ, ਜਿਸ ਚੀਜ਼ ਨਾਲ ਸਾਡਾ ਲਗਾਅ ਹੈ, ਭਾਵੇਂ ਉਹ ਚੰਗੀ ਹੈ ਭਾਵੇਂ ਮੰਦੀ ਹੈ, ਸਾਡੇ ਅੰਦਰ ਨਿਰੰਤਰ ਉਹਦੀ ਯਾਦ ਚੱਲਦੀ ਹੈ, ਅਚੇਤ ਵੀ ਚੱਲਦੀ ਰਹਿੰਦੀ। ਸਾਡਾ ਪਰਿਵਾਰ ਹੈ, ਕਦੀ ਕਿਸੇ ਬੰਦੇ ਨੇ ਮਾਂ ਮਾਂ ਨਹੀਂ ਜਪਿਆ, ਇਸੇ ਕਰਕੇ ਕਈ ਜਪ ਨੂੰ ਖੰਡਨ ਕਰਨ ਲੱਗ ਪੈਂਦੇ, ਮੈਂ ਤਾਂ ਲੈ ਲਿਆ, ਅਸੀਂ ਕਦੀ ਮਾਂ ਮਾਂ ਕਿਹਾ ਜ਼ਿਆਦਾ, ਪਰ ਉਹ ਸਾਡੇ ਸਬ ਕੌਂਸ਼ੀਅਸ ਮਾਇੰਡ ਵਿੱਚ ਇੰਨੀ ਕੁ ਰਚ ਚੁੱਕੀ ਹੈ
ਕਿ ਬਿਨਾਂ ਬੋਲਣ ਤੋਂ ਵੀ ਭਾਵੇਂ ਉਮਰ 100 ਸਾਲ ਦੀ ਹੋ ਗਈ ਜਦੋਂ ਕੋਈ ਮੁਸੀਬਤ ਪੈਂਦੀ ਕਹਿੰਦਾ ਹਾਏ ਮਾਂ ਕਿਉਂ ਕਿਉਂਕਿ ਉਹਦੇ ਨਾਲ ਲਗਾ ਇੰਨਾ ਸੀ ਮੋਹ ਦੀਆਂ ਤੰਦਾਂ ਇੰਨੀਆਂ ਸਨ ਜਪਣ ਤੋਂ ਬਿਨਾਂ ਹੀ ਮਾਂ ਦਾ ਚਿੰਤਨ ਆਪਾ ਮੁਹਾਰੇ ਅੰਦਰ ਚਲੀ ਜਾਂਦਾ ਹੈ ਪੁੱਤਰ ਧੀਆਂ ਦਾ ਚਿੰਤਨ ਚੱਲਦਾ ਨਹੀਂ ਅਸੀਂ ਉਹਨਾਂ ਦਾ ਨਾਂ ਰੋਜ਼ ਨਹੀਂ ਜਪਦੇ ਪਰ ਚਿੰਤਨ ਚੱਲਦਾ ਗੁਰਮੁਖੋ ਬਾਹਰ ਮੁਖੀ ਬਿਰਤੀ ਹੋਣ ਕਰਕੇ ਅੰਦਰ ਉਸ ਸਿਮਰਨ ਨੇ ਘੱਟ ਵਿੱਚ ਇੰਨਾ ਕੁ ਥਾਂ ਬਣਾਇਆ ਹੋਇਆ ਪਰਮਾਤਮਾ ਦਾ ਚਿੰਤਨ ਚੱਲਣ ਹੀ ਨਹੀਂ ਦਿੰਦਾ ਅਸੀਂ ਜ਼ਬਾਨ ਤੋਂ ਤਾਂ ਵਾਰ ਵਾਰ ਜਪਨੇ ਹਾਂ ਕਿ ਇੰਨੀ ਬਖਸ਼ਿਸ਼ ਹੋ ਜਾਏ ਇਹ ਜਪਿਆ ਹੋਇਆ ਕੌਨਸ਼ੀਅਸ ਮਾਈਂਡ ਵਿੱਚੋਂ ਸਭ ਕੌਨਸ਼ੀਅਸ ਵਿੱਚ ਚਲਾ ਜਾਏ ਜ਼ਬਾਨ ਤੋਂ ਜਾਪ ਬੰਦ ਹੋ ਜਾਏ ਪਰ ਅੰਦਰ ਸਿਮਰਨ ਆਪਣੇ ਆਪ ਹੀ ਚੱਲਦਾ ਰਹੇ ਉਹ ਚੱਲੇਗਾ ਪਰ ਇਹ ਵੀ ਗੱਲ ਜਦੋਂ ਆਪ ਇਕਾਗਰ ਹੋ ਕੇ ਜਾਪ ਸ਼ੁਰੂ ਕਰੋਗੇ ਉਸੇ ਵਕਤ ਅੰਦਰੋਂ ਫਿਰ ਨਾਮ ਚੱਲਣ ਲੱਗ ਪਏਗਾ ਇਹ ਨਹੀਂ ਕਿ ਉਹ ਜਾਪ ਬੰਦ ਹੋ ਜਾਂਦਾ ਉਹ ਸਿਮਰਨ ਬੰਦ ਹੋ ਜਾਂਦਾ ਸਤਿਗੁਰੂ ਸ਼ਬਦ ਵਰਤ ਰਹੇ ਆ ਕਿ ਜਿਸ ਘੱਟ ਦੇ ਵਿੱਚ ਸਿਮਰਨ ਹੈ ਉਹ ਇਨਸਾਨ ਮੁਕਤ ਹੈ ਅਤੇ ਦਾਸ ਨੇ ਇਹ ਹੀ ਬੇਨਤੀ ਇੱਕ ਵਾਰ ਕੀਤੀ ਸੀ ਮੰਜੀ ਸਾਹਿਬ ਵੀ ਮੈਂ ਐਦਕੀ ਅਰਜ਼ ਕਰਕੇ ਆਇਆ ਸਾਂ ਜਿਤਨੀਆਂ ਵੀ ਸ਼ਖਸੀਅਤਾਂ ਰੂਹਾਨੀਅਤ ਨਾਲ ਜੁੜੀਆਂ ਪੈਦਾ ਹੋਣਗੀਆਂ ਭੇਖੀ ਪਖੰਡੀ ਦੀ ਗੱਲ ਛੱਡੋ ਇੱਕ ਪਾਸੇ ਜਿੰਨੇ ਵੀ ਜੀਵਨ ਵਾਲੇ ਪੈਦਾ ਹੋਣਗੇ ਸੰਪਰਦਾ ਕੋਈ ਵਰਤੀ ਜਾਓ ਧਰਮ ਕੋਈ ਵਰਤੀ ਜਾਓ ਸੱਚ ਇਵੇਂ ਹਰ ਰੂਹਾਨੀਅਤ ਵਾਲੀ ਸ਼ਖਸੀਅਤ ਜਿਹੜੀ ਹੈ ਉਹਦਾ ਜਨਮ ਸਿਮਰਨ ਵਿੱਚੋਂ ਹੀ ਹੋਵੇਗਾ ਅਗਲੀ ਗੱਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪ ਮੱਥਾ ਟੇਕਦੇ ਹੋ ਪੋਥੀ ਪਰਮੇਸ਼ਰ ਕਾ ਥਾਨ ਹੈ ਗੁਰੂ ਸਾਹਿਬ ਨੇ ਪੋਥੀ ਪਰਮੇਸ਼ਰ ਹਾਲਾਂਕਿ ਪੋਥੀਆਂ ਹੋਰ ਵੀ ਬਹੁਤ ਸਨ ਅਵੈਦਿਕ ਦੀ ਪੋਥੀ ਹਿਕਮਤ ਦੀ ਪੋਥੀ ਕਈ ਤਰ੍ਹਾਂ ਦੀਆਂ ਪੋਥੀਆਂ ਨੇ ਪਰ ਇਹ ਪਰਮੇਸ਼ਰ ਕਾ ਥਾਨ ਹੈ ਅਤੇ ਜਿਹੜਾ ਸਵਾਦ ਪੋਥੀ ਵਿੱਚੋਂ ਆਉਂਦਾ ਕੱਲ੍ਹ ਵੀ ਅਸੀਂ ਕਰ ਰਹੇ ਸਾਂ ਫੋਨ ਵਿੱਚੋਂ ਕੋਈ ਨਹੀਂ ਆਉਂਦਾ ਸਵਾਦ ਪਾਠ ਕਰਨ ਦਾ ਪਰ ਮਜਬੂਰੀਆਂ ਬਣ ਜਾਂਦੀਆਂ ਹੁਣ ਅੱਜ ਕੱਲ੍ਹ ਪਹਿਲਾਂ ਨਹੀਂ ਸੀ ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਇਹ ਬਚਨ ਕੀਤੇ ਆ ਗੁਰੂ ਗ੍ਰੰਥ ਸਾਹਿਬ ਜਿੰਨੇ ਧਰਮ ਗ੍ਰੰਥ ਅਤੇ ਜਿੰਨੇ ਸ਼ਬਦ ਗੁਰੂ ਗ੍ਰੰਥ ਸਾਹਿਬ 'ਚ ਨੇ ਪਿਆਰੇ ਹੋਏ ਸ਼ਬਦ ਵੀ ਸਿਮਰਨ ਵਿੱਚੋਂ ਹੀ ਪੈਦਾ ਹੋਏ ਆ ਹਾਂ ਬਚਨ ਹੈ ਹਰ ਸਿਮਰਨ ਕਰ ਭਗਤ ਪ੍ਰਗਟਾਏ ਹਰ ਸਿਮਰਨ ਲੱਗ ਬੇਦ ਉਪਾਏ ਹਰ ਸਿਮਰਨ ਪਏ ਸਿੱਧ ਜਤੀ ਦਾਤੇ ਹਰ ਸਿਮਰਨ ਨੀਚ ਚਹੁੰ ਕੁੰਟ ਜਾਤੇ ਹਰ ਸਿਮਰਨ ਧਾਰੀ ਸਭ ਧਰਨਾ ਸਿਮਰ ਸਿਮਰ ਹਰ ਕਾਰਨ ਕਰਨਾ ਹਰ ਸਿਮਰਨ ਕੀ ਉਹ ਸਗਲ ਅਕਾਰਾ ਹਰ ਸਿਮਰਨ ਮੈਂ ਆਪ ਨਿਰੰਕਾਰਾ ਹੁਣ ਇਸ ਪਦੇ ਨੂੰ ਆਪ ਰੋਜ਼ ਪੜ੍ਹਦੇ ਅਤੇ ਕਰਿਆ ਕਰੋ ਪਾਠ ਗੁਰਮੁਖੋ ਸੁਖਮਨੀ ਸਾਹਿਬ ਵੀ ਰੋਜ਼ ਪੜ੍ਹਨੀ ਚਾਹੀਦੀ ਜੇ 24 ਪੌੜੀਆਂ ਸਪਸ਼ਟ ਪਦੀਆਂ 6 ਕਰ ਲਓ 4 ਕਰ ਲਓ 2 ਕਰ ਲਓ 1 ਕਰ ਲਓ ਪਰ ਗੁਰੂ ਅਰਜਨ ਦੇਵ ਦੀ ਠੰਡ ਜ਼ਰੂਰ ਲਿਆ ਕਰ ਮਹਾਰਾਜ ਨੇ ਸ਼ਬਦ ਕੀਤਾ ਹਰ ਸਿਮਰਨ ਕਰ ਭਗਤ ਪ੍ਰਗਟਾਏ ਸਿਮਰਨ ਕਰਕੇ ਹੀ ਭਗਤ ਪ੍ਰਗਟ ਹੋਏ ਆ ਹਰ ਸਿਮਰਨ ਲੱਗ ਵੇਦ ਉਪਾਏ ਇੱਥੇ 4 ਵੇਦ ਨਹੀਂ ਇਕੱਲੇ ਅਰਥ ਕਰਾਂਗੇ ਰੂਹਾਨੀਅਤ ਦੇ ਗ੍ਰੰਥਾਂ ਦਾ ਗਿਆਨ ਵੀ ਸਿਮਰਨ ਵਿੱਚੋਂ ਪੈਦਾ ਹੋਇਆ ਹੈ ਇਹ ਸੁਣਿਓ ਫਿਰ ਕਈ ਵਾਰੀ ਗ੍ਰੰਥ ਦਾ ਵਖਿਆਨ ਕਰਤਾ ਸਿਰਫ ਬੋਧਕ ਤਲ 'ਤੇ ਰਹਿੰਦਾ ਅਤੇ ਜਿਹੜਾ ਜਿੱਥੋਂ ਗ੍ਰੰਥ ਪੈਦਾ ਹੋਇਆ ਉਹ ਸਿਮਰਨ ਵਿੱਚ ਜੁੜਿਆ ਹੋਇਆ ਉਹਦੇ ਅਰਥ ਕਰਦਾ ਅਤੇ ਅਰਥ ਕੁਝ ਹੋਰ ਆ ਜਾਂਦੇ ਆ ਇੱਕ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ 'ਚ ਕੋਈ ਬੋਲੇ ਨਿਰਵਾ ਭਗਤ ਨਾਮਦੇਵ ਜੀ ਕੋਈ ਬੋਲੇ ਦੂਰ ਇਹ ਵਿਆਖਿਆ ਹੋ ਰਹੀ ਹੈ ਰੋਸ਼ ਕਿ ਰੱਬ ਕੋਈ ਖਾਲਾ ਜੀ ਦਾ ਵਾੜਾ ਨਹੀਂ ਜੀ ਉਹ ਰੱਬ ਬੜੀ ਮੁਸ਼ਕਲ ਨਾਲ ਮਿਲਦਾ ਅਤੇ ਦੂਜਾ ਕਹਿੰਦਾ ਇਹ ਚੁਟਕੀ 'ਚ ਮਿਲ ਜਾਂਦਾ ਭਗਤ ਜੀ ਕਹਿੰਦੇ ਨੇ ਅਨੁਭਵ ਤੋਂ ਬਿਨਾਂ ਦੂਰ ਅਤੇ ਨੇੜੇ ਕਰਨਾ ਦੋਨੋਂ ਹੀ ਫਜ਼ੂਲ ਬੋਲਣਾ ਹੈ ਕੋਈ ਬੋਲੇ ਨਿਰਵਾਹ ਕੋਈ ਬੋਲੇ ਦੂਰ ਜਲ ਕੀ ਮਾਛਲੀ ਚਰਾ ਖਜ਼ੂਰ ਕੈਸਾ ਵਿਅੰਗ ਕੱਸਿਆ ਕਹਿੰਦੇ ਜਿਸ ਬੰਦੇ ਨੂੰ ਅੱਜ ਤੀਕਰਾ ਮੱਛੀ ਬਾਰੇ ਪਤਾ ਹੀ ਨਹੀਂ ਕਿ ਮੱਛੀ ਦਾ ਸੁਭਾਅ ਕੀ ਹੈ ਉਹਦੇ ਸਾਹਮਣੇ ਤੁਸੀਂ ਬੋਲ ਕੇ ਕਹੋ ਮੈਂ ਅੱਜ ਮੱਛੀ ਦੇਖੀ ਇੱਕੋ ਦਮ ਪਾਣੀ 'ਚੋਂ ਨਿਕਲ ਕੇ ਖਜ਼ੂਰ ਉੱਤੇ ਚੜ੍ਹ ਗਈ ਜਿਹਨੇ ਨਹੀਂ ਦੇਖੀ ਉਹ ਕਹੇਗਾ ਵਾਕਈ ਵੀ ਸੱਚੀ ਮੁੱਚੀ ਚੜ੍ਹ ਗਈ ਉਹ ਕਹਿੰਦਾ ਹਾਂ ਅਤੇ ਜਿਹਨੂੰ ਪਤਾ ਮੱਛੀ ਦਾ ਸੁਭਾਅ ਹੈ ਪਾਣੀ ਤੋਂ ਬਿਨਾਂ ਮਰੇਗੀ ਉਹ ਕਹੇਗਾ ਗੱਪੀ ਅਤੇ ਪਖੰਡੀ ਜਿਹੜੀ ਗੱਲ ਕਰਦਾ ਪਿਆ ਝੂਠੀ ਹੈ ਭਗਤ ਜੀ ਕਹਿੰਦੇ ਆ ਜਿਨ੍ਹਾਂ ਨੂੰ ਰੂਹਾਨੀਅਤ ਬਾਰੇ ਕੋਈ ਪਤਾ ਨਹੀਂ ਤੂੰ ਰੋਜ਼ ਮੱਛੀਆਂ ਖਜ਼ੂਰ 'ਤੇ ਚੜ੍ਹਾਈ ਜਾਂ ਉਹਨਾਂ ਹੱਥ ਜੋੜ ਕੇ ਧੰਨ ਬਾਬਾ ਜੀ ਕਹੀ ਜਾਣਾ ਜਿਨ੍ਹਾਂ ਨੂੰ ਸਮਝ ਉਹ ਕਹਿਣਗੇ ਗੱਪ ਮਾਰਦਾ ਇਹ ਐਸਾ ਮਸਲਾ ਨਹੀਂ ਕੋਈ ਬੋਲੇ ਨਿਰਵਾ ਕੋਈ ਬੋਲੇ ਦੂਰ ਜਲ ਕੀ ਮਾਛਲੀ ਚਰਾਂ ਖਜ਼ੂਰ ਕਾਏ ਰੇ
ਬਕਵਾਦ ਲਾਇਓ, ਫਜ਼ੂਲ ਬੋਲਣਾ, ਝੂਠ ਬੋਲਣਾ, ਜਿਨ ਹਰ ਪਾਇਓ ਤਿਨਾਂ ਛਪਾਇਓ। ਹੁਣ ਇਹ ਮੁਖਾਤਬ ਕੀਤਾ ਵਿਦਵਾਨ ਨੂੰ, ਉਹਨੇ ਕਿਹਾ ਤੂੰ ਆਪਣੇ ਕੱਪੜੇ ਰੰਗ ਕੱਪੜੇ ਸੀ, ਤੈਨੂੰ ਪਤਾ ਗ੍ਰੰਥ ਕੀ ਨੇ? ਉਹ ਕਹਿੰਦੇ ਨੇ ਪੰਡਿਤ ਹੋ ਕੇ ਵੇਦ ਬਖਾਨਾ, ਤੂੰ ਵਿਦਵਾਨ ਬਣ ਕੇ ਗ੍ਰੰਥ ਦੀ ਵਿਆਖਿਆ ਕਰਨਾ। ਮੂਰਖ ਨਾਮ ਦਿਓ ਰਾਮ ਜਾਣੈ, ਮੈਂ ਉਹਦੇ ਨਾਲ ਗੱਲਾਂ ਕਰਨਾ ਜਿਹਦੇ ਨਾਂ 'ਤੇ ਗ੍ਰੰਥ ਤੂੰ ਪੜ੍ਹਨਾ। ਫਰਕ ਹੈ ਨਾ, ਉਹ ਸਿਮਰਨ ਵਿੱਚੋਂ ਨਿਕਲੀ ਅਵਸਥਾ। ਮਹਾਰਾਜ ਕਹਿੰਦੇ ਨੇ ਮੈਂ ਅੱਜ ਤਾਂ ਸ਼ੁਰੂ ਕੀਤਾ ਕਿ ਸਿਮਰਨ ਵਿੱਚੋਂ ਭਗਤ ਨੇ, ਹਰ ਸਿਮਰਨ ਕਰ ਭਗਤ ਪ੍ਰਗਟਾਏ, ਹਰ ਸਿਮਰਨ ਲੱਗ ਵੇਦ ਪਾਏ ਉਪਾਏ, ਹਰ ਸਿਮਰਨ ਪੈ ਸਿੱਧ ਜਤੀ ਦਾਤੇ। ਗੁਰਮੁਖੋ, ਸਿੱਧ ਦਾ ਅਰਥ ਕੰਨ ਪਾਟੇ ਨਹੀਂ ਕਰਨਾ, ਸਿੱਧ ਦਾ ਅਰਥ ਹੈ ਜਿਹੜਾ ਸਾਧਨਾ ਕਰਦਾ ਕਰਦਾ ਸਫਲ 'ਤੇ ਪਹੁੰਚ ਗਿਆ, ਸਫਲ ਹੋ ਗਿਆ। ਆਪ ਨੂੰ ਪਤਾ ਹੋਵੇ ਗੁਰੂ ਗ੍ਰੰਥ ਸਾਹਿਬ 'ਚ ਦੋ ਸ਼ਬਦ ਆਉਂਦੇ, ਇੱਕ ਸਿੱਧ ਅਤੇ ਇੱਕ ਸਾਧਕ। ਸਾਧਕ ਦਾ ਅਰਥ ਹੁੰਦਾ ਜਿਹੜਾ ਸਾਧਨਾ ਕਰ ਰਿਹਾ, ਅਤੇ ਸਿੱਧ ਦਾ ਅਰਥ ਹੈ ਜਿਹੜਾ ਸਾਧਨਾ ਕਰਕੇ ਪਹੁੰਚ ਗਿਆ ਹੈ। ਗੁਰੂ ਸਾਹਿਬ ਨੇ ਸਿੱਧ ਸ਼ਬਦ ਨੂੰ ਹੇਠ ਨਹੀਂ ਕੀਤੀ, ਇਸੇ ਕਰਕੇ ਕਿਹਾ ਸੁਣਿਆ ਸਿੱਧ ਪੀਰ ਸੁਰਨਾ ਅਤੇ ਸਾਰੇ ਨਾਮ ਰੂਹਾਨੀਅਤ ਦੇ ਨੇ। ਮਹਾਰਾਜ ਕਹਿੰਦੇ ਨੇ ਹਰ ਸਿਮਰਨ ਕਰ ਭਗਤ ਪ੍ਰਗਟਾਏ, ਹਰ ਸਿਮਰਨ ਲੱਗ ਵੇਦ ਉਪਾਏ, ਹਰ ਸਿਮਰਨ ਪੈ ਸਿੱਧ ਜਤੀ ਦਾਤੇ। ਸਿਮਰਨ ਕਰਕੇ ਸਿੱਧ ਪੈਦਾ ਹੋਏ, ਸਿਮਰਨ ਕਰਕੇ ਇੰਦਰੀਆਂ 'ਤੇ ਕਾਬੂ ਪਾਉਣ ਵਾਲੇ ਜਤੀ ਹੋਏ। ਆਪ ਬਾਬਾ ਬੁੱਢਾ ਸਾਹਿਬ ਦਾ ਦਿਨ ਮਨਾ ਰਹੇ ਹੋ, ਅਤੇ ਦੁਨੀਆ ਦੀ ਕੋਈ ਤਾਕਤ, ਮੈਂ ਹੰਕਾਰ 'ਚ ਨਹੀਂ ਸ਼ਬਦ ਕਹਾਂਗਾ, ਬੰਦਗੀ ਕਰਨ ਵਾਲੇ ਦੀ ਜਿੱਥੇ ਸਿਫਤ ਹੋਵੇਗੀ, ਦੁਨੀਆ ਦੀ ਕੋਈ ਤਾਕਤ ਨੂੰ ਨੀਵਿਆਂ ਨਹੀਂ ਦਿਖਾ ਸਕੇਗੀ। ਧੰਨ ਧੰਨ ਬਾਬਾ ਬੁੱਢਾ ਸਾਹਿਬ। ਉਹਨਾਂ ਬਾਰੇ ਸਾਡਾ ਇਤਿਹਾਸ ਕਹਿੰਦਾ ਇੰਦਰੀ ਜਿੱਤ ਸਿੱਖ। ਗ੍ਰਿਸ਼ਤੀ ਜੀ ਪੁੱਤਰ ਪੋਤੇ ਪੜਪੋਤੇ ਜਦੋਂ ਚਲਾਉਣਾ ਕੀਤਾ, ਅਤੇ ਕਿਸੇ ਹਿੰਦੂ ਸਾਧੂ ਨੂੰ ਪੁੱਛੋ ਉਹ ਕਹੇਗਾ ਝੂਠ ਬੋਲਦੇ, ਇੰਦਰੀ ਜਿੱਤ ਕਿਵੇਂ? ਇਹ ਤਾਂ ਗ੍ਰਿਸ਼ਤੀ ਹੈ, ਇਹਦੇ ਤਾਂ ਬੱਚੇ ਪੈਦਾ ਹੋਏ। ਚੇਤੇ ਰੱਖਿਓ ਇੰਦਰੀ ਜਿੱਤ ਦਾ ਅਰਥ ਹੈ ਜਿਹੜਾ ਆਪਣੇ ਪਰਿਵਾਰ ਵਿੱਚ ਰਹਿ ਕੇ ਆਪਣੀਆਂ ਵਾਸ਼ਨਾਵਾਂ ਨੂੰ ਮਰਨ ਤੋਂ ਪਹਿਲਾਂ ਕਾਬੂ ਕਰ ਗਿਆ, ਉਹ ਇੰਦਰੀ ਜਿੱਤ ਹੈ। ਦਾਸ ਨੇ ਇੱਕ ਦਿਨ ਬੇਨਤੀ ਕੀਤੀ ਸੀ ਅਸੀਂ ਗ੍ਰਿਸ਼ਤ ਦੇ ਅਰਥ ਕਰਨੇ, ਮੈਂ ਥੋੜ੍ਹਾ ਜਿਹਾ ਰੁਕਿਆ, ਜੇ ਘੱਟ ਸਿਮਰਨ ਰਾਮ ਕੋ। ਗ੍ਰਿਸ਼ਤ ਦੇ ਲਫਜ਼ੀ ਅਰਥ ਕੀ ਅਸੀਂ ਕਰਨੇ? ਗ੍ਰਿਸ਼ਤ ਦੇ ਅਰਥ ਕਰਨੇ ਜਿਹਦਾ ਵਿਆਹ ਹੋ ਗਿਆ। ਪਰ ਆਪ ਨੂੰ ਪਤਾ ਇਹ ਦੋ ਸ਼ਬਦਾਂ ਦਾ ਇੱਕ ਸ਼ਬਦ ਬਣਿਆ। ਗ੍ਰਿਸ਼ਤ ਗ੍ਰਹਿ ਸਥਿਤ, ਸਥਿਤ ਗ੍ਰਹਿ, ਇਹ ਦੋਨਾਂ ਸ਼ਬਦਾਂ ਦਾ ਇੱਕ ਸ਼ਬਦ ਬਣਾ ਦਿੱਤਾ ਗ੍ਰਿਸ਼ਤ। ਗ੍ਰਹਿ ਸਥਿਤ ਦਾ ਅਰਥ ਹੈ ਜਿਹੜਾ ਬਾਹਰ ਦੀ ਭਟਕਣਾ ਤੋਂ ਮੁਕਤ ਹੋ ਕੇ ਥਿਰ ਘਰ ਬੈਸੋ ਹਰਜਨ ਪਿਆਰੇ, ਆਪਣੇ ਗ੍ਰਿਸ਼ਤ ਵਿੱਚ ਆਪਣੇ ਘਰ 'ਚ ਟਿਕ ਗਿਆ। ਗੁਰੂ ਗ੍ਰੰਥ ਸਾਹਿਬ ਨੇ ਤਾਂ ਕਿਤੇ ਨਹੀਂ ਕਿਹਾ ਗ੍ਰਿਸ਼ਤੀ ਹੋਵੇ ਜਿਹੜਾ ਹਰ ਵਕਤ ਵਾਸ਼ਨਾ ਵਿੱਚ ਲੁਪਤ ਹੈ। ਗੁਰੂ ਗ੍ਰੰਥ ਸਾਹਿਬ ਕਹਿੰਦੇ ਆ ਸੋ ਗਿਰਹੀ ਜੋ ਨਿਗ੍ਰਹ ਕਰੈ, ਗ੍ਰਿਸ਼ਤੀ ਹੋਵੇ ਜਿਹੜਾ ਇੰਦਰੀਆਂ 'ਤੇ ਕਾਬੂ ਪਾ ਗਿਆ। ਜਪ ਤਪ ਸੰਯਮ ਭੀਖਿਆ ਕਰੈ, ਗੁਰੂ ਕੋਲੋਂ ਜਪ ਤਪ ਸੰਯਮ ਦੀ ਖੈਰ ਮੰਗਦਾ। ਜਪ ਤਪ ਸੰਯਮ ਭੀਖਿਆ ਕਰੈ, ਪੁੰਨ ਦਾਨ ਕਾ ਕਰੈ ਸਰੀਰ, ਸੋ ਗਿਰਹੀ ਗੰਗਾ ਕਾ ਨੀਰ। ਵੇਖੋ ਕਿੱਡਾ ਵੱਡਾ ਸ਼ਬਦ ਮਹਾਰਾਜ ਜੀ ਨੇ ਕਿਹਾ ਜੀ ਗ੍ਰਿਸ਼ਤ ਧਰਮ ਲਈ। ਮੈਂ ਇੱਥੇ ਬੇਨਤੀ ਕਰਾਂਗਾ ਜੀ, ਬਾਬਾ ਬੁੱਢਾ ਸਾਹਿਬ ਇੰਦਰੀ ਜਿੱਤ ਨੇ, ਉਹ ਜਤੀ ਨੇ ਜੀ ਸਿੱਖੀ ਦੇ। ਮਹਾਰਾਜ ਕਹਿੰਦੇ ਹਰ ਸਿਮਰਨ ਕਰ ਭਗਤ ਪ੍ਰਗਟਾਏ, ਹਰ ਸਿਮਰਨ ਲੱਗ ਵੇਦ ਉਪਾਏ, ਹਰ ਸਿਮਰਨ ਪੈ ਸਿੱਧ ਜਤੀ ਦਾਤੇ। ਦਾਤੇ ਦਾ ਅਰਥ, ਇਹਦਾ ਅਰਥ ਕੀ? ਕੱਲ੍ਹ ਵੀ ਚੱਲਣਾ ਮਹਾਰਾਜ ਦਾ ਦਾਨ ਵੀਰ, ਆਪਾਂ ਜਿਹੜੀ ਸਵੇਰੇ ਕਥਾ ਕਰ ਰਹੇ ਹਾਂ। ਅਸੀਂ ਦਾਤਾ ਲਫਜ਼ ਵਰਤਦੇ ਹਾਂ, ਕੋਈ ਪੈਸਾ ਦੇ ਦਿੱਤਾ, ਦੌਲਤ ਦੇ ਦਿੱਤੀ। ਗੁਰਮੁਖੋ, ਦਾਤਾ ਕੇਵਲ ਮਟੀਰੀਅਲ ਪਦਾਰਥ ਦੇਣ ਵਾਲਾ ਨਹੀਂ, ਬੰਦਗੀ ਕਰਨ ਵਾਲਾ ਵੀ ਦਾਤਾ ਜੇ। ਹੁਣ ਆਪ ਕਹੋਗੇ ਜੀ ਹੁਣੇ ਤਾਂ ਤੁਸੀਂ ਕਹਿ ਕੇ ਆਇਓ ਦੱਦਾ ਦਾਤਾ ਇਹ ਕਿ ਸ਼ਰੀਕ ਪੈਦਾ ਕਰਤਾ ਰੱਬ ਦਾ। ਇੱਥੇ ਸਾਡੀ ਆ ਕੇ ਚਾਬੀ ਅੜ ਗਈ, ਇਹ ਸਮਝ ਖੈ ਕੋਈ ਨਹੀਂ, ਅਰਥ ਗਲਤ ਕਰ ਰਹੇ। ਹੁਣ ਜਿਹੜਾ ਉਸ ਦਾਤੇ ਨਾਲ ਜੁੜਿਆ ਹੈ ਉਸ ਉੱਤੇ ਇੰਨੀ ਕੁ ਦਾਤਾ ਬਖਸ਼ਿਸ਼ ਕਰ ਦਿੰਦਾ, ਕਹਿੰਦਾ ਜਾ ਸਿੱਖਾਂ ਜਿਹੜਾ ਖਜ਼ਾਨਾ ਮੇਰੇ ਕੋਲ ਮੈਂ ਤੈਨੂੰ ਦਿੱਤਾ, ਜਿਹਨੂੰ ਤੂੰ ਜਪਾਏਗਾ ਉਹ ਵੀ ਪਾਰ ਹੋਵੇਗਾ। ਤੁਸੀਂ ਇੱਕ ਸ਼ਬਦ ਪੜ੍ਹਦੇ ਹੋ ਜਨਮ ਮਰਨ ਦੂਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ ਜੀ ਦਾਨ ਦੇ ਭਗਤੀ ਲੈਣ ਖਰਸ਼ੋਂ ਲੈਣ ਮਿਲਾਏ। ਮੇਰੀ ਇੱਕ ਹੋਰ ਬੇਨਤੀ, ਅਸੀਂ ਪਾਤਸ਼ਾਹ ਕਿਹਨੂੰ ਕਹਿੰਦੇ? ਸਤਿਗੁਰੂ ਨੂੰ ਕਹਿੰਦੇ ਹਾਂ ਨਾ, ਜਾਂ ਪਾਤਸ਼ਾਹ ਅਸੀਂ ਪਰਮਾਤਮਾ ਨੂੰ ਕਹਿੰਦੇ ਹਾਂ। ਆਪ ਨੂੰ ਪਤਾ ਹੈ
ਕਿ ਗੁਰੂ ਗ੍ਰੰਥ ਸਾਹਿਬ ਬੰਦਗੀ ਕਰਨ ਵਾਲੇ ਨੂੰ ਵੀ ਪਾਤਸ਼ਾਹ ਕਹਿੰਦਾ ਹੈ, ਪਰ ਤੁਸੀਂ ਨਾ ਵਰਤੋਗੇ ਸੇ ਕੁੱਟਣਗੇ, ਅਤੇ ਉਹਦੇ ਅਰਥ ਵੀ ਗਲਤ ਹੋ ਜਾਣਗੇ। ਗੱਲ ਵੀ ਠੀਕ ਹੈ, ਇੱਕ ਪਾਸੇ ਅਸੀਂ ਕਰਨੇ ਹਾਂ ਸੋ ਪਾਤਸ਼ਾਹ ਸ਼ਾਹ ਪਾਤ ਸਾਹਿਬ, ਪਾਤ ਸਾਹਿਬ ਜਪਜੀ ਸਾਹਿਬ ਦੀ ਤੁਕ ਹੈ, ਰਹਿ ਰਾਸ ਵਿੱਚ ਪਾਤ ਸਾਹਿਬ ਹੈ। ਸੋ ਪਾਤਸ਼ਾਹ ਸ਼ਾਹ ਪਾਤ ਸਾਹਿਬ ਨਾਨਕ ਰਹਿਣ ਰਜ਼ਾਈ ਪਰਮਾਤਮਾ, ਸੱਜਣ ਸੱਚਾ ਪਾਤਸ਼ਾਹ ਸਤਿਗੁਰੂ। ਇੱਕ ਸ਼ਬਦ ਤੁਸੀਂ ਰੋਜ਼ ਪੜ੍ਹਦੇ ਹੋ, ਜਿਸ ਨੂੰ ਬਖਸ਼ੇ ਸਿਬਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ, ਸੱਚਾ ਅਮਰ ਸੱਚੀ ਪਾਤਸ਼ਾਹੀ ਸੱਚੇ ਸੇਤੀ ਰਾਤੇ। ਮੇਰੀ ਬੇਨਤੀ ਹੈ ਜੀ, ਗੁਰਮੁਖ ਪਿਆਰਾ ਬੰਦਗੀ ਕਰਨ ਵਾਲਾ ਉਹ ਦਾਤਾ ਵੀ ਬਣ ਜਾਂਦਾ, ਜੀ ਦਾਨ ਦੇ ਕੇ ਲੋਕਾਂ ਦਾ ਪਾਰ ਉਤਾਰਾ ਕਰ ਦਿੰਦਾ ਹੈ। ਹਰ ਸਿਮਰਨ ਸਿੱਧ ਜਤੀ ਦਾਤੇ ਦਾ ਜ਼ਿਕਰ ਮਹਾਰਾਜ ਕਰ ਰਿਹਾ। ਫਿਰ ਮੈਂ ਬੇਨਤੀ ਕਰਾਂਗਾ ਕਿ ਹਰ ਸਿਮਰਨ ਕਰ ਭਗਤ ਪ੍ਰਗਟਾਏ, ਹਰ ਸਿਮਰਨ ਲਗ ਬੇਦ ਉਪਾਏ, ਹਰ ਸਿਮਰਨ ਪੈ ਸਿੱਧ ਜਤੀ ਦਾਤੇ, ਹਰ ਸਿਮਰਨ ਨੀਚ ਚੌਂ ਕੁੰਟ ਜਾਤੇ। ਚਾਰੇ ਕੁੰਟਾਂ 'ਚ ਜਾਣੇ ਗਏ ਜਿੰਨਾ ਸਿਮਰਨ ਕੀਤਾ। ਸਿਮਰਨ ਵਿੱਚ ਪਰਮਾਤਮਾ ਹੈ। ਗੁਰੂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਆ, ਸਿਮਰਨ ਤਾਂ ਦੂਜੇ ਕੰਨ, ਇਸਤਰੀ ਕੋਲ ਘਰ ਵਾਲੀ ਸੁੱਤੀ ਹੋਵੇ ਜਿਹਦੇ ਅੰਦਰ ਸਿਮਰਨ ਚੱਲਦਾ, ਪਤਾ ਤਾਂ ਉਹਨਾਂ ਨੂੰ ਵੀ ਲੱਗਦਾ ਜਿਸ ਸੀਨੇ ਵਿੱਚ ਸਿਮਰਨ ਚੱਲ ਪਿਆ। ਬਸ ਇਹੀ ਅਰਦਾਸ ਕਰਨੀ, ਦਾਤਾ ਤੂੰ ਤਰਸ ਕਰ ਸਾਡੀ ਸਾਧਨਾ ਨਾਲ ਨਹੀਂ। ਜੇ ਘੱਟ ਸਿਮਰਨ ਰਾਮ ਕੋ ਸੋ ਨਰ ਮੁਕਤਾ ਜਾਨ, ਉਹ ਮਨੁੱਖ ਮੁਕਤ ਹੋ ਗਿਆ। ਹੁਣ ਮੁਕਤ ਲਫ਼ਜ਼ ਸਾਡੇ ਧਰਮ 'ਚ ਹੈ ਜੀ, ਆਪ ਜੀ ਨੂੰ ਪਤਾ, ਇੱਕ ਤਾਂ 40 ਮੁਕਤੇ ਨੇ, ਇੱਕ 5 ਮੁਕਤੇ ਨੇ, ਸ਼ਾਇਦ ਆਪ ਨੂੰ ਪਤਾ ਹੋਵੇ। 40 ਮੁਕਤੇ ਕਈ ਵਾਰੀ ਸ਼ਬਦ ਚਮਕੌਰ ਸਾਹਿਬ ਨਾਲ, ਪਰ ਜ਼ਿਆਦਾਤਰ ਅਸੀਂ ਮੁਕਤਸਰ ਨਾਲ ਹੀ ਕਹਿੰਦੇ ਹਾਂ ਜੀ ਮੁਕਤੇ। ਜਦੋਂ ਹਜ਼ੂਰ ਨੇ ਆਨੰਦਪੁਰ ਸਾਹਿਬ ਅੰਮ੍ਰਿਤ ਦੀ ਦਾਤ ਦਿੱਤੀ, ਜਿਹੜੇ ਪਹਿਲੇ 5 ਸਿੰਘਾਂ ਨੇ ਅੰਮ੍ਰਿਤ ਛਕਿਆ ਉਹ 5 ਪਿਆਰੇ ਸਨ, ਉਹਨਾਂ ਤੋਂ ਬਾਅਦ ਜਿਨ੍ਹਾਂ ਨੇ 5 ਨੇ ਅੰਮ੍ਰਿਤ ਛਕਿਆ ਉਹ 5 ਮੁਕਤੇ ਸਨ। 5 ਮੁਕਤੇ ਵੀ ਨੇ, ਨਵੀਂ ਜੀ ਗੱਲ ਲੱਗੇਗੀ ਪਰ ਪੁਰਾਤਨ ਗ੍ਰੰਥਾਂ 'ਚ ਇਹ ਜੀ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਨੇ ਮੁਕਤ ਦਾ ਅਰਥ, ਜਿਹੜਾ ਬੰਧਨ ਤੋਂ ਛੁੱਟ ਗਿਆ, ਉਹ ਬੰਧਨ ਕਿਸੇ ਕਿਸਮ ਦਾ ਹੋਵੇ, ਜਿਹੜਾ ਬੰਧਨ ਤੋਂ ਮੁਕਤ ਹੋ ਗਿਆ। ਹੁਣ ਮੁਕਤਾ ਕੌਣ, ਉਹਦੇ ਬਾਰੇ ਆਪਾਂ ਪਿਛਲੇ ਸ਼ਲੋਕ ਵਾਸੇ ਸਨ, ਉਸਤਤ ਨਿੰਦਿਆ ਨਾਹੀ ਜੈ ਕੰਚਨ ਲੋਹ ਸਮਾਨ, ਕਹੋ ਨਾਨਕ ਸੁਣ ਰੇ ਮਨਾ ਮੁਕਤ ਤਾਹੇ ਤੈ ਜਾਨ, ਜੇ ਕਟ ਸਿਮਰਨ ਰਾਮ ਕੋ ਸੋ ਨਰ ਮੁਕਤਾ ਜਾਨ। ਅਸੀਂ ਪੜ੍ਹਿਆ ਸੀ, ਖਰਕ ਸੋਗ ਜਾਂ ਕਹਿ ਨਖੀ ਬੈਰੀ ਮੀਤ ਸਮਾਨ, ਕਹੋ ਨਾਨਕ ਸੁਣ ਰੇ ਮਨਾ ਮੁਕਤ ਤਾਹੇ ਤੈ ਜਾਨ। ਮੈਂ ਤਾਂ ਅਰਥ ਰਿਪੀਟ ਕਰ ਰਿਹਾ, ਮੁਕਤਾ ਉਹ ਹੈ। ਗੁਰੂ ਸਾਹਿਬ ਨੇ ਬਾਣੀ 'ਚ ਕਿਹਾ, ਫੂਟੋ ਆਂਡਾ ਭਰਮ ਕਾ ਮਨੈ ਭਇਓ ਪ੍ਰਗਾਸ। ਕੈਸਾ ਬਚਨ ਲਿਆ, ਆਂਡਾ ਕਦੀ ਉੱਡਦਾ ਨਹੀਂ ਹੁੰਦਾ। ਆਪ ਨੂੰ ਪਤਾ, ਆਂਡੇ ਵਿੱਚ ਜਿਹੜਾ ਬੈਠਾ ਉਹਦੇ ਕੋਲ ਉਡਾਰੀ ਹੈ। ਮਹਾਰਾਜ ਕਹਿੰਦੇ ਨੇ, ਖੈ ਪੰਛੀ ਖੁੱਲ੍ਹੇ ਅਸਮਾਨਾਂ ਵਿੱਚ ਉੱਡੇਗਾ, ਪਰ ਆਂਡੇ ਦਾ ਖੋਲ ਇਹਦੇ ਲਈ ਬੰਧਨ ਹੈ, ਇਹਨੂੰ ਉੱਡਣ ਹੀ ਨਹੀਂ ਦਿੰਦਾ। ਜਿੱਦਣ ਆਂਡਾ ਟੁੱਟ ਗਿਆ, ਪੰਛੀ ਗਿਆ ਮਾਰਦਾ ਉਡਾਰੀ ਬਾਹਰ ਨੂੰ। ਕਹਿੰਦੇ ਨੇ, ਜਿੰਨਾ ਭਰਮ ਅਤੇ ਮੋਹ ਹੈ, ਇਹ ਆਂਡੇ ਦੀ ਖੋਲ ਦੀ ਤਰ੍ਹਾਂ ਤੇਰੇ ਮਨ ਦੇ ਚਾਰ ਚਬੇਰੇ ਹੈ। ਜਿੱਦਣ ਗੁਰੂ ਨੇ ਆਂਡੇ ਦਾ ਖੋਲ ਤੋੜ ਦਿੱਤਾ, ਸੰਜ ਖੰਡ ਵਿੱਚ ਤਾਰੀਆਂ ਮਾਰੀ, ਇਹ ਤੈਨੂੰ ਉੱਡਣ ਨਹੀਂ ਦਿੰਦਾ ਵੇ। ਫੂਟੋ ਆਂਡਾ ਭਰਮ ਕਾ ਮਨੈ ਭਇਓ ਪ੍ਰਗਾਸ, ਸੋ ਨਰ ਮੁਕਤਾ ਜਾਨ। ਫੂਟੋ ਆਂਡਾ ਭਰਮ ਕਾ ਮਨੈ ਭਇਓ ਪ੍ਰਗਾਸ, ਕਾਟੀ ਬੇਰੀ ਪੱਗੈ ਤੇ, ਆ ਮੁਕਤਾ ਕਰ ਦਿੱਤਾ। ਪੈਰਾਂ 'ਚ ਬੇੜੀ ਪਈ ਸੀ, ਕੱਟ ਦਿੱਤੀ। ਕਾਟੀ ਬੇਰੀ ਪੱਗੈ ਤੇ ਗੁਰਕੀਨੀ ਬੰਦ ਖਲਾਸ, ਆਵਣ ਜਾਣ ਰਹੋ ਆਉਣਾ ਤੇ ਜਾਉਣਾ ਰਹਿ ਗਿਆ। ਤਪਤ ਕੜਾਹਾ ਬੁੱਝ ਗਿਆ ਗੁਰਸ਼ੀਤਲ ਨਾਮ ਦਿਓ, ਪਰ ਬੰਧਨ ਆਪ ਨਹੀਂ ਟੁੱਟਦੇ, ਬੰਧਨ ਗੁਰੂ ਤੋੜਦਾ ਹੈ। ਬੰਧਨ ਕਾਟਨ ਹਾਰ ਸੁਆਮੀ, ਜਾਂ ਨਾਨਕ ਸਿਮਰੈ ਅੰਤਰ ਜਾਮੀ। ਸਤਿਗੁਰ ਸਿੱਖੀ ਕਰੈ ਪ੍ਰਤਪਾਲ, ਸੇਵਕ ਉਹ ਗੁਰ ਸਦਾ ਦਿਆਲ। ਸਿੱਖੀ ਗੁਰ ਦੁਰਮਤ ਮਲ ਹਿਰੈ, ਗੁਰ ਬਚਨੀ ਕਰ ਨਾਮ ਉਚਰੈ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਬੇਕਾਰ ਤੇ ਹਟੈ, ਬੇਕਾਰ ਤੇ ਹਟੈ ਸੋ ਨਰ ਮੁਕਤਾ ਜਾਨ। ਜੇ ਘੱਟ ਸਿਮਰਨ ਰਾਮ ਕੋ ਸੋ ਨਰ ਮੁਕਤਾ ਜਾਨ, ਉਹ ਮੁਕਤ ਹੋ ਗਿਆ। ਸੰਸਾਰ ਵਿੱਚ ਰਹਿੰਦਾ ਮੁਕਤ ਹੈ, ਉਹਦੇ ਉੱਤੇ ਦੁੱਖ ਵੀ ਆਉਂਦਾ, ਸੁੱਖ ਵੀ ਆਉਂਦਾ, ਮਾਨ ਵੀ ਆਉਂਦਾ, ਅਪਮਾਨ ਵੀ ਆਉਂਦਾ, ਚੰਗਾ ਵੀ ਲੋਕ ਕਹਿੰਦੇ ਨੇ, ਮੰਦਾ ਵੀ ਕਹਿੰਦੇ ਨੇ, ਲਾਭ ਵੀ ਆਉਂਦਾ, ਘਾਟੇ ਵੀ ਪੈਂਦੇ ਨੇ, ਸਭ ਕੁਝ ਵਿਚਰਦਾ ਹੋਇਆ ਮੁਕਤ ਹੈ। ਮੈਂ ਇੱਕ ਉਦਾਹਰਨ ਆਪ ਜੀ ਨੂੰ ਦੇ ਦੇਣਾ,
ਮੁਕਦੀ ਸਮਝਣ ਲਈ। ਭਾਈ ਸਾਹਿਬ ਨੇ ਵਰਤਿਆ ਇੱਕ ਇਨਸਾਨ ਚੱਲਿਆ ਸਫ਼ਰ 'ਤੇ, ਉਦਾਹਰਣ ਦੁਨਿਆਵੀ ਹੈ, ਸਫ਼ਰ 'ਤੇ ਤੁਰਿਆ ਜਾਂਦਾ ਅਤੇ ਰਸਤੇ 'ਚ ਆ ਗਈ ਸਰਾਂ, ਉਹਨੂੰ ਪਤਾ ਇਸ ਵਕਤ ਵਕਤ ਨਾਲ ਜਾਣਾ ਹੈ, ਉਹ ਸਰਾਂ 'ਚ ਪੁੱਛਦਾ ਕਮਰਾ ਮਿਲ ਜਾਏਗਾ, ਉਹਨਾਂ ਨੇ ਕਮਰਾ ਦਿੱਤਾ, ਬਿਸਤਰਾ ਵਿਛਾਇਆ ਅਤੇ ਚੱਲ ਪਿਆ। ਦੂਜੇ ਬੰਦੇ ਸਰਾਂ 'ਚ ਸਾਰੀ ਰਾਤ ਲੜੀ ਗਏ ਆ, ਸਰਾਂ ਵਾਲੇ ਨੂੰ ਗਾਲਾਂ ਕੱਢੀ ਗਏ, ਕਿਹੋ ਜਿਹਾ ਕਮਰਾ ਦਿੱਤਾ, ਮੱਛਰ ਵੱਢ ਗਿਆ, ਆਹ ਹੋ ਗਿਆ, ਆਹ ਹੋ ਗਿਆ। ਕਹਿਣ ਲੱਗੇ ਜਿਹਨੂੰ ਪਤਾ ਸਵੇਰੇ ਅੱਗੇ ਮੰਜ਼ਿਲ 'ਤੇ ਜਾਣਾ, ਉਹ ਸਰਾਂ ਦੇ ਕਮੜੇ 'ਚ ਪਕੜ ਨਹੀਂ ਰੱਖਦਾ, ਉਹਦੀ ਮੰਜ਼ਿਲ, ਉਹਦਾ ਟਾਰਗੇਟ, ਉਹਦਾ ਗੋਲ ਕਹਿ ਮੈਂ ਆਪਣੀ ਹੋਰ ਥਾਂ 'ਤੇ ਜਾਣਾ। ਸਵੇਰੇ ਦਿਨ ਚੜਿਆ, ਇਸ਼ਨਾਨ ਪਾਣ ਕੀਤਾ, ਚੱਲ ਪਿਆ। ਉਸ ਤੋਂ ਬਾਅਦ ਕੀ ਹੋਇਆ ਜੀ, ਰਸਤੇ ਵਿੱਚ ਕਿਸੇ ਦਾ ਵਿਆਹ ਸੀ ਅਤੇ ਵਾਜੇ ਵੱਜਣ ਪਏ, ਘੋੜੀ ਚੜਿਆ, ਟੁੰਡਾ ਨੱਚਣ, ਉਹਨੇ ਘੋੜੀ 'ਤੇ ਚੜ੍ਹਦਾ ਦੇਖਿਆ, ਨੱਚਦੇ ਦੇਖੇ, ਵੇਖ ਕੇ ਇੱਕ ਘੜੀ ਸਿਰਫ ਉਸੇ ਟਾਈਮ ਨਿਕਲ ਪਿਆ। ਕਹਿੰਦਾ ਮਨਮਨਾ ਇਹ ਤੇਰੀ ਮੰਜ਼ਿਲ ਨਹੀਂ, ਤੇਰੀ ਮੰਜ਼ਿਲ ਕੁਝ ਹੋਰ ਹੈ। ਅਗਾਂਹ ਗਿਆ, ਨੌਜਵਾਨ ਕਿਸੇ ਦੀ ਮੌਤ ਹੋ ਗਈ ਅਤੇ ਸੱਚਮੁੱਚ ਲੋਕ ਵਹਿਣ ਪਾਉਂਦੇ ਪਏ ਆ, ਉਹਨੇ ਅੱਖਾਂ ਨਾਲ ਦੇਖਿਆ ਅਤੇ ਕਹਿੰਦਾ ਅਖੀਰਲਾ ਸੱਚ ਇਹੀ ਹੈ ਜਿਹੜਾ ਤੁਹਾਡੇ ਘਰ ਵਾਪਰਿਆ ਹੈ। ਰੋਂਦਿਆਂ ਨੂੰ ਦੇਖ ਕੇ ਹਮਦਰਦੀ ਜ਼ਰੂਰ ਕੀਤੀ ਜ਼ਾਹਰ, ਅਤੇ ਕਹਿੰਦਾ ਮੇਰੀ ਮੰਜ਼ਿਲ ਹੋਰ ਹੈ। ਜੋ ਖਾਣ ਨੂੰ ਮਿਲਿਆ, ਜੋ ਪਾਉਣ ਨੂੰ ਮਿਲਿਆ ਲੈ ਕੇ ਤੁਰ ਪਿਆ। ਉਹ ਕਹਿੰਦੇ ਨੇ ਇਹ ਸੰਸਾਰ ਵਿੱਚ ਮੁਕਤੇ ਦੀ ਨਿਸ਼ਾਨੀ ਹੈ। ਅਸੀਂ ਸਰਾਂ 'ਚ ਬੈਠੇ ਹਾਂ, ਕਿਸੇ ਨੂੰ ਘਰ ਕਮਰਾ ਵੱਡਾ ਮਿਲ ਗਿਆ, ਕਿਸੇ ਨੂੰ ਛੋਟਾ ਮਿਲ ਗਿਆ। ਉਹ ਕਹਿੰਦਾ ਮੇਰੀ ਮੰਜ਼ਿਲ ਗੋਬਿੰਦ ਮਿਲਣ ਕੀ, ਇਹ ਤੇਰੀ ਬਰੀਆ। ਇਸ ਸਫ਼ਰ ਵਿੱਚ ਜਵਾਨ ਪੁੱਤਰ ਘੋੜੀ ਚੜ੍ਹਦੇ ਵੀ ਦੇਖਣੇ ਨੇ, ਇਸ ਸਫ਼ਰ ਵਿੱਚ ਘਰ ਵਿੱਚ ਖੁਸ਼ੀ ਦੇ ਵਾਜੇ ਵੀ ਵੱਜਦੇ ਆ, ਗੁਰਮੁਖ ਖੁਸ਼ੀ ਵਿੱਚ ਸ਼ਾਮਿਲ ਹੁੰਦਾ ਹੈ। ਪਰ ਚੇਤੇ ਰੱਖੋ ਮੁਕਤ ਕਹਿ, ਉਹਨੂੰ ਪਤਾ ਹੈ ਜੋ ਨੱਚਦੇ ਖੇਡਦੇ ਪਏ ਨੇ ਸਿਰਫ ਇੱਕ ਰਾਤ ਦੀ ਖੇਡ, ਇਦੋਂ ਅੱਗੇ ਨਹੀਂ। ਘਰ 'ਚ ਮੌਤ ਹੁੰਦੀ ਹੈ, ਵਹਿਣ ਪਾਉਂਦੇ ਨੇ, ਅਤੇ ਕਹਿੰਦਾ ਨਹੀਂ ਆਪਣੀ ਮੰਜ਼ਿਲ ਹੀ ਨਹੀਂ। ਮੈਂ ਉਸ ਦਿਨ ਗੁਰੂ ਨਾਨਕ ਸਿੱਖ ਟੈਂਪਲ ਬੇਨਤੀ ਕੀਤੀ ਸੀ, ਗੁਰੂ ਨੇ ਘੋੜੀਆਂ ਅਤੇ ਅਲਾਹਣੀਆਂ ਇਕੱਠੀਆਂ ਰੱਖੀਆਂ ਨੇ ਦੋਨੋਂ ਵਡਹੰਸ ਰਾਗ 'ਚ। ਰਿਪੀਟ ਕਰ ਲੱਗਾ, ਪਹਿਲਾਂ ਘੋੜੀਆਂ ਆਉਂਦੀਆਂ ਨੇ, ਫਿਰ ਅਲਾਹਣੀਆਂ ਆਉਂਦੀਆਂ ਨੇ। ਘੋੜੀਆਂ ਪੰਜਾਬ ਦਾ ਫੋਕ ਹੈ ਜੀ, ਬੀਬੀਆਂ ਨੂੰ ਪਤਾ ਹੈ, ਵੀਰਾਂ ਦੀਆਂ ਘੋੜੀਆਂ ਗਾਈਆਂ ਜਾਂਦੀਆਂ ਨੇ, ਧੀਆਂ ਦੇ ਸੁਹਾਗ ਗਾਏ ਜਾਂਦੇ ਆ, ਜੋ ਕਲਚਰ ਸੀ ਉਹ। ਘੋੜੀ ਤਰਜ ਹੈ, ਘੋੜੀ ਜਦੋਂ ਗਾਈ ਜਾਂਦੀ ਹੈ ਉਦੋਂ ਵਿਆਹ ਵੇਲੇ ਗਾਉਂਦੀਆਂ ਨੇ ਭੈਣਾਂ ਵੀਰ ਦੀ ਘੋੜੀ। ਹੁਣ ਚਲੋ ਕਲਚਰ ਉੱਥੇ ਵੀ ਮੋਕੇ, ਉਹਦੀ ਘੋੜੀ ਦੀਆਂ ਵਾਗਾਂ ਗੁੰਦਦੀਆਂ ਘੋੜੀ ਗਾਉਂਦੀਆਂ ਸਨ। ਅਤੇ ਜਦੋਂ ਕਿਸੇ ਦੀ ਮੌਤ ਹੁੰਦੀ ਹੈ ਪਿਆਰਿਓ, ਉਦੋਂ ਅਲਾਹਣੀ ਪਾਈ ਜਾਂਦੀ ਸੀ, ਚਲੋ ਉਹਦੀ ਤਰਜ ਹੈ। ਮੈਂ ਉੱਥੇ ਇੱਕ ਬੇਨਤੀ ਕੀਤੀ ਸੀ, ਘੋੜੀ ਦਾ ਸੰਬੰਧ ਖੁਸ਼ੀ ਨਾਲ ਕਹਿ, ਅਲਾਹਣੀ ਦਾ ਸੰਬੰਧ ਮੌਤ ਨਾਲ ਕਹਿ, ਘੋੜੀ ਵਿਆਹ ਨਾਲ ਰਿਲੇਟਡ ਕਹਿ, ਅਤੇ ਜਿਹੜੀ ਅਲਾਹਣੀ ਕਹਿ ਮੌਤ ਨਾਲ ਸੰਬੰਧ 'ਤੇ। ਗੁਰੂ ਨੇ ਦੋਨਾਂ ਇਕੱਠੀਆਂ ਕਰਕੇ ਕਿਹਾ, ਚੇਤੇ ਰੱਖੀ ਘੋੜੀਆਂ 'ਚ ਕਿਤੇ ਸੁੱਖ 'ਚ ਰੱਬ ਨਾ ਭੁੱਲ ਜਾਈਂ, ਅਲਾਹਣੀਆਂ 'ਚ ਅਲਾਮੇ ਨਾ ਦਈਂ, ਜਿਹਦੀ ਘੋੜੀ ਗਾਈ ਜਾਣੀ ਉਹਦੀ ਅਲਾਹਣੀ ਵੀ ਜ਼ਰੂਰ ਪੜ੍ਹੀ ਜਾਣੀ ਹੈ। ਇਕੱਠੇ ਨੇ ਨਾ, ਉਹਨੇ ਦੇਖਿਆ, ਮਹਾਰਾਜ ਕਹਿੰਦੇ ਆ ਉਹਨੇ ਘਰ 'ਚ ਵਿਆਹ ਵੀ ਦੇਖੇ, ਘਰ 'ਚ ਮਰਗ ਵੀ ਦੇਖੀ, ਉਹਨੇ ਸੁੱਕੀ ਰੋਟੀ ਵੀ ਦੇਖੀ, ਉਹਨੇ ਘਿਓ ਨਾਲ ਚੋਪੜੀ ਹੋਈ ਰੋਟੀ ਵੀ ਦੇਖੀ, ਉਹ ਕਿਸੇ 'ਚ ਲੁਪਾਏ ਮਾਨ ਨਹੀਂ ਹੋਇਆ। ਕਹਿੰਦਾ ਮੇਰੀ ਮੰਜ਼ਿਲ ਇਸ ਦੇਹੀ ਵਿੱਚ ਪ੍ਰਭੂ ਤੱਕ ਪਹੁੰਚਣਾ ਹੈ। ਭਾਈ ਸਾਹਿਬ ਕਹਿੰਦੇ ਮੁਕਤ ਹੈ, ਵਾਟ ਵਟਾਊ ਰਾਤ ਸਰਾਈ ਵਸਿਆ, ਭਾਈ ਗੁਰਦਾਸ ਦੀ ਪੌੜੀ ਹੈ, ਉੱਠ ਚੱਲਿਆ ਪ੍ਰਭਾਤ ਮਾਰਗ ਦੱਸਿਆ, ਮੂਵੈ ਨਾ ਪੁੱਛੈ ਜ਼ਾਤ, ਵਿਵਾਹ ਨਾ ਹੱਸਿਆ, ਦਾਤਾਂ ਗਰੇ ਜੋ ਦਾਤ ਨਾ ਭੁੱਖਾ ਤਸਿਆ। ਕਦੀ ਉਲਾਮਾ ਨਹੀਂ ਦਿੰਦਾ ਜੇ ਪੇਟ ਭਰ ਕੇ ਨਹੀਂ ਦਿੱਤੀ, ਦਾਤਾਂ ਕਰੇ ਜੋ ਦਾਤ ਨਾ ਭੁੱਖਾ ਤਸਿਆ, ਗੁਰਮੁਖ ਸਿਮਰਨ ਵਾਤ ਕਮਲ ਵੀ ਗੱਸਿਆ। ਉਹ ਹਰ ਮੁਸੀਬਤ ਵਿੱਚ ਇਸ ਤਰ੍ਹਾਂ ਖਿੜਿਆ ਰਿਹਾ ਜਿਵੇਂ ਕਮਲ ਦਾ ਫੁੱਲ ਖਿੜਿਆ ਰਹਿੰਦਾ। ਮੇਰੀ ਬੇਨਤੀ ਉਹ ਹੈ ਮੁਕਤਾ, ਜੇ ਘੱਟ ਸਿਮਰਨ ਰਾਮ ਕੋ ਸੋ ਨਰ ਮੁਕਤਾ ਜਾਨ। ਅੱਗੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਰੱਬ ਦੇ ਦਰਸ਼ਨ ਪਾਣੇ ਨੇ, ਤੇਹ ਨਰ ਉਸ ਮੁਕਤੇ ਮਨੁੱਖ ਵਿੱਚ, ਤੇ ਨਰ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ। ਮੇਰੀ ਇਸ ਗੱਲ ਨੂੰ ਸੱਚ ਮੰਨ, ਉਸ ਸਰੀਰ ਵਿੱਚ ਅਤੇ ਪਰਮਾਤਮਾ ਵਿੱਚ ਅੰਤਰ ਨਹੀਂ। ਇੱਥੇ ਮੈਂ ਹੋਰ ਬੇਨਤੀ ਕਰਨੀ, ਅੱਜ ਦੇਖੋ ਇੰਨੀ ਸੰਕੀਰਨਤਾ ਕੱਟੜਤਾ ਨਾ ਵਰਤੋ ਪਲੀਜ਼।
ਜੇ ਤੁਸੀਂ ਮੇਰਾ ਖਿਆਲ 100 ਬੰਦਾ 99 ਬੰਦੇ ਪਖੰਡੀ ਨੇ ਨਾ, ਪਲੀਜ਼ ਬੇਨਤੀ ਕਰਿਓ, ਬੇਨਤੀ ਹੈ, ਇੱਕ ਕਿਤੇ ਨਾ ਕਿਤੇ ਭਗਤੀ ਵਾਲਾ ਜ਼ਰੂਰ ਬੈਠਾ ਹੈ। ਜਿਹੋ ਜੀ ਬਿਰਤੀ ਲੈ ਕੇ ਸੰਸਾਰ ਚੱਲੋਗੇ ਗੁਰਮੁਖੋ, ਯਾਦ ਰੱਖਿਓ ਉਹੋ ਜਿਹੇ ਲੋਕਾਂ ਦੇ ਮੇਲ ਹੋਣਗੇ। ਮੈਂ ਬੇਨਤੀ ਕੀਤੀ ਸੀ ਤੁਸੀਂ ਇੰਡੀਆ ਤੋਂ ਅਫੀਮਚੀ ਨੂੰ ਕਨੇਡਾ ਲੈ ਆਓ, ਤੁਸੀਂ ਨਿਤਨੇਮ ਕਰਦੇ ਹੋ, ਬਾਣੀ ਪੜ੍ਹਦੇ ਹੋ, ਗੁਰਦੁਆਰੇ ਜਾਂਦੇ ਹੋ, ਤੁਸੀਂ ਕਹਿਣਾ ਸਾਡਾ ਮਹੱਲਾ ਕੋਈ ਵੀ ਨਹੀਂ ਫੀਮ ਖਾਂਦਾ, ਉਹ ਦੂਜੇ ਦਿਨ ਹੀ ਤੁਹਾਨੂੰ ਬੰਦਾ ਲੱਭ ਕੇ ਦੱਸ ਦੇਗਾ ਗੋਰਾ ਲੱਭ ਗਿਆ ਇੱਕ ਖਾਣ ਵਾਲਾ, ਉਹਨੂੰ ਪਤਾ ਲੱਗ ਜਾਂਦਾ। ਭਾਈ ਸਾਹਿਬ ਕਹਿੰਦੇ ਨੇ ਵਿਕਾਰੀਆਂ ਨੂੰ ਵਿਕਾਰੀ ਮਿਲਦੇ ਆ, ਜਵਾਰੀਆਂ ਨੂੰ ਜਵਾਰੀ ਮਿਲਦੇ ਆ, ਵਿਵਚਾਰੀਆਂ ਨੂੰ ਵਿਵਚਾਰੀ ਮਿਲਦੇ ਆ, ਨਾਮ 'ਚ ਭਿੱਜੀਆਂ ਹੋਈਆਂ ਰੂਹਾਂ ਉਹਨੂੰ ਨਾਮ ਖੁਮਾਰੀਆਂ ਵਾਲੇ ਮਿਲਦੇ ਆ। ਜੀਵਤੇ ਕੋ ਜੀਵਤਾ ਮਿਲੇ, ਮੂਵੇ ਕੋ ਮੂਵਾ, ਉੜਤੇ ਕੋ ਉੜਤਾ ਮਿਲੇ, ਮਰੇ ਨੂੰ ਮਰਾ ਹੀ ਮਿਲੇਗਾ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਖੈਣ ਜ਼ਰੂਰ, ਉਸ ਇਨਸਾਨ ਵਿੱਚ ਅਤੇ ਪਰਮਾਤਮਾ ਵਿੱਚ ਕੋਈ ਅੰਤਰ ਨਹੀਂ। ਮੈਂ 4 ਕੁ ਸ਼ਬਦ ਲੈਣੇ ਨੇ। ਉਦਨ ਸੀ ਖਰ ਜਨ ਜੋ ਪ੍ਰਾਣੀ ਨਿਸ ਦਿਨ ਭਜੈ, ਰੂਪ ਰਾਮ ਤੇ ਜਾਨ, ਖਰ ਜਨ ਖਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਅੱਜ ਹੈ ਤੇ ਨਰ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਸਲੋਕ ਦੋਨੋਂ ਇੱਕੋ ਨੇ। ਇੱਕ ਸ਼ਬਦ ਹੁੰਦਾ ਗੁਰੂ ਗ੍ਰੰਥ ਸਾਹਿਬ 'ਚ ਭਗਤ, ਇੱਕ ਸ਼ਬਦ ਹੁੰਦਾ ਸੰਤ, ਇੱਕ ਸ਼ਬਦ ਹੁੰਦਾ ਸਿੱਖ, ਇੱਕ ਸ਼ਬਦ ਹੁੰਦਾ ਸੇਵਕ, ਇੱਕ ਸ਼ਬਦ ਹੁੰਦਾ ਹਰ ਜਨ, ਇੱਕ ਸ਼ਬਦ ਅਸੀਂ ਗੁਰੂ ਜੀ ਦਾ ਦਿੱਤਾ ਪੜ੍ਹਦੇ ਹਾਂ ਖਾਲਸਾ। ਇਹਨਾਂ 4-5 ਸ਼ਬਦਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਰੋਸ਼ਨੀ 'ਚ ਦੇਖੋਗੇ, ਬੰਦਗੀ ਕਰਨ ਵਾਲਾ ਚਲਾਣੇ ਤੋਂ ਪਹਿਲਾਂ ਅਭੇਦ ਹੋ ਜਾਂਦਾ ਹੈ। ਪਰ ਸਿੱਖੀ ਦੀ ਇੱਕ ਆਈ ਵਿਲੱਖਣਤਾ ਹੈ, ਅਭੇਦ ਹੋਇਆ ਵੀ ਤਰਲੇ ਮਾਰਦਾ ਤੂੰ ਕਿਰਪਾ ਕਰ ਦੇ। ਆਪ ਨੂੰ ਪਤਾ ਗੁਰੂ ਗ੍ਰੰਥ ਸਾਹਿਬ 'ਚ ਭਗਤ ਰਵਿਦਾਸ ਸਾਹਿਬ ਦਾ ਪਹਿਲਾ ਸ਼ਬਦ ਅਭੇਦਤਾ ਦਾ ਹੈ ਸ੍ਰੀ ਰਾਗ 'ਚ, ਤੋਹੀ ਮੋਹੀ ਮੋਹੀ ਤੋਹੀ ਤੇ ਨਰ ਹਰ ਅੰਤਰ ਨਹੀਂ। ਉਹ ਆਪਣਾ ਤਜਰਬਾ, ਤੋਹੀ ਦਰ ਤੇ ਤੂੰ, ਮੋਹੀ ਦਰ ਤੇ ਮੈਂ, ਤੇਰੇ ਤੇ ਮੇਰੇ ਵਿੱਚ, ਮੇਰੇ ਤੇ ਤੇਰੇ ਵਿੱਚ ਕੋਈ ਫਰਕ ਨਹੀਂ। ਭਗਤ ਜੀ ਤੁਸੀਂ ਤਾਂ ਚਮੜਾ ਕੱਢਦੇ ਹੋ। ਕਹਿਣ ਲੱਗੇ ਬਸ ਫਰਕ ਇੰਨਾ ਕੁ ਵੇ ਜਿਵੇਂ ਸੋਨੇ ਦੀ ਡਲੀ ਅਤੇ ਸੋਨੇ ਦਾ ਗਹਿਣਾ, ਜਿਵੇਂ ਸਮੁੰਦਰ ਦਾ ਪਾਣੀ ਅਤੇ ਸਮੁੰਦਰ ਦੀਆਂ ਲਹਿਰਾਂ, ਪਰ ਆਪਾਂ ਇੱਕੋ ਹੀ ਹਾਂ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਣਿਕ ਕਟਿਕ ਜਲ ਤਰੰਗ ਜੈਸਾ। ਕਣਿਕ ਸੋਨਾ, ਕਟਕ ਦਰ ਅਤੇ ਕੜੇ ਚੂੜੀਆਂ, ਸੋਨੇ ਦਾ ਕੜਾ ਅਤੇ ਸੋਨਾ, ਅਤੇ ਦੂਜਾ ਸ਼ਬਦ ਵਰਤਿਆ ਜਲ ਤਰੰਗ ਜੈਸਾ, ਜਿਵੇਂ ਸਮੁੰਦਰ ਦਾ ਪਾਣੀ ਅਤੇ ਸਮੁੰਦਰ, ਜਿਵੇਂ ਸੋਨੇ ਦੀ ਅੰਸ਼ ਉਸ ਤਰ੍ਹਾਂ ਬ੍ਰਹਮ ਗਿਆਨੀ ਦੀ ਅੰਸ਼ ਹੈ ਪਰਮਾਤਮਾ ਦੀ। ਇੱਕ ਸ਼ਬਦ ਅਸੀਂ ਕਬੀਰ ਜੀ ਦਾ ਪੜ੍ਹਿਆ ਸੀ, ਬੜੀ ਉੱਚਤਾ ਦਾ। ਉਸ ਦਿਨ ਮਰਜ ਕੀਤੀ ਉਹਨਾਂ ਦੇ ਅਨੁਭਵੀ ਬਚਨ ਨੇ, ਅਬ ਚੋ ਜਾਏ ਚੜ੍ਹੇ ਸਿੰਘਾਸਨ, ਉਹ ਪਰਮਾਤਮਾ ਰੂਪ ਨਹੀਂ ਹੋਏ। ਅਬ ਤੋ ਜਾਏ ਚੜ੍ਹੇ ਸਿੰਘਾਸਨ, ਮਿਲੇ ਹੈ ਸਾਰੰਗ ਪਾਨੀ ਰਾਮ ਕਬੀਰਾ, ਏਕ ਭੈ ਹੈ ਕੋ ਨਾ ਸਕੈ ਪਛਾਨੀ। ਆਓ ਸ਼ਬਦਾਂ ਮਿਲਾਈਏ ਥੋੜ੍ਹਾ ਜਿਹਾ। ਸ਼ਬਦ ਮੈਂ ਵਰਤਿਆ ਸੰਤ, ਗੁਰੂ ਗ੍ਰੰਥ ਸਾਹਿਬ ਸੰਤ ਰੱਬ ਨੂੰ ਵੀ ਕਹਿੰਦਾ ਹੈ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸੱਚੀ ਸਰਕਾਰ ਦਾ ਸ਼ਬਦ ਸੰਤ ਗੁਰੂ ਨੂੰ ਵੀ ਕਹਿੰਦਾ ਹੈ। ਮੈਂ ਬੇਨਤੀ ਕਰਾਂਗਾ, ਗੁਰੂ ਗ੍ਰੰਥ ਸਾਹਿਬ ਸੰਤ ਕਮਾਈ ਵਾਲੇ ਨੂੰ ਵੀ ਕਹਿੰਦਾ ਹੈ। ਕਬੀਰ ਸਾਹਿਬ ਨੇ ਆਪਣੇ ਲਈ ਇੱਕ ਸ਼ਬਦ ਵਰਤਿਆ, ਕਿਆ ਅਪਰਾਧ ਸੰਤ ਹੈ ਕੀਨਾ, ਬਾਂਧ ਪੋਟ ਕੁੰਚਰ ਕੋ ਦੀਨਾ। ਪਰ ਪੰਚੀ ਪਖੰਡੀ ਨਹੀਂ, ਭਗਤ ਰਵਿਦਾਸ ਸਾਹਿਬ ਦਾ ਰਾਗ ਆਸਾ ਸ਼ਬਦ ਹੈ। ਉਹ ਸ਼ਬਦ ਸ਼ੁਰੂ ਹੁੰਦਾ ਸੰਤ ਤੁਜੀ ਤਨ ਸੰਗਤ ਪ੍ਰਾਨ, ਸਤਿਗੁਰ ਗਿਆਨ ਜਾਣੇ ਸੰਤ ਦੇਵਾ ਦੇਵ। ਮੈਂ ਸਿਰਫ 4 ਤੁਕਾਂ ਪੜ੍ਹਾਂਗਾ, ਜ਼ਿਆਦਾ ਨਹੀਂ, ਸਾਰਾ ਸ਼ਬਦ ਨਹੀਂ ਪੜ੍ਹਾਂਗਾ। ਸੰਤ ਤੁਜੀ ਤਨ, ਪਰਮਾਤਮਾ ਜਿਹੜੇ ਇਬਾਦਤ ਵਾਲੇ ਨੇ, ਸੱਚ ਇਹ ਵੇ ਕਿ ਤੇਰਾ ਤਨ ਉਹ ਹੀ ਨੇ ਜਿੱਥੇ ਉਹਨਾਂ ਦਾ ਇਕੱਠ ਹੋ ਕੇ ਤੇਰੀ ਸਿਫਤ ਕਰਦੇ ਨੇ, ਤੇਰੇ ਪ੍ਰਾਣ ਤਾਂ ਉਹ ਸੰਗਤ ਵੀ ਚੱਲਦੇ ਨੇ ਜਿੱਥੇ ਸੰਤ ਜਨ ਬੈਠ ਕੇ ਇਬਾਦਤ ਕਰਦੇ ਨੇ। ਪ੍ਰੋਫੈਸਰ ਸਾਹਿਬ ਸਿੰਘ ਨੇ ਵੀ ਅਰਥ ਹੀ ਕੀਤੇ ਨੇ, ਸੰਤ ਤੁਜੀ ਤਨ ਸੰਗਤ ਪ੍ਰਾਣ, ਸਤਿਗੁਰ ਗਿਆਨ ਜਾਣੈ ਸੰਤ ਦੇਵਾ ਦੇਵ। ਸੰਤ ਚੀ ਸੰਗਤ ਸੰਤ ਕਥਾ ਰਸ, ਸੰਤ ਪ੍ਰੇਮ ਮਾਝੈ ਦੀਜੈ ਦੀਵਾ ਦੇਵ। ਉਹਦੇ ਅਖੀਰ 'ਚ ਰਵਿਦਾਸ ਭਣੈ ਜੋ ਜਾਣੈ, ਭਣੈ ਦਾ ਅਰਥ ਬੋਲਦਾ, ਜਿਹੜਾ ਇਸ ਗੱਲ ਨੂੰ ਜਾਣੇਗਾ ਸੋ ਜਾਣ
ਉਹ ਹੀ ਸੂਝਵਾਨ ਹੈ। ਸੰਤ ਅਨੰਤ ਹੈ, ਅੰਤਰ ਨਾ ਹੀ ਸੰਤ ਵਿੱਚ ਅਤੇ ਅਨੰਤ ਵਿੱਚ ਕੋਈ ਅੰਤਰ ਨਹੀਂ। ਮੈਂ ਤਾਂ ਬੇਨਤੀ ਕੀਤੀ ਜਿਹੜਾ ਉਸ ਅਵਸਥਾ ਨੂੰ ਪਹੁੰਚ ਗਿਆ, ਸੰਤ ਅਨੰਤ ਹੈ ਅੰਤਰ ਨਾ ਹੀ ਸੰਤ ਅਤੇ ਅਨੰਤ ਏਕ ਹੈ। ਪਰ ਇਹ ਗੱਲ ਸੱਚ ਹੈ, ਇਸ ਤੋਂ ਕੋਈ ਇਨਕਾਰ ਨਹੀਂ ਮੈਂ ਕਰਾਂਗਾ। ਚੰਗੇ ਲਫਜ਼ਾਂ ਦੇ ਥੱਲੇ ਵਿਵਿਚਾਰੀ ਬੰਦੇ ਆਪਣਾ ਨਾਮ ਪ੍ਰਚਾਰੀ ਜਾਂਦੇ, ਸ਼ਬਦ ਚੰਗੇ ਆ। ਹੁਣ ਭਗਤ ਲਫਜ਼ ਆਉਂਦਾ, ਆਪ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਦੇ ਹੋ ਅਤੇ ਇੱਕ ਬਚਨ ਆਉਂਦਾ ਜੀ, ਗੁਰੂ ਗ੍ਰੰਥ ਧਿਆਨ ਦਿਆ ਜੀ ਮੇਰੇ ਵੱਲ, ਬੱਚਿਓ ਜਾਂ ਤਾਂ ਬਹਿ ਜਾਓ ਅਤੇ ਜਾਂ ਉੱਠ ਜਾਓ। ਗੁਰੂ ਸਾਹਿਬ ਜੀ ਦੀ ਪਵਿੱਤਰ ਬਾਣੀ 'ਚ ਇੱਕ ਸ਼ਬਦ ਆਉਂਦਾ ਹੈ ਕਿ ਦਾਸ ਅਨਿਨ ਮੇਰੋ ਨਿਜ ਰੂਪ, ਕਿ ਮੇਰਾ ਦਾਸ ਮੇਰਾ ਆਪਣਾ ਰੂਪ ਹੈ। ਗੁਰਮੁਖੋ ਸੁਣਿਓ ਮੇਰੇ ਵੱਲ ਧਿਆਨ ਦਿਆ ਜੀ ਪਲੀਜ਼, ਮੇਰਾ ਦਾਸ ਮੇਰਾ ਆਪਣਾ ਰੂਪ ਹੈ। ਦਰਸ਼ਨ ਨਿਮਖ ਤਾਪ ਤ੍ਰਈ ਮੋਚਨ, ਪਰਸਤ ਮੁਕਤ ਕਰਤ ਗ੍ਰਹਿ ਕੂਪ, ਜਿਹੜਾ ਮੇਰੇ ਦਾਸ ਦੇ ਇੱਕ ਵਾਰੀ ਦਰਸ਼ਨ ਕਰੇਗਾ ਉਹਦੇ ਤਿੰਨੇ ਤਾਪ ਦੂਰ ਹੋ ਜਾਣਗੇ। ਹੁਣ ਉੱਥੇ ਭਗਤ ਅਤੇ ਭਗਵੰਤ ਇੱਕ ਨੇ, ਸੰਤ ਅਤੇ ਅਨੰਤ, ਭਗਤ ਅਤੇ ਭਗਵੰਤ। ਅਗਲਾ ਸ਼ਬਦ ਆਇਆ ਸੇਵਕ, ਉਸ ਦਿਨ ਅਸੀਂ ਪੜ੍ਹਿਆ ਸੀ, ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਾ, ਭੇਦ ਨਾ ਜਾਣੋ ਮੂਲ ਸਾਈਂ ਜਿਹਾ। ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ, ਤੇ ਨਰ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ, ਭੇਦ ਨਾ ਜਾਣੋ ਮਾਨਸ ਦੇਹਾ, ਜੋ ਜਲ ਤਰੰਗ ਉੱਠੈ ਬਹੁ ਭਾਂਤੀ ਪਿਰ ਸਲਲ ਹੈ, ਸਲਲ ਸਮੈਂ ਸਲਲ ਦਰਥ ਤਰੰਗ ਹੈ। ਕਹਿੰਦੇ ਨੇ ਸੰਤ ਜਨ ਸੇਵਕ ਇਸ ਤਰ੍ਹਾਂ ਕਿ ਜਿਵੇਂ ਸਮੁੰਦਰ ਵਿੱਚੋਂ ਪਾਣੀ ਦੀ ਲਹਿਰ ਉੱਠੀ ਹੈ। ਉਸ ਤੋਂ ਅੱਗੇ ਸ਼ਬਦ ਆ ਗਿਆ ਹਰ ਜਨ, ਅਸੀਂ ਉਸ ਦਿਨ ਪੜ੍ਹਿਆ ਸੀ, ਹਰ ਜਨ ਹਰ ਅੰਤਰ ਨਹੀਂ, ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੀਂ, ਜਲ ਤੇ ਉਪਜ ਤਰੰਗ, ਜੋ ਜਲ ਹੀ ਬਿਖੈ ਸਮਾਏ ਸਿੱਖ ਹੈ। ਗੁਰੂ ਸਿੱਖ, ਸਿੱਖ ਗੁਰੂ। ਸੁਣੋ ਇਸ ਬੇਨਤੀ ਨੂੰ, ਅੱਜ ਵੀ ਮੈਂ ਬੇਨਤੀ ਕਰਾਂਗਾ, ਨਿੱਜੀ ਤੌਰ 'ਤੇ ਕੋਈ ਸਿੱਖ ਗੁਰੂ ਦੀ ਪਦਵੀ ਨੂੰ ਨਹੀਂ ਪਹੁੰਚੇਗਾ। ਗੁਰੂ ਗ੍ਰੰਥ ਸਾਹਿਬ ਹੈ, ਪਰ ਆਤਮਕ ਤੌਰ 'ਤੇ ਸਿੱਖ ਇੱਕ ਦਿਨ ਸਫ਼ਰ ਕਰਦਾ ਕਰਦਾ ਗੁਰੂ ਗੋਬਿੰਦ ਸਿੰਘ ਦੇ ਵਿੱਚ ਅਭੇਦ ਹੋ ਜਾਏਗਾ। ਹਜ਼ੂਰ ਨੇ ਸ਼ਬਦ ਵਰਤਿਆ ਸਿੱਖ ਗੁਰੂ, ਗੁਰੂ ਸਿੱਖ, ਅਸੀਂ ਇਹ ਸ਼ਬਦ ਪੜ੍ਹ ਰਹੇ ਹਾਂ। ਬਾਬਾ ਲਹਿਣਾ ਜੀ, ਸੁਣਿਓ ਇਸ ਗੱਲ ਨੂੰ, ਇੱਕ ਦੇਵੀ ਪੂਜਕ ਆਏ, 28 ਸਾਲ ਦੀ ਉਮਰ 'ਚ ਆਏ, ਗੁਰੂ ਅਮਰਦਾਸ 60 ਸਾਲ ਦੀ ਉਮਰ 'ਚ ਆਏ, 20 ਸਾਲ 40 ਤੋਂ 60 ਤੱਕ 20 ਸਾਲ ਦੋ ਦਹਾਕੇ ਤੀਰਥ ਨਹਾਉਂਦੇ ਰਹੇ। ਪਰ ਜਿਸ ਦਿਨ ਗੁਰੂ ਅੰਗਦ ਸਾਹਿਬ ਅਤੇ ਗੁਰੂ ਨਾਨਕ ਸਾਹਿਬ ਨੇ ਕਿਰਪਾ ਕੀਤੀ, ਆਪਣੇ ਤੋਂ 35 ਸਾਲ ਛੋਟਾ ਗੁਰੂ ਨਾਨਕ ਸਾਹਿਬ ਨੇ ਸੀਨੇ ਨਾਲ ਲਾ ਕੇ ਕਿਹਾ, ਤੂੰ ਅੱਜ ਤੋਂ ਬਾਅਦ ਅੰਗਦ ਹੈ। ਹੁਣ ਉਹ ਪੜ੍ਹਿਓ ਸ਼ਬਦ, ਜੋਤ ਸਮਾਣੀ ਜੋਤ ਮਾਹੇ, ਆਪ ਆਪੈ ਸੇਤੀ ਮਿਕਿਉਨ। ਮਿਕਣ ਦਾ ਅਰਥ ਹੁੰਦਾ ਚੁਣਨਾ, ਕਹਿੰਦੇ ਨੇ ਸਾਰਿਆਂ 'ਚ ਚੁਣ ਲਿਆ, ਆਪਣੇ ਬਰਾਬਰ ਬਣਾ ਲਿਆ। ਆਪ ਆਪੈ ਸੇਤੀ ਮਿਕਿਉਨ, ਸਿੱਖਾਂ ਪੁੱਤਰਾਂ ਕੋ ਕਹਿ ਸਭ ਉਮਤ, ਵੇਖੋ ਜੇ ਕਿਉਂ ਜਾਂ ਸੁਦੋਸ਼, ਤਾਂ ਲਹਿਣਾ ਟੇਕਿਓ। ਅਭੇਦਤਾ ਹੋਈ ਨਹੀਂ, ਗੁਰੂ ਅਮਰਦਾਸ ਦੀ ਭੇਦਤਾ ਨਹੀਂ। ਲੈਣੇ ਪਾਈ ਨਾਨਕੋ ਦੇਣੀ ਅਮਰਦਾਸ ਕਰ ਆਈ, ਗੁਰ ਬੈਠਾ ਅਮਰ ਸਰੂਪ ਹੋਏ, ਗੁਰਮੁਖ ਪਾਈ ਦਾ ਦੇ ਲਾਹੀ। ਮਸਕੀਨ ਸਾਹਿਬ ਨੇ ਇੱਕ ਵਾਰ ਰੋ ਸਟਰੀਟ, ਬੜੀ ਪੁਰਾਣੀ ਗੱਲ, ਕਥਾ ਕਰਦੇ ਗੱਲ ਕਹੀ ਸੀ, ਉਹ ਦੇਸ਼ ਵਿੱਚ ਵੀ ਇਹਨੂੰ ਰਿਪੀਟ ਕਰਦੇ ਰਹੇ। ਕਈਆਂ ਦੇ ਮਨ 'ਚ ਨਹੀਂ ਵੀ ਇਹ ਕਿਵੇਂ ਅੰਦਰ ਚਲਾ ਜਾਂਦਾ। ਵਾਹਿਗੁਰੂ ਜੀ, ਇਹ ਜਿਹੜਾ ਸ਼ਬਦ ਗੁਰੂ ਗ੍ਰੰਥ ਸਾਹਿਬ 'ਚ ਨਾ, ਜਦੋਂ ਕਿ ਉਹਨੂੰ ਜਪਦਾ, ਉਹ ਸਿੱਖ ਦੇ ਹਿਰਦੇ ਵੀ ਚਲਾ ਜਾਂਦਾ, ਸਿੱਖ ਦੇ ਅੰਦਰ ਵਰਤਦਾ ਸ਼ਬਦ। ਫਿਰ ਜਦੋਂ ਸਿੱਖ ਵੀ ਸ਼ਬਦ ਵਰਤਦਾ, ਉਹ ਜਦੋਂ ਲੰਘਦਾ ਸੱਚੀ ਮੁੱਚੀ, ਸਿੱਖ ਖੁਦ ਗੁਰਦੁਆਰਾ ਬਣ ਜਾਂਦਾ ਹੈ। ਧਨ ਧਨ ਸੁਹਾਵਾ, ਸੋ ਸਰੀਰ ਥਾਨਕ ਹੈ, ਜਿੱਥੇ ਮੇਰਾ ਗੁਰ ਧਰ ਹੈ ਵਿਖਾ। ਉਹਨੇ ਇੱਕ ਸ਼ਬਦ ਕਿਹਾ ਸੀ, ਡਾਕਟਰ ਅੱਖਾਂ ਇੱਕ ਦੂਜੇ ਦੀਆਂ ਬਦਲ ਸਕਦੇ ਆ, ਕਿਡਨੀ ਬਦਲ ਸਕਦੇ ਆ, ਖੂਨ ਇੱਕ ਸਰੀਰ ਦਾ ਦੂਜੇ ਚਲਾ ਜਾਂਦਾ, ਪਰ ਪਰਮਾਰਥ ਐਸਾ ਹੈ, ਜੋਤ ਦੂਜੇ ਵਿੱਚ ਲੀਨ ਹੋ ਜਾਂਦੀ ਹੈ, ਸਮਾ ਜਾਂਦੀ ਹੈ। ਗੁਰੂ ਸਾਹਿਬ ਨੇ ਸਿੱਖ ਲਈ ਕਿਹਾ, ਖਾਲਸੇ ਲਈ ਵੀ ਸ਼ਬਦ ਵਰਤਿਆ, ਆਤਮ ਰਸ ਜੇ ਜਾਨਕੀ, ਸੋ ਹੈ ਖਾਲਸ ਦੇਵ, ਪ੍ਰਭ ਮੈਂ ਮੋਹ ਮੈਂ ਤਾਸ ਮੈਂ,
ਰੰਚਕ ਨਾਹੀਂ ਭੇਦ, ਅਭੇਦਤਾ ਹੋ ਗਈ। ਗੁਰੂ ਸਾਹਿਬ ਕਹਿੰਦੇ ਆ ਬਚਨ ਇੱਕ ਹੁੰਦਾ, ਖਾਉਂ ਖਾਲਸੇ ਕਾ ਖਾਲਸਾ ਮੇਰੋ, ਅਭੇਦਤਾ ਕਿਵੇਂ ਓਤ ਪੋਤ ਸਾਗਰ ਫੁੰਦੇਰੋ। ਸੱਚ ਇਹ ਵੇ ਕਿ ਗੁਰੂ ਗੋਬਿੰਦ ਸਿੰਘ ਸੱਚਾ ਪਾਤਸ਼ਾਹ ਅੱਜ ਵੀ ਉਸ ਸਿੱਖ ਦੇ ਵਿੱਚ ਪ੍ਰਗਟ ਹੋ ਜਾਂਦਾ ਹੈ ਜਿਹੜਾ ਸਿੱਖ ਸ਼ਬਦ ਦੀ ਕਮਾਈ ਕਰਦਾ ਹੈ ਅਤੇ ਰਹਿਤ ਨੂੰ ਧਾਰਨ ਕਰਦਾ ਹੈ। ਭਾਈ ਨੰਦ ਲਾਲ ਜੀ ਨੂੰ ਇਹ ਬਚਨ ਮਹਾਰਾਜ ਜੀ ਨੇ ਹਜ਼ੂਰ ਸਾਹਿਬ ਕਹੇ, ਭਾਈ ਸਾਹਿਬ ਉੱਥੋਂ ਤਾਂ ਗਏ ਮਹਾਰਾਜ ਜੀ ਨਾਲ ਅਤੇ ਜਦੋਂ ਪੁੱਛਿਆ ਮਹਾਰਾਜ ਤੁਹਾਡੇ ਰੂਪ, ਕਹਿੰਦੇ ਨੇ ਇੱਕ ਤਾਂ ਨਿਰਗੁਣ ਹੈ ਨਾ ਗੁਰੂ ਦਾ ਰੂਪ, ਇੱਕ ਗੁਰੂ ਸ਼ਬਦ ਹੈ, ਤੀਜਾ ਜਿਹੜਾ ਸਿੱਖ ਬਾਣੀ ਪੜ੍ਹਦਾ ਮੇਰਾ ਰੂਪ ਹੈ, ਤੀਸਰ ਰੂਪ ਸਿੱਖ ਹੈ ਮੋਰ ਗੁਰਬਾਣੀ ਰਤ ਨਿਸ ਅਰਪੋਰ। ਮਹਾਰਾਜ ਕਹਿੰਦੇ ਜੇ ਘੱਟ ਸਿਮਰਨ ਰਾਮ ਕੋ ਸੋ ਨਰ ਮੁਕਤਾ ਜਾਨ, ਤੇ ਨਰ ਹਰ ਅੰਤਰ ਨਕੀ ਨਾਨਕ ਸਾਚੀ ਮਾਨ। ਕਹਿੰਦੇ ਮੇਰੀ ਇਸ ਗੱਲ ਨੂੰ ਸੱਚ ਜਾਣ ਉਹ ਅਭੇਦ ਹੈ। ਅਗਲਾ ਸਲੋਕ ਹੈ ਜੀ, ਏਕ ਭਗਤ, ਏਕ ਭਗਤ ਭਗਵਾਨ ਜੇ ਪ੍ਰਾਣੀ ਕੈ ਨਾਹੇ ਮਨ। ਪਹਿਲਾ ਅੱਖਰੀ ਅਰਥ ਏਕ ਦੇ ਅਰਥ ਕਰਾਂਗੇ ਏਕੋ ਓੰਕਾਰ, ਏਕ ਦੇ ਅਰਥ ਭਗਵਾਨ ਨਾਲ ਜੋੜ ਲਈਏ, ਏਕ ਭਗਵਾਨ ਅਨਵੈ ਅਰਥ ਹੁੰਦੇ ਨੇ ਜੀ, ਇਹ ਪੁਰਾਣੇ ਟਕਸਾਲ ਨਾਲ ਸੰਬੰਧਿਤ, ਇਹ ਪਤਾ ਹੋਣਾ ਸੰਪਰਦਾਇਆਂ ਨੂੰ ਪਤਾ ਅਨਵੈ ਅਰਥ ਕੀ ਹੁੰਦੇ ਨੇ। ਉਦਾਹਰਣ ਦੇਣਾ ਮੈਂ, ਰਾਖੋ ਕੰਧ ਉਸਾਰੋ ਨੀਵਾਂ, ਸਾਢੇ ਤੀਨ ਹਾਥ ਤੇਰੀ ਸੀਮਾ, ਭਗਤ ਰਵਿਦਾਸ ਜੀ ਸੋਰਠ। ਹੁਣ ਆਪਾਂ ਕਦੀ ਇਹ ਕਹਿੰਦੇ ਹਾਂ ਅੱਜ ਅਸੀਂ ਇਹ ਨੀਂਹ ਉਸਾਰਨ ਲੱਗੇ ਹਾਂ, ਅਸੀਂ ਕਹਿੰਦੇ ਹਾਂ ਨੀਂਹ ਰੱਖਣ ਲੱਗੇ ਉੱਤੇ ਕੰਧ ਉਸਾਰਾਂਗੇ, ਪਰ ਇੱਥੇ ਤਾਂ ਉਲਟ ਸ਼ਬਦ ਕਹਿ ਦਿੱਤਾ, ਰਾਖੋ ਕੰਧ ਉਸਾਰੋ ਨੀਵਾਂ। ਫਿਰ ਇਹਦੇ ਅਨਵੇਂ ਅਰਥ ਹੁੰਦੇ ਆ, ਇਹ ਇਹ ਕਵਿਤਾ 'ਚ ਇਹ ਗੱਲ ਚੱਲ ਜਾਂਦੀ ਹੈ, ਇਹ ਨਾ ਕੋਈ ਭੁਲੇਖੇ 'ਚ ਰਹਿ ਜੇ ਮਹਾਰਾਜ ਇਹ ਤਾਂ ਕਿਸ ਤਰ੍ਹਾਂ ਲਿਖ ਦਿੱਤਾ, ਨਹੀਂ ਅਨਵੇਂ ਅਰਥ ਹੋਣਗੇ ਕਿ ਰਾਖੋ ਨੀਵਾਂ ਕੰਧ ਉਸਾਰੋ, ਅਨਵੇਂ ਅਰਥ ਨੇ। ਹੁਣ ਏਕ ਜਿਹੜਾ ਸ਼ਬਦ ਹੈ ਇਹ ਭਗਤ ਨਾਲ ਭਗਵਾਨ ਨਾਲ ਜੁੜਦਾ ਹੈ, ਏਕ ਭਗਤ ਭਗਵਾਨ, ਏਕ ਦਾ ਅਰਥ ਕਰਾਂਗੇ ਇੱਕ ਪ੍ਰੇਮਾ ਭਗਤੀ। ਹੁਣ ਇੱਥੇ ਆਪ ਨੂੰ ਪਤਾ ਹੈ ਇੱਥੇ ਭਗਤ ਦੇ ਤੱਤੇ ਨੂੰ ਸਿਹਾਰੀ ਲੱਗੀ ਹੈ, ਪੂਰੇ ਗੁਰੂ ਗ੍ਰੰਥ ਸਾਹਿਬ 'ਚ ਜਿੱਥੇ ਭਗਤ ਦੇ ਤੱਤੇ ਨੂੰ ਸਿਹਾਰੀ, ਹਿੰਦੀ 'ਚ ਛੋਟੀ ਕੀ ਮਾਤਰਾ ਹੈ, ਇਹਦੇ ਸਿੱਧੇ ਜਿਹੇ ਅਰਥ ਨੇ ਪਰਮਾਤਮਾ ਦੀ ਭਗਤੀ, ਇਹਦੇ ਅਰਥ ਭਗਤ ਨਹੀਂ ਹੋਣਗੇ, ਇਹ ਇਸਤਰੀ ਲਿੰਗ 'ਚ ਰੂਪ 'ਚ ਆਵੇਗਾ। ਤੇਰੀ ਭਗਤ, ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ, ਤੇਰੀ ਉੱਥੇ ਭਗਤ ਦੇ ਤੱਤੇ ਨੂੰ ਸਿਹਾਰੀ ਹੈ ਸੋ ਪੁਰਖ 'ਚ, ਤੇਰੇ ਭਗਤ, ਤੇਰੇ ਭਗਤ ਸਲਾਹਣ ਤੁਧ ਜੀ। ਹੁਣ ਬੰਦਾ ਕਦੀ ਸੋਚੇ ਵੀ ਭਗਤ ਇੱਕੋ ਸ਼ਬਦ ਅਤੇ ਤੇਰੀ ਅਤੇ ਤੇਰਾ ਕਿਉਂ ਬਣ ਗਏ, ਉੱਥੇ ਜਿਹੜਾ ਭਗਤ ਆਵੇਗਾ ਉਹ ਸਿਹਾਰੀ ਤੋਂ ਮੁਕਤ ਆਵੇਗਾ, ਤੇਰਾ ਉਹ ਇੱਕ ਵਚਨ ਵੀ ਆਉਂਦਾ, ਇਹ ਬਹੁ ਵਚਨ ਹੈ ਤੇਰੇ ਭਗਤ। ਹੁਣ ਇਹ ਜਿਹੜਾ ਸ਼ਬਦ ਹੈ ਭਗਤ, ਇਹਦਾ ਅਰਥ ਹੈ ਭਗਤੀ, ਪ੍ਰੇਮਾ ਭਗਤੀ। ਏਕ ਭਗਤ ਭਗਵਾਨ ਜੇ ਪ੍ਰਾਣੀ ਕੈ ਨਾਹੇ ਮਨ, ਇੱਕ ਪਰਮਾਤਮਾ ਦੀ ਪ੍ਰੇਮਾ ਭਗਤੀ ਜਿਸ ਪ੍ਰਾਣੀ ਦੇ, ਜਿਸ ਮਨੁੱਖ ਦੇ ਮਨ ਵਿੱਚ ਨਹੀਂ, ਮਨ ਦੇ ਨੰਨੇ ਨੂੰ ਫਿਰ ਸਿਹਾਰੀ ਲੱਗੀ ਹੈ ਮਨ ਵਿੱਚ, ਏਕ ਭਗਤ ਭਗਵਾਨ ਜੇ ਪ੍ਰਾਣੀ ਕੈ ਨਾਹੇ ਮਨ। ਇੱਥੇ ਝਿੜਕ ਲਾ ਦਿੱਤੀ ਮਹਾਰਾਜ ਨੇ ਮਾੜੀ ਜੀ, ਕਹਿਣਗੇ ਜੈਸੇ ਸੂਕਰ, ਸੂਕਰ ਦਾ ਅਰਥ ਸੂਰ, ਸਵਾਨ, ਸਵਾਨ ਦਾ ਅਰਥ ਕੁੱਤਾ, ਜੈਸੇ ਸੂਕਰ ਸਵਾਨ ਨਾਨਕ ਮਾਨੋ ਤਾਹੇ ਤਨ। ਬਸ ਆਹ ਫਰਕ ਜੇ ਦੋਨੋਂ ਸਲੋਕ ਇਕੱਠੇ ਰੱਖ ਲਓ, ਪਹਿਲਾ ਸਲੋਕ ਜਿਹੜਾ ਪੜ੍ਹਿਆ, ਜੇ ਘੱਟ ਸਿਮਰਨ ਰਾਮ ਕੋ ਸੋ ਨਰ ਮੁਕਤਾ ਜਾਨ, ਤੇ ਨਰ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ। ਅਤੇ ਜਿਹੜਾ ਭਗਤੀ ਤੋਂ ਵੀ ਹੋਣਾ ਉਹਨੂੰ ਗੁਰੂ ਤੇਗ ਬਹਾਦਰ ਕਹਿੰਦਾ ਇਨਸਾਨ ਨਹੀਂ, ਉਹਦੇ ਵਿੱਚ ਕੁੱਤੇ ਵਿੱਚ ਅਤੇ ਸੂਰ ਵਿੱਚ ਕੋਈ ਫਰਕ ਨਹੀਂ, ਤਾਂ ਉਹ ਤਨ ਸ਼ਬਦ ਵਰਤਿਆ। ਏਕ ਭਗਤ ਭਗਵਾਨ ਜੇ ਪ੍ਰਾਣੀ ਕੈ ਨਾਹੇ ਮਨ, ਜੈਸੇ ਸੂਕਰ ਸਵਾਨ ਨਾਨਕ ਮਾਨੋ ਤਾਂ ਇਹ ਤਨ। ਪਰ ਵਿਲੱਖਣਤਾ ਦੇਖੋ, ਅੱਗੇ ਸਲੋਕ ਮੈਂ ਕਰਤ ਕਰਨੇ ਨੇ, ਸਵਾਮੀ ਕੋ ਗ੍ਰਿਓ ਜੋ ਸਦਾ ਸਵਾਨ ਤਜਤ ਨਹੀਂ ਨਿਤ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਕਿੱਡੀ ਕਿਰਪਾ ਕਰਦੇ ਸਲੋਕਾ, ਤੁਸੀਂ ਇੱਕ ਪਾਸੇ ਸਵਾਨ ਅਤੇ ਸੂਕਰ ਕਿਹਾ, ਸੂਕਰ ਦਾ ਅਰਥ ਅਸੀਂ ਕਰ ਦਿੱਤਾ ਜੀ ਸੂਰ, ਸਵਾਨ ਦਾ ਅਰਥ ਕੁੱਤਾ। ਹੁਣ ਕੁੱਤੇ ਦਾ ਕੰਮ ਕੀ ਜੂੜ 'ਚ ਮੂੰਹ ਮਾਰਨਾ, ਅਤੇ ਸੂਰ ਦਾ ਕੰਮ ਹੈ ਗੰਦਗੀ ਤੁਰੇ ਫਿਰਨਾ। ਗੁਰੂ ਕਹਿੰਦੇ ਨੇ ਜਿਹੜਾ ਬੰਦਾ ਇਨਸਾਨੀ ਜਾਮਾ ਲੈ ਕੇ ਸਿਰਫ ਗੰਦਗੀ 'ਚ ਮੂੰਹ ਮਾਰਦਾ ਪਿਆ, ਭੱਖ ਅਪੱਖ ਖਾਈ ਜਾਂਦਾ, ਕਹਿਣ ਲੱਗੇ ਇਹ ਤਾਂ ਕੁੱਤਾ ਅਤੇ ਸੂਰ ਹੈ,
ਇੱਥੋਂ ਤੱਕ ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਸ਼ਬਦ ਆਇਆ, ਕਹਿਣ ਲੱਗੇ ਨਹੀਂ, ਭਗਤੀ ਤੋਂ ਵਿਖੂਣਾ ਅਕਿਰਤ ਕਣ ਬੰਦਾ, ਰੱਬ ਦੀਆਂ ਦਾਤਾਂ ਲੈ ਕੇ ਗੰਦ ਖਾਣ ਗੰਦ ਬੋਲਣ ਵਾਲਾ ਕੁੱਤਾ ਅਤੇ ਸੂਰ ਵੀ ਕਹਿੰਦੇ ਨੇ ਵਾਹਿਗੁਰੂ ਜੀ ਸਾਡੇ ਨਾਲ ਉਦਾਹਰਨਾਂ ਦਿਓ, ਅਸੀਂ ਇਹਦੇ ਨਾਲ ਥੋੜ੍ਹੇ ਜਿਹੇ ਚੰਗੇ ਜੇ। ਜਿਸ ਅੰਦਰ ਪਰਮਾਤਮਾ ਦੀ ਭਗਤੀ ਨਹੀਂ, ਆਪ ਨੂੰ ਪਤਾ ਮੈਂ ਅੱਗੇ ਕਲੀਅਰ ਕਰਾਂਗਾ, ਉਦਾਹਰਨ ਹਮੇਸ਼ਾ ਇੱਕ ਪਾਸਾ ਲੈਣੀ ਹੈ। ਹੁਣ ਅਸੀਂ ਇਹ ਨਹੀਂ ਕਹਾਂਗੇ ਮਹਾਰਾਜ ਉੱਤੇ ਸਲੋਕ ਤੁਸੀਂ ਕੁੱਤਾ ਕਿਹਾ, ਹੁਣ ਤੁਸੀਂ ਕਿਹਾ ਭਗਤੀ ਕੁੱਤੇ ਦੀ ਤਰ੍ਹਾਂ ਕਰੋ, ਉਹਦੇ 'ਚ ਉਹਦਾ ਗੁਣ, ਇਹ 'ਚ ਉਹਦਾ ਔਗਣ ਹੈ। ਕੁੱਤਾ ਇੱਕ ਬਿਰਤੀ ਹੈ ਅਸਲੀਅਤ, ਜਿਉਂ ਕੂਕਰ ਜੂਠਨ ਮੈਂ ਪਾਏ ਨਾਮ ਬਿਨਾ, ਜੋ ਪਹਿਰੇ ਖਾਏ ਜਿਉਂ ਕੂਕਰ ਜੂਠਨ ਮੈਂ ਪਾਏ। ਇੱਕ ਹੋਰ ਬੇਨਤੀ, ਲੱਭ ਕੁੱਤਾ ਕੂੜ ਚੂੜਾ, ਠੱਗ ਖਾਧਾ ਮੁਰਦਾਰ, ਦੁਆਰੇ ਦੁਆਰ ਸਵਾਨ ਜਿਉਂ ਡੋਲਤ, ਨਹਿ ਸੁਧ ਰਾਮ ਭਜਨ ਕੀ। ਇੱਕ ਬਸੰਤ ਰਾਗ ਜਦੋਂ ਸ਼ੁਰੂ ਹੁੰਦਾ ਅਤੇ ਜਿਹੜੇ ਕੀਰਤਨ ਦਰਬਾਰ ਸਾਹਿਬ ਸੁਣਦੇ ਆ ਉਹ ਰਾਗੀ ਸਿੰਘ ਇੱਕ ਸ਼ਬਦ ਤਕਰੀਬਨ ਮੇਰਾ ਖਿਆਲ ਦਿਨ 'ਚ 8-9 ਵਾਰੀ ਪੜ੍ਹਿਆ ਜਾਂਦਾ। ਉਹ ਸ਼ਬਦ ਹੈ ਸੁਰੈ ਕਿ ਜੈਸੀ ਤੇਰੀ ਚਾਲ, ਤੇਰੀ ਪੁੰਛ ਟੂ ਉੱਪਰ ਝਮਕ ਬਾਲ। ਉਹਦੇ ਵਿੱਚ ਹੈ ਚਾਕੀ ਚੱਟ ਹੈ ਚੂਨ ਖਾਏ, ਚਾਕੀ ਕਾ ਚੀਥਰਾ ਕਹਾਂ ਲੈ ਜਾਏ। ਇਹ ਸੁਣਿਆ ਹੋਣਾ ਬੜੀ ਵਾਰੀ ਸ਼ਬਦ, ਕਿਉਂਕਿ ਬਸੰਤ ਗਾਉਣਾ ਪੈਂਦਾ। ਹੁਣ ਉੱਥੇ ਕੁੱਤੇ ਦਾ ਔਗਣ ਦੱਸਿਆ ਕਿ ਜਦੋਂ ਕੁੱਤਾ ਘਰ ਆਉਂਦਾ ਤੇਰੀ ਪੂਛਲ ਦੇ ਵਾਲ ਚਮਕਦੇ ਨੇ ਅਤੇ ਤੁਰਦਾ ਇਸ ਤਰ੍ਹਾਂ ਸੁਰੈ ਸੁਰੈ ਦਰ ਅਤੇ ਸੁਰਬੀ ਸੁਰਬੀ ਦਰ ਅਤੇ ਗਾਂ, ਤੁਰਦਾ ਗਾਂ ਦੀ ਤਰ੍ਹਾਂ ਸ਼ਰੀਫ ਏ। ਅਤੇ ਕਹਿੰਦੇ ਨੇ ਇੰਨਾ ਬਿਰਤੀ ਦਾ ਗੰਦਾ, ਆਟਾ ਪਿਆ ਖਾਂਦਾ, ਚੱਕੀ ਦੇ ਪੁੜ ਚੁੱਟ ਚੱਟਦਾ, ਅਤੇ ਜਿਸ ਕੱਪੜੇ ਨਾਲ ਬੀਬੀ ਚੀਥਰਾ, ਜਿਸ ਪਰੋਲੇ ਨਾਲ ਜਿਸ ਲੀਰ ਨਾਲ ਚੱਕੀ ਦੇ ਪੁੜ ਸਾਫ਼ ਕਰਦੀ, ਆਟਾ ਲੱਗਾ ਜਾਂਦੀ ਵਾਰੀ ਕੁੱਤਾ ਉਹ ਵੀ ਮੂੰਹ 'ਚ ਪਾ ਕੇ ਚਲਾ ਜਾਂਦਾ, ਕਹਿੰਦਾ ਨਿਕੰਮਿਆ ਇਸ ਕੱਪੜੇ ਨਾਲ ਤੇਰਾ ਢਿੱਡ ਭਰ ਜਾਊਗਾ। ਉਹ ਲਾਲਚੀ ਬਿਰਤੀ ਦੱਸੀ, ਚਾਕੀ ਚੱਟ ਹੈ ਚੂਨ ਖਾਹੇ, ਚਾਕੀ ਕਾ ਚੀਥਰਾ ਕਹਾਂ ਲੈ ਜਾਏ, ਕਿੱਥੇ ਲੈ ਜਾਏਗਾ ਤੂੰ ਇਸ ਨੂੰ। ਉੱਥੇ ਹਜ਼ੂਰ ਨੇ ਉਸਦਾ ਇੱਕ ਔਗਣ ਦੱਸਿਆ ਕਿ ਕੁੱਤੇ ਦਾ। ਮੈਂ ਬੇਨਤੀ ਕਰਾਂਗਾ, ਇੱਥੇ ਸੱਚੀ ਸਰਕਾਰ ਬਖਸ਼ਿਸ਼ ਕਰ ਰਹੇ ਆ, ਕਹਿੰਦੇ ਜਿਹੜਾ ਬੰਦਾ ਭਗਤੀ ਤੋਂ ਵਿਖੂਣਾ ਹੈ ਉਸ ਦੀ ਕੁੱਤੇ ਦੀ ਬਿਰਤੀ, ਜਦੋਂ ਕੁੱਤੇ ਨੂੰ ਹੱਡੀ ਦਾ ਸਵਾਦ ਪੈਦਾ ਤਾਂ ਵੀ ਮਰਿਆ। ਅਸੀਂ ਕਹਿੰਦੇ ਇਹਨੂੰ ਕੁੱਤੇ ਦੀ ਹੱਡੀ ਵਾਲਾ ਸਵਾਦ ਪਿਆ। ਮੈਂ ਇੱਕ ਵਾਰ ਕਿਹਾ ਸੀ, ਤੁਸੀਂ ਪਿੰਡਾਂ 'ਚ ਦੇਖਿਆ ਹੋਣਾ ਜੀ ਆਪਣੇ, ਕਈ ਵਾਰੀ ਖੇਤਾਂ ਜਾਣਾ ਡੰਗਰ ਚਾਰਨੇ ਅਤੇ ਸੁੱਕੀ ਹੱਡੀ ਨੂੰ ਕੁੱਤਾ ਹੈ ਨਿਚੋੜੀ ਜਾਂਦਾ। ਖੁੰਦਾ ਕੀ ਸੀ? ਹੱਡੀ 'ਚੋਂ ਕੁਝ ਨਹੀਂ ਨਿਕਲਦਾ, ਹੱਡੀ ਤਿੱਖੀ ਸੀ। ਕੁੱਤੇ ਦੇ ਅੰਦਰ ਦੇ ਮਾਸ ਨੂੰ ਜਦੋਂ ਛਿੱਲਦੀ ਸੀ ਤਾਂ ਇਹਦੇ ਮੂੰਹ 'ਚੋਂ ਖੂਨ ਨਿਕਲਦਾ, ਆਪਣੇ ਖੂਨ ਨੂੰ ਆਪ ਹੀ ਚੱਟੀ ਜਾਂਦਾ, ਸਮਝਦਾ ਹੱਡੀ 'ਚੋਂ ਖੂਨ ਨਿਕਲਦਾ ਪਿਆ, ਉਹਨੂੰ ਸਵਾਦ ਪੈ ਗਿਆ ਨਾ ਹੱਡੀ ਦਾ। ਸਤਿਗੁਰੂ ਕਹਿੰਦੇ ਨੇ ਕਿ ਜਿਸ ਬੰਦੇ ਕੋਲ ਭਗਤੀ ਨਹੀਂ ਸੱਚੀ ਮੁੱਚੀ, ਉਹ ਕੂਕਰ ਦੀ ਤਰ੍ਹਾਂ ਹੈ, ਉਹ ਸੂਰ ਦੀ ਤਰ੍ਹਾਂ ਹੈ। ਗੁਰੂ ਸਾਹਿਬ ਨੇ ਤਾਂ ਇੱਥੋਂ ਤੱਕ ਕਿਹਾ, ਗੁਰਮੰਤਰਹੀਣ ਸੈ ਜੋ ਪ੍ਰਾਣੀ ਤਰਗੰਟ ਜਨਮ ਭ੍ਰਸ਼ਟ ਨੇ, ਸੂਕਰ ਹੈ ਕੂਕਰ ਹੈ ਗਰਦ ਬੈ ਕਾਕ ਹੈ ਸਰਪਣ ਹੈ ਤੁਲ ਖਲ ਹੈ। ਸਲੋਕ ਸੈਸਕ੍ਰਿਤੀ, ਇਹਨੂੰ ਜੇ ਗੁਰੂ ਝਿੜਕਦਾ ਸਾਨੂੰ ਮੰਨ ਲੈਣਾ ਚਾਹੀਦਾ। ਹਜ਼ੂਰ ਸੱਚੇ ਪਾਤਸ਼ਾਹ ਦੀ ਬਾਣੀ 'ਚ ਦੋ ਜਗ੍ਹਾ 'ਤੇ ਸੂਰ ਅਤੇ ਕੁੱਤੇ ਨੂੰ ਉੱਤਮਤਾ ਦਿੱਤੀ। ਮੈਂ ਆਪ ਜੀ ਨੂੰ ਕਿਹਾ ਸੀ ਸਾਡੀ ਦੇਹੀ ਦਾ ਕੋਈ ਪ੍ਰਯੋਜਨ ਹੈ? ਉਂਝ ਵੈਸੇ ਜਿਹੜੇ ਤਿੰਨ ਸ਼ਬਦ ਸੀ ਦੇਹ ਕਾਇਆ ਅਤੇ ਸਰੀਰ ਵਰਤਣਿਆ, ਇਹਦੇ ਅਰਥ ਇੱਕੋ ਨਹੀਂ। ਪਿਛਲੇ ਸਾਲ ਮੈਂ ਇੱਥੇ ਅਰਜ਼ ਕੀਤੀ ਸੀ ਦੇਹ ਦੇ ਅਰਥ ਸਰੀਰ ਨਹੀਂ ਹੁੰਦੇ, ਸਰੀਰ ਦੇ ਅਰਥ ਗਾਤ ਨਹੀਂ ਹੁੰਦੇ, ਇਹ ਤਿੰਨਾਂ ਦੇ ਅਰਥ ਵੱਖਰੇ ਵੱਖਰੇ ਆ। ਉਂਝ ਅਸੀਂ ਕਥਾ 'ਚ ਇੱਕੋ ਹੀ ਅਰਥ ਕਰਨੇ। ਦੇਹ ਲਫਜ਼ ਸੰਸਕ੍ਰਿਤ ਦੀ ਦੇਹੂ ਧਾਤੂ ਤੋਂ ਬਣਿਆ, ਇਹਦਾ ਅਰਥ ਹੈ ਜਿਹੜਾ ਲਗਾਤਾਰ ਵਿਕਾਸ ਕਰੇਗਾ। ਆਪ ਜੀ ਦੇਖਿਓ, ਜਿਹੜੇ ਬੰਦੇ ਹਸਪਤਾਲ ਵਿੱਚ ਕੌਮੇ 'ਚ ਪਏ ਆ, 10-10 ਸਾਲ ਹੋ ਗਏ ਨੇ ਪਏ ਨੇ, ਉਹਨਾਂ ਨੂੰ ਕੋਈ ਸੁਰਤ ਨਹੀਂ, ਪਾਸਾ ਵੀ ਨਹੀਂ ਬਦਲ ਸਕਦੇ, ਪਰ ਮੰਜੇ 'ਤੇ ਪਿਆ ਹੋਣ ਦੀ ਬੋਡੀ ਵਿਕਾਸ ਕਰੀ ਜਾਂਦੀ, ਉਹਨਾਂ ਦੇ ਕੇਸ ਕਾਲਿਆਂ ਤੋਂ ਚਿੱਟੇ ਹੁੰਦੇ ਪਏ। ਦੇਹ ਦਾ ਅਰਥ ਜਿਹੜੀ ਵਿਕਾਸ ਕਰੇਗੀ, ਕਰਦੀ ਕਰਦੀ ਮੌਤ ਤੱਕ ਪਹੁੰਚੇਗੀ। ਦੂਜਾ ਸ਼ਬਦ ਹੈ ਸਰੀਰ, ਸਰੀਰ ਦਾ ਅਰਥ ਵਿਕਾਸ ਨਹੀਂ, ਸ਼ੀਰਨ ਦਰ ਅਤੇ ਸ਼ੀਰਨ ਅਤੇ ਅਕਸ਼ੀਰਨ, ਸਾਡੀ ਦੇਹੀ ਵਿੱਚ ਲਗਾਤਾਰ ਟੁੱਟ ਭੱਜ ਹੁੰਦੀ ਰਹਿੰਦੀ। ਆਪ ਨੂੰ ਪਤਾ ਸੈੱਲ ਬਣਦੇ ਆ, ਟੁੱਟਦੇ ਆ, ਫਿਰ ਬਣਦੇ ਆ, ਇਹਨੂੰ ਸਰੀਰ ਤਾਂ ਕਿਹਾ ਜਾਂਦਾ ਕਿਉਂਕਿ ਇਹਦੇ ਵਿੱਚ ਸ਼ੀਰਨ ਅਤੇ ਅਕਸ਼ੀਰਨ ਹੈ, ਤਾਂ ਸਰੀਰ ਹੈ।
ਕਾਇਆ ਕਿਉਂ ਕਹਿੰਦੇ? ਕਾਇਆ ਦਾ ਅਰਥ ਹੈ ਕਿ ਇਹ ਹੱਡੀਆਂ ਦਾ ਸਟਰੈਕਚਰ ਹੈ, ਤਾਂ ਇਹਨੂੰ ਕਾਇਤ ਕਿਹਾ ਜਾਂਦਾ। ਚੌਥੀ ਬੇਨਤੀ ਕਰਾਂ, ਗਾਤ ਤਾਂ ਕਿਹਾ ਜਾਂਦਾ ਕਿਉਂਕਿ ਇਹ ਗਤੀਸ਼ੀਲ ਰਹੇਗਾ। ਤੁਸੀਂ ਇਹਨੂੰ ਰੋਕਣ ਦਾ ਯਤਨ ਕਰੋ, ਇਹ ਰੁਕਣਾ ਨਹੀਂ, ਇਹ ਲਗਾਤਾਰ ਅਗਾਂਹ ਵਧੀ ਜਾਏਗਾ। ਮੈਂ ਬੇਨਤੀ ਕਰਾਂਗਾ, ਇੱਕ ਥਾਂ 'ਤੇ ਆ ਕੇ ਮਨੁੱਖੀ ਸਰੀਰ ਨਿਵਾਹ ਹੋ ਜਾਂਦਾ ਹੈ। ਗੁਰੂ ਗ੍ਰੰਥ ਸਾਹਿਬ 'ਚ ਇੱਕ ਬਚਨ ਹੈ, ਕਬੀਰ ਸਾਕਤ ਅਤੇ ਸੂਕਰ ਭਲਾ। ਉੱਥੇ ਇਸ ਤੋਂ ਅੱਗੇ ਨਿਕਲ ਗਏ, ਸਾਕਤ ਨਾਲੋਂ ਸੂਰ ਚੰਗਾ, ਰੱਖ ਹੈ ਆਛਾ ਗਾਉਂ, ਸਾਕਤ ਬੱਪੜਾ ਮਿਰ ਮਰ ਗਿਆ, ਕੋਈ ਨਾ ਲੈ ਹੈ ਨਾ। ਦੂਜਾ ਕੁੱਤੇ ਲਈ ਵਰਤਿਆ ਕਬੀਰ, ਬੈਸਨੋ ਕੀ ਕੂਕਰ ਭਲੀ, ਸਾਕਤ ਕੀ ਬੁਰੀ ਮਾਏ, ਉਹ ਨਿਤ ਸੁਣਿਆ ਹਰ ਨਾਮ, ਜਸ ਉਹ ਪਾਪ ਵਿਸਾਮ ਜਾਏ। ਗੁਰੂ ਤੇਗ ਬਹਾਦਰ ਕਹਿੰਦੇ ਨੇ, ਜਿਸ ਵੀ ਸਿਮਰਨ ਹੈ ਉਹ ਤਨ ਖਰੀ ਦਾ ਤਨ ਹੈ, ਜਿਸ ਬੰਦੇ ਦੇ ਅੰਦਰ ਸਿਮਰਨ ਨਹੀਂ ਉਹ ਤਨ ਕੁੱਤੇ ਅਤੇ ਸੂਰ ਦਾ ਤਨ ਹੈ। ਸਿੱਧੇ ਅਰਥ ਤੁਸੀਂ ਪੜ੍ਹ ਲਓ, ਤੋ ਏਕ ਭਗਤ ਭਗਵਾਨ, ਜੇ ਪ੍ਰਾਣੀ ਕਹਿ ਨਾਹੇ ਮਨ, ਜੈਸੇ ਸੂਕਰ ਸਵਾਨ ਨਾਨਕ ਮਾਨੋ, ਤਾਂ ਇਹ ਤਨ। ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ, ਸਾਨੂੰ ਦੱਸੋ ਕਿਵੇਂ ਭਗਤੀ ਕਰੀਏ। ਅਗਲੀ ਦੁੱਖ, ਸਵਾਮੀ ਕੋ ਗ੍ਰਿਹ ਜਿਉਂ ਸਦਾ, ਸਵਾਮ ਤਜਤ ਨਿਨਿਤ। ਸਵਾਮੀ ਦਾ ਲਫਜ਼ੀ ਅਰਥ ਹੈ ਜੀ ਮਾਲਕ, ਸਾਈਂ, ਖਸਮ। ਕੋ ਦਾ ਅਰਥ ਹੈ ਦਾ, ਗ੍ਰਹਿ ਦਾ ਅਰਥ ਹੈ ਘਰ। ਜਿਉਂ ਜਿਵੇਂ ਸ਼ਬਦ ਹੈ ਸਦਾ, ਸਦੀਵ। ਸਵਾਮ ਦਾ ਅਰਥ ਹੈ ਕੁੱਤਾ। ਤਜਤ ਦਾ ਅਰਥ ਹੈ ਛੱਡਣਾ, ਤਜਤ ਨਹੀਂ ਨਿਤ, ਨਿਤ ਦਾ ਅਰਥ ਹੈ ਰੋਜ਼, ਅਖਰੀ ਅਰਥ ਇਹ ਨੇ। ਇਹਦੇ ਵਾਕ ਅਰਥ ਨੇ ਜਿਵੇਂ ਮਾਲਕ ਦੇ ਘਰ ਨੂੰ ਕੁੱਤਾ ਕਦੀ ਵੀ ਛੱਡਦਾ ਨਹੀਂ, ਰੋਜ਼ ਬੈਠਾ ਬੂਵੇ ਅੱਗੇ। ਸਵਾਮੀ ਕੋ ਗ੍ਰਿਹ ਜਿਉਂ ਸਦਾ, ਸਵਾਮ ਤਜਤ ਨਹੀਂ ਨਿਤ। ਜਿਵੇਂ ਮਾਲਕ ਦੇ ਘਰ ਦੇ ਵਿੱਚ ਬੈਠਾ ਹੋਇਆ ਕੁੱਤਾ ਮਾਲਕ ਦਾ ਡਰ ਨਹੀਂ ਛੱਡਦਾ, ਨਾਨਕ ਇਹ ਬਿਦ ਸਵਾਮ ਦੀ ਤਰ੍ਹਾਂ। ਦੇਖੋ ਹੁਣ ਅਰਥ ਬਦਲ ਗਿਆ ਜੀ, ਪਹਿਲਾਂ ਕੁੱਤੇ ਦਾ ਨੈਗੇਟਿਵ ਪਾਖਾ ਸੀ, ਹੁਣ ਪੋਜ਼ਿਟਿਵ ਹੈ। ਇਹ ਹੀ ਕਾਰਨ ਕਿ ਜਦੋਂ ਸਮੱਸਿਆ ਸਾਡੀ ਖੜੀ ਹੁੰਦੀ ਹੈ ਨਾ, ਅਸੀਂ ਕਬਜ਼ਾ ਜਿਹਾ ਕਰਕੇ, ਇਹ ਇਸ ਤਰ੍ਹਾਂ ਨਹੀਂ ਹੋ ਗਿਆ, ਇਹ ਕਿਵੇਂ ਹੋ ਗਿਆ? ਗੁਰੂ ਦੀ ਬਾਣੀ ਨੂੰ ਟਕਰਾ ਟਕਰਾ ਕੇ ਆਪਸ 'ਚ ਟਕਰਾਈ ਜਾਂਦੇ, ਉੱਥੇ ਆਹ ਲਿਖਿਆ ਜੀ, ਉੱਥੇ ਆਹ ਅਰਥ ਹੋ ਗਿਆ। ਹੁਣ ਇੱਥੇ ਪ੍ਰੋਬਲਮ ਖੜੀ ਹੋ ਸਕਦੀ, ਜੇ ਖੋਪੜੀ ਪੁੱਠੀ ਘੁਮਾਉਣੀ ਹੋਵੇ ਅਸੀਂ ਕਹਿ ਦਈਏ ਕੋਈ ਗੱਲ ਥੋੜ੍ਹਾ ਜੀ, ਪਹਿਲਾਂ ਨਿੰਦਿਆ ਕੀਤੀ ਹੁਣ ਉਹਦੀਆਂ ਸਿਫਤਾਂ ਕਰੀ ਜਾਂਦੇ, ਤੁਹਾਡਾ ਸਟੈਂਡ ਕੀ ਹੈ? ਇਹੀ ਕਹਿੰਦੇ ਨੇ ਨਾ। ਹੁਣ ਉਹਨਾਂ ਨੂੰ ਸਮਝਾਉਣਾ ਪੈਣਾ ਵੀ ਜਿਹੜੀ ਕਾਵਿ ਰਚਨਾ ਹੁੰਦੀ ਹੈ ਉਹ ਜਿੱਥੇ ਨੈਗੇਟਿਵ ਬੋਲੇਗੀ ਉੱਥੇ ਪੋਜ਼ਿਟਿਵ ਬੋਲੇਗੀ। ਸਾਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਮੱਛੀ, ਭਵਰਾ, ਹਿਰਨ, ਪਤੰਗਾ ਇਹਦੀਆਂ ਉਦਾਹਰਣਾਂ ਨੇ। ਜਿੱਥੇ ਵਾਸ਼ਨਾ ਦੀ ਗੱਲ ਚੱਲੀ ਉੱਥੇ ਔਗੁਣ ਦੱਸਿਆ, ਜਿੱਥੇ ਗੁਣਾਂ ਦੀ ਗੱਲ ਚੱਲੀ ਉਹਨਾਂ ਦਾ ਗੁਣ ਦੱਸਿਆ। ਮ੍ਰਿਗ, ਮੀਨ, ਭ੍ਰਿੰਗ, ਪਤੰਗ, ਕੁੰਚਰ, ਏਕ ਦੋਖ ਵਿਨਾਸ਼, ਪੰਚ ਦੋਖ ਆਸਾਦ ਜਾਮੈ ਤਾਂ ਕੀ ਕੇਤਕ ਆਸ। ਔਗਣ ਨੇ ਨਾ ਮ੍ਰਿਗ ਦਾ ਆਵਾਜ਼ ਸੁਣ ਲੈਂਦਾ ਅਤੇ ਮਾਰਿਆ ਜਾਂਦਾ। ਸੁਣਿਓ ਇਸ ਗੱਲ ਨੂੰ ਕਿਉਂਕਿ ਥੋੜ੍ਹਾ ਜਿਹਾ ਕਲੀਅਰ ਹੋ ਜਾਏ। ਗੁਰੂ ਗ੍ਰੰਥ ਸਾਹਿਬ ਦੇ ਬੜੇ ਸ਼ਬਦ ਐਸੇ ਨੇ ਜਿਹੜੇ ਆਪਾਂ ਵਿਰੋਧੀ ਨੇ ਅਤੇ ਵਿਚਾਰੇ ਬੰਦੇ ਉਹਨਾਂ ਦੇ ਅਰਥ ਹੀ ਹੋਰ ਤਰ੍ਹਾਂ ਕਰੀ ਜਾਂਦੇ। ਹੁਣ ਸੁਣਿਓ ਇਸ ਗੱਲ ਨੂੰ, ਜਿਹੜਾ ਮੈਂ ਸ਼ਬਦ ਵਰਤਿਆ ਹੈ, ਮੈਨੂੰ ਪਤਾ ਕੱਲ੍ਹ ਨੂੰ ਛੁੱਟੀ ਹੈ ਅਤੇ ਮੈਂ ਵੀ ਥੱਕ ਬਹੁਤ ਗਿਆ, ਦੌਰ ਲੱਗਦੀ ਰੋਜ਼, ਚਾਰ ਚਾਰ ਘੰਟੇ ਮੈਂ ਬੋਲੀ ਜਾ ਰਿਹਾ ਸਪੀਕਰ 'ਤੇ, ਅਤੇ ਭਾਈ ਸਾਹਿਬ ਲੈ ਕੇ ਵੀ ਜਾਂਦੇ ਵੀ ਅੱਜ ਫਲਾਣੀ ਥਾਂ ਪ੍ਰਸ਼ਾਦਾ ਛਕਣਾ, ਅੱਜ ਫਲਾਣੀ ਥਾਂ। ਮੈਂ ਉਹਨਾਂ ਨੂੰ ਕਿਹਾ ਵੀ ਜੇ ਦੋ ਕਥਾ ਕਰਾਉਣੀਆਂ ਨੇ ਤਾਂ ਮਾਲਿਸ਼ ਵਾਲਾ ਬੰਦਾ ਅਤੇ ਰੋਟੀ ਕਮਰੇ 'ਚ, ਪੰਜ ਘੰਟੇ ਬੋਲਾ ਕਰਾਂਗਾ ਰੋਜ਼, ਕਿਉਂਕਿ ਇਕਾਗਰਤਾ ਚਾਹੀਦੀ ਹੈ ਨਾ। ਮੇਰੀ ਇੱਛਾ ਸੀ ਵੀ ਪਰਤ ਕੇ ਅਪਰਤ ਥੋੜ੍ਹਾ ਕਰਨੇ ਨੇ ਦੁਬਾਰਾ। ਹੁਣ ਮਿਰਖ ਆਵਾਜ਼ ਪਿੱਛੇ ਉਹਦਾ ਔਗਣ ਹੈ, ਭਵਰੇ ਦਾ ਸੁਗੰਧੀ ਕਮਜ਼ੋਰੀ ਹੈ, ਪਤੰਗੇ ਦਾ ਰੂਪ ਕਮਜ਼ੋਰੀ ਹੈ, ਮੱਛੀ ਦਾ ਰਸ ਕਮਜ਼ੋਰੀ ਹੈ, ਹਾਥੀ ਦੀ ਕਮਜ਼ੋਰੀ ਹੈ ਕਿ ਅਸੀਂ ਦੇਖਦੇ ਹਾਂ ਸਪਰਸ਼। ਜਿੱਥੇ ਔਗਣ ਦੱਸੇ ਉੱਥੇ ਭਾਈ ਗੁਰਦਾਸ ਨੇ ਇਹਨਾਂ ਚਾਰਾਂ ਦੇ ਗੁਣ ਲੈ ਕੇ ਗੁਰੂ ਅਰਜਨ ਦੇਵ ਦੀ ਸ਼ਹੀਦੀ ਦੱਸ ਦਿੱਤੀ। ਰਹਿੰਦੇ ਗੁਰ ਦਰਿਆਓ ਵਿੱਚ, ਮੀਨ ਕੁਲੀਨ ਖੇਤ ਨਰਬਾਣੀ, ਮੀਨ ਉੱਥੇ ਮੱਛੀ ਦਾ ਗੁਣ ਦੱਸਿਆ। ਗੁਰੂ ਅਰਜਨ ਦੇਵ ਇਸ ਤਰ੍ਹਾਂ ਖੁਸ਼ੀ 'ਚ ਹੈ ਜਿਵੇਂ ਮੱਛੀ ਪਾਣੀ 'ਚ ਹੈ। ਦਰਸ਼ਨ ਦੇਖ ਪਤੰਗ ਜਿਉਂ, ਇੱਕ ਪਾਸੇ ਉਗਣ ਦੇਖਿਆ ਪਤੰਗੇ ਨੂੰ ਰੂਪ ਦਾ ਉਗਣ ਹੈ, ਕਹਿੰਦੇ ਗੁਰੂ ਅਰਜਨ ਦੇਵ ਇਸ ਤਰ੍ਹਾਂ ਦਰਸ਼ਨਾਂ ਟਿਕਿਆ ਜਿਵੇਂ ਪਤੰਗਾ ਕੁਰਬਾਨ ਜਾਂਦਾ ਪਿਆ। ਗੁਣ ਅਤੇ ਉਗਣ ਦੋਨੋਂ ਨੇ। ਦਰਸ਼ਨ ਦੇਖ ਪਤੰਗ ਜਿਉਂ, ਜੋਤੀ ਅੰਦਰ ਜੋਤ ਸੰਭਾਲੀ, ਸ਼ਬਦ ਸੁਰਤ ਲਿਵ ਮਿਰਗ ਜਿਉਂ, ਉੱਥੇ ਮਿਰਗ ਦਾ ਉਗਣ ਦੱਸਿਆ।
ਗੁਰੂ ਅਰਜਨ ਦੇਵ ਇਸ ਤਰ੍ਹਾਂ ਸ਼ਬਦ ਜੁੜੇ ਨੇ ਜਿਵੇਂ ਹਰ ਨੂੰ ਤੀਰ ਵੱਜ ਜਾਂਦਾ ਪਰ ਫਿਰ ਵੀ ਆਵਾਜ਼ ਸੁਣੀ ਜਾਂਦਾ ਹੈ। ਸ਼ਬਦ ਸੁਰਤ ਵਿਰਲੀ ਮਿਰਗ ਜਿਉਂ ਭੀੜ ਪਈ ਚਿੱਤ ਅਵਰ ਨਾ ਜਾਣੀ, ਚਰਨ ਕਮਲ ਮਿਲ ਭਵਰ ਜਿਉਂ, ਭਵਰੇ ਦਾ ਉਗਨ ਨਹੀਂ ਗੰਧ, ਪਰ ਗੁਰੂ ਅਰਜਨ ਦੇਵ ਇਸ ਤਰ੍ਹਾਂ ਸ਼ਹਾਦਤ ਤੋਂ ਪਹਿਲਾਂ ਸਮਾਧੀ 'ਚ ਬੈਠੇ ਨੇ ਜਿਵੇਂ ਭਵਰਾ ਫੁੱਲ ਵਿੱਚ ਬੈਠਾ ਹੋਇਆ ਹੈ। ਚਰਨ ਕਮਲ ਮਿਲ ਭਵਰ ਜਿਉਂ, ਸੁੱਖ ਸੰਪਟ ਵਿੱਚ ਰਹਿਣ ਵਿਖਾਣੀ, ਗੁਰ ਉਪਦੇਸ਼ ਨਾ ਵਿਸਰੈ ਬਾ ਵੀ ਹੈ ਜਿਉਂ ਆਖ ਵਿਖਾਣੀ, ਗੁਰਮੁਖ ਸੁਖ ਪਲ ਪਿਰਮ ਰਸ ਸਹਿਜ ਸਮਾਧ ਸਾਧ ਸੰਗ ਜਾਣੀ, ਗੁਰ ਅਰਜੁਨ ਵਿੱਟੋਂ ਕੁਰਬਾਣੀ। ਮੈਂ ਤਾਂ ਕਿਹਾ ਵੀ ਕਿਤੇ ਆ ਜਾਵੇ ਪਹਿਲਾਂ ਕੁੱਤਾ ਕਿਹਾ ਹੁਣ ਦੂਜੀ ਸਿਫਤ ਕਰ ਲਾ ਪਏ, ਇੱਥੇ ਗੁਣ ਹੈ ਉਹਦਾ। ਸਵਾਮੀ ਕੋ ਗ੍ਰਿਓ ਜਿਉਂ ਸਦਾ ਸਵਾਮ ਤਜਤ ਨਿਨਿਤ, ਨਾਨਕ ਇਹ ਵਿਦਹਰ ਭਜੋ। ਇਸ ਤਰੀਕੇ ਨਾਲ ਇੱਕ ਮਨ ਹੋਏ ਇੱਕ ਚਿੱਤ, ਥੋੜ੍ਹੀਆਂ ਜਿਹੀਆਂ ਉਦਾਹਰਨਾਂ ਸਵੇਰੇ ਵੀ ਲਈਆਂ ਸਨ ਅਸੀਂ ਜੀ, ਭਾਈ ਆਨੰਦ ਲਾਲ ਸਾਹਿਬ ਦਾ ਜ਼ਿਕਰ ਕੀਤਾ ਅਤੇ ਮੈਂ ਬੇਨਤੀ ਕੀਤੀ ਸੀ, ਮੈਂ ਰਿਪੀਟ ਕਰਨ ਲੱਗਾ ਇੱਕ ਕਥਾ। ਭਾਈ ਸਾਹਿਬ ਬੜੇ ਵਿਦਵਾਨ ਨੇ, ਕੱਲ੍ਹ ਵੀ ਅਸੀਂ ਪੜ੍ਹਿਆ, ਅੱਜ ਵੀ ਪੜ੍ਹਿਆ, ਇਕੱਲੇ ਵਿਦਵਾਨ ਨਹੀਂ ਲੰਗਰ ਦੀ ਬੜੀ ਸੇਵਾ ਕਰਦੇ ਸਨ। ਗੁਰਮੁਖੋ ਇੱਕ ਬੇਨਤੀ ਤੁਹਾਨੂੰ ਸਭ ਨੂੰ ਹੈ, ਸਾਨੂੰ ਤਾਂ ਚਲੋ ਮੌਕਾ ਮਿਲਦਾ ਮਹਾਰਾਜ ਬਖਸ਼ਿਸ਼ ਕਰਦੇ ਆ, ਭਾਂਡਿਆਂ ਦੀ ਸੇਵਾ ਨਹੀਂ ਛੱਡਣੀ। ਜਦੋਂ ਮੌਕਾ ਮਿਲੇ ਵੀਕਣ 'ਤੇ 2, 4, 5, 7 ਭਾਂਡੇ, ਜਿੰਨਾ ਸਮਾਂ ਭਾਂਡੇ ਮਾਂਜਣੇ ਨੇ ਇਸ ਫੁਰਨੇ ਨਾਲ ਮਾਂਜਣੇ ਨੇ। ਇਹ ਕਿਸੇ ਮਨੁੱਖ ਦਾ ਭਾਂਡਾ ਨਹੀਂ, ਮੈਂ ਗੁਰੂ ਨਾਨਕ ਸਾਹਿਬ ਦੇ ਭਾਂਡੇ ਧੋਣਾ ਪਿਆ ਵਾਂ, ਫੁਰਨਾ ਬਣਾ ਕੇ ਉਹਨਾਂ ਸਮਾਂ ਨਾਲ ਨਾਲ ਬਾਣੀ ਪੜ੍ਹਨੀ। ਜਦੋਂ ਮਨ ਮੈਲਾ ਦਿਸੇ ਫੁਰਨਾ ਉੱਠਾ, ਉਦੋਂ ਇੱਕੋ ਦਮ ਕਹਿਣਾ ਸਤਿਗੁਰੂ ਇਹ ਭਾਂਡਾ ਤਾਂ ਹੁਣ ਮੈਲਾ ਹੋ ਗਿਆ, ਹੁਣੀ ਧੁੱਪ ਗਿਆ, ਮੇਰਾ ਤਾਂ ਅੰਦਰ ਕਈ ਜਨਮਾਂ ਦਾ ਭਾਂਡਾ ਮੈਲਿਆ, ਜੇ ਇਹਨੂੰ ਵੀ ਨਾਲ ਧੋ ਦੇ। ਆਪ ਜੀ ਦੇਖੋਗੇ ਫਿਰ ਸੇਵਾ ਦਾ ਆਨੰਦ ਹੀ ਵੱਖਰਾ ਹੋ ਜਾਣ। ਹੁਣ ਪ੍ਰੋਬਲਮ ਇਵੇਂ ਫਿਜ਼ੀਕਲ ਸੇਵਾ ਹੁੰਦੀ ਪਈ ਹੈ, ਕੋਲ ਬੈਠੇ ਨਿੰਦਿਆ ਦੂਜਿਆਂ ਦੀ ਕਰੀ ਜਾਂਦੇ, ਇਹਨਾਂ ਕੋਈ ਕੰਮ ਤਾਂ ਰੈਸਟੋਰੈਂਟਾਂ 'ਚ ਵੀ ਹੁੰਦਾ ਪਿਆ ਨਹੀਂ। ਸੇਵਾ ਫਿਜ਼ੀਕਲ ਕਲ ਵਰਕ ਨਹੀਂ, ਸੇਵਾ ਅੰਦਰ ਦਾ ਰੂਹਾਨੀ ਜੀਵਨ ਹੈ। ਗੁਰੂ ਸਾਹਿਬ ਜੀ ਨੇ ਇੱਥੇ ਸ਼ਬਦ ਵਰਤੇ ਆ, ਭਾਈ ਆਨੰਦ ਲਾਲ ਸਾਹਿਬ ਬੜੀ ਸੇਵਾ ਕਰਦੇ ਆ, ਇੱਥੋਂ ਤੱਕ ਉਹਨਾਂ ਦੇ ਲੰਗਰ ਨੂੰ ਮਹਾਰਾਜ ਜੀ ਨੇ ਸ੍ਰੇਸ਼ਟ ਕਿਹਾ ਅਤੇ ਭਰੇ ਦਰਬਾਰ 'ਚ ਕਿਹਾ, ਆਨੰਦ ਲਾਲ ਭੋਖ ਅੰਬਰੋ ਦਾਤਾ, ਭਗਤਨ ਭਾਵ ਸੰਤਨ ਮਨ ਰਾਤਾ, ਸ਼ੁੱਧਤ ਨਾ ਦੇਖ ਸਕੈ ਚਿਤ ਭਾਰੋ, ਦੇਹ ਕਰਨ ਮੈਂ ਜੋਏ ਮਮ ਪਿਆਰੋ। ਭਾਈ ਆਨੰਦ ਲਾਲ ਸਾਡਾ ਦਾਤਾ ਹੈ, ਪਰ ਭਾਈ ਸਾਹਿਬ ਨੂੰ ਪੁੱਛੋ, ਉਹ ਕਹਿੰਦੇ ਨੇ ਸਤਿਗੁਰੂ ਮੈਂ ਤੇਰੇ ਬੂਹੇ 'ਤੇ ਆ ਗਿਆ, ਭਗਤੀ ਮੇਰੀ ਕੋਈ ਨਹੀਂ, ਪਰ ਮੇਰੇ ਮੱਥੇ 'ਤੇ ਇੱਕ ਦਾਗ ਪੈ ਗਿਆ ਹੈ ਕਿ ਆਨੰਦ ਲਾਲ ਗੁਰੂ ਗੋਬਿੰਦ ਸਿੰਘ ਦਾ ਸਿੱਖ ਹੈ। ਮੈਂ ਉਸ ਕੁੱਤੇ ਦੀ ਤਰ੍ਹਾਂ ਵਾਂ ਜਿਨ੍ਹਾਂ ਕੁੱਤਿਆਂ ਦੇ ਗਲ ਵਿੱਚ ਤੇਰੇ ਨਾਂ ਦਾ ਪਟਾ ਪਿਆ ਹੈ। ਸਵਾਮੀ ਕੋ ਗ੍ਰਿਓ ਜਿਉਂ ਸਦਾ, ਭਾਈ ਸਾਹਿਬ ਲਿਖਦੇ ਆ, ਲਾਲ ਸਗ ਇਹ ਗੁਲਾਮ ਗੁਰ ਗੋਬਿੰਦ ਸਿੰਘ, ਆਨੰਦ ਲਾਲ ਕੁੱਤਾ ਹੈ ਗੁਲਾਮ ਹੈ ਗੁਰੂ ਗੋਬਿੰਦ ਸਿੰਘ ਦਾ, ਲਾਲ ਸਗ ਇਹ ਗੁਲਾਮ ਗੁਰ ਗੋਬਿੰਦ ਸਿੰਘ, ਦਾਗ ਦਾਰੇ ਨਾਮ ਗੁਰੂ ਗੋਬਿੰਦ ਸਿੰਘ, ਇਸ ਚੰਗਾ ਗੁਣ ਹੈ ਮੇਰੇ ਮੱਥੇ 'ਤੇ ਦਾਗ ਹੈ ਤੇਰੀ ਨਿਸ਼ਾਨੀ ਹੈ, ਕਮੰਤਰੀਨ ਜ਼ੇ ਸੈਗਾਨ, ਬਹੁ ਵਚਨ ਸਗ ਦਾ ਫਾਰਸੀ ਵਿੱਚ, ਮਾਲਕ ਮੈਂ ਤੇਰੇ ਕੁੱਤਿਆਂ ਤੋਂ ਵੀ ਕਮ ਤਰੀਨ ਹਾਂ, ਮੈਂ ਉਹਨਾਂ ਤੋਂ ਵੀ ਘਟੀਆ ਹਾਂ, ਰੇਜ਼ਾ ਚੀਨੇ ਖਾਨ ਗੁਰੂ ਗੋਬਿੰਦ ਸਿੰਘ, ਪਰ ਕਿਰਪਾ ਕਰੀ ਕਹਾਨਾ ਤੇਰਾ ਹੀ ਕੁੱਤਾ ਵਾਂ, ਬੂਹੇ ਤੇਰੇ 'ਤੇ ਬੁਰਕੀਆਂ ਚੁੱਕਣਾ ਮੇਰੀ ਲਾਜ ਰੱਖ ਲਈ। ਮਹਾਰਾਜ ਇਹ ਸ਼ਬਦ ਵਰਤੇ, ਗੁਰੂ ਨਾਨਕ ਸਾਹਿਬ ਦਾ ਸ਼ਬਦ ਕਹਿ ਸਵੇਰੇ ਪੜ੍ਹਿਆ ਸੀ, ਏਤੇ ਕੂਕਰ ਹੋਂ ਬੇਗਾਨਾ ਭੌਂਕਾਂ ਇਸ ਤਨਤਾਈ, ਇਹਦੇ ਅਰਥ ਥੋੜ੍ਹੇ ਜਿਹੇ ਵੇਖੋ, ਜਿੰਨੀ ਕੋਈ ਸਮਝ ਪਈ ਮੁਕੰਮਲ ਨਹੀਂ ਕੋਈ ਕਰ ਸਕਿਆ। ਜਦੋਂ ਕੁੱਤਾ ਇੱਕ ਮਹੱਲੇ 'ਚੋਂ, ਪੰਜਾਬ ਦੀ ਮੈਂ ਗੱਲ ਕਰਾਂਗਾ, ਇੱਥੇ ਤਾਂ ਚਲੋ ਹੋਰ ਤਰੀਕੇ ਦੇ ਸਾਰਾ ਸਿਸਟਮ ਹੈ ਨਾ, ਅਤੇ ਆਪ ਜੀ ਨੂੰ ਪਤਾ ਹੋਵੇ ਕਈ ਕੁੱਤੇ ਐਸੇ ਨੇ ਜਿਹੜੇ ਬਲਾਈਂਡਾਂ ਨੂੰ, ਅੰਨਿਆਂ ਮਨਾਖਿਆਂ ਨੂੰ, ਸੂਰਮਿਆਂ ਨੂੰ ਲੈ ਕੇ ਜਾਂਦੇ ਆ, ਉਹਨਾਂ ਨੂੰ ਦੂਜਿਆਂ ਕੁੱਤਿਆਂ ਨਾਲ ਰਲ ਨਹੀਂ ਦਿੰਦੇ, ਦੂਜੇ ਨਾਲ ਰਲ ਜਾਏਗਾ ਮੱਤ ਮਾਰੀ ਜਾਏਗੀ, ਉਹਨੂੰ ਬੈਂਕ ਲਿਜਾਂਦਾ ਪਿਆ, ਉਹਨੂੰ ਕਿਤੇ ਥੀਏਟਰ 'ਚ ਲਿਜਾਂਦਾ, ਉਹਨੂੰ ਪਾਰਕ 'ਚ ਕਮਾਉਣ ਲਿਜਾਂਦਾ ਕੁੱਤਾ। ਬੜੀਆਂ ਉਦਾਹਰਨਾਂ ਨੇ ਕੁੱਤਿਆਂ ਦੀਆਂ, ਘੋੜਾ ਅਤੇ ਕੁੱਤਾ ਬੜਾ ਸਿਆਣਾ ਜਾਨਵਰ, ਤੁਹਾਨੂੰ ਪਤਾ ਹੋਣਾ। ਹਰੀ ਸਿੰਘ ਨਲਵੇ ਨੂੰ ਗੋਲੀ ਵੱਜ ਗਈ, ਜਦੋਂ ਸ਼ੇਰ ਘੋੜੇ ਨੂੰ ਪਤਾ ਲੱਗ ਗਿਆ ਵੀ ਮੇਰੇ ਸਵਾਰ ਨੂੰ ਗੋਲੀ ਵੱਜ ਗਈ, ਘੋੜਾ ਚੀਰ ਕੇ ਨਿਕਲ ਗਿਆ ਪਠਾਨਾਂ ਨੂੰ,
ਉਹਨੇ ਨਲਵੇ ਦੀ ਬੋਡੀ ਨੇ ਹੱਥ ਆਉਣ ਦਿੱਤੀ, ਜਮਰੌਦ ਦੇ ਕਿਲੇ 'ਚ ਹਿਣਕਦਾ ਹੋਇਆ ਲੈ ਗਿਆ। ਉਹਨੂੰ ਪਤਾ ਸੀ ਵੀ ਮੇਰਾ ਮਾਲਕ ਜ਼ਖਮੀ ਹੋ ਗਿਆ। ਕੁੱਤਾ ਬੜਾ ਸਿਆਣਾ ਜਾਨਵਰ ਹੈ। ਗੁਰੂ ਸਾਹਿਬ ਕਹਿੰਦੇ ਨੇ ਇੱਥੇ ਕੂਕਰ ਖਾਉ ਬੇਗਾਨਾ ਭੌਂਕਾ ਇਸ ਤਨ ਤਾਈਂ ਅਰਥ ਸੁਣਿਓ। ਜਦੋਂ ਕੁੱਤਾ ਦੂਜੇ ਮਹੱਲੇ ਚਲਾ ਜਾਏ ਦੂਜੇ ਕੁੱਤੇ ਇਕੱਠੇ ਹੋ ਕੇ ਉਹਨੂੰ ਭੌਂਕਣ ਲੱਗ ਪੈਂਦੇ ਸਨ। ਇੱਕ ਪਾਸੇ ਪਿੰਡ ਦਾ ਦੂਜੇ ਪਾਸੇ ਤੁਰ ਜਾਏ, ਦੂਜੇ ਪਿੰਡ ਤੁਰ ਜਾਏ। ਹੁਣ ਉਹ ਕੁੱਤਾ ਇਕੱਲਾ ਹੈ, ਦੂਜੇ ਕੁੱਤਿਆਂ ਦਾ ਝੁੰਡ ਹੈ, ਇਕੱਠ ਹੈ। ਹੁਣ ਉਹ ਭੌਂਕਦਾ ਹੈ, ਉਹ ਕਹਿੰਦੇ ਨੇ ਵਾਹਿਗੁਰੂ ਮੈਂ ਬੇਗਾਨੇ ਮੁਲਕ 'ਚ ਆ ਗਿਆ, ਇੱਥੇ ਵਕਾਰ ਕੁੱਤੇ ਨੇ, ਜੇ ਮੈਂ ਭੌਂਕਣਾ ਪਿਆ ਮੈਂ ਤੇਰੀ ਵਫਾਦਾਰੀ ਨਹੀਂ ਕਰ ਰਿਹਾ, ਮੈਂ ਉਸ ਕੁੱਤੇ ਦੀ ਤਰ੍ਹਾਂ ਭੌਂਕਣਾ ਜਿਹੜਾ ਬੇਗਾਨਿਆਂ 'ਚ ਭੌਂਕ ਕੇ ਆਪਣੀ ਬੋਡੀ ਬਚਾਉਣੀ ਚਾਹੁੰਦਾ। ਭੌਂਕਾਂ ਇਸ ਤਨ ਤਾਂ ਹੀ, ਪਰ ਇੰਨਾ ਮੈਨੂੰ ਪਤਾ ਹੈ ਤੂੰ ਮੇਰਾ ਖਸਮ ਹੈ, ਮੈਨੂੰ ਰੱਖੇਗਾ ਜ਼ਰੂਰ। ਭਗਤਹੀਣ ਨਾਨਕ ਜੇ ਹੋਏਗਾ ਤਾਂ ਖਸਮ ਹੈ ਨਾ ਹੋਣਾ ਚਾਹੀ। ਕਬੀਰ ਸਾਹਿਬ ਨੇ ਤਾਂ ਆਪਣਾ ਨਾਮ ਵੀ ਰੱਖ ਲਿਆ ਜੀ, ਹਮ ਕੂਕਰ ਨਾਨਕ ਇਹ ਵਿਧਾਰ ਭਜੋ, ਹਮ ਕੂਕਰ ਤੇਰੇ ਦਰਬਾਰ ਭੌਂਕੇ ਆ ਗਏ ਬਦਨ ਪਸਾਰ। ਕਬੀਰ ਕੂਕਰ ਰਾਮ ਕੋ ਮੋਤੀਆ, ਮੋਤੀ ਇਹ ਮੇਰਾ ਨਾਮ, ਮੋਤੀਆ ਕਹਿੰਦੇ ਆ, ਮੋਤੀਆ ਮੇਰੋ ਨਾਉ ਗਲੇ ਹਮਾਰੇ ਜੇਵਰੀ, ਜੇ ਖਿੰਚੈ ਤੇ ਜਾਊਂ। ਬੁੱਲੇ ਦੀ ਇੱਕ ਘਟਨਾ ਸਾਰੀ ਸੁਣਾਉਂਦੇ ਹੁੰਦੇ ਆ। ਕਈ ਕਹਿੰਦੇ ਆ ਬੁੱਲਾ ਪੀਰ ਅਨਾਇਤ ਸ਼ਾਹ ਤੋਂ ਰੁੱਸ ਗਿਆ ਅਤੇ ਇਹ ਆਕੜ ਕੇ ਚਲਾ ਗਿਆ, ਕਿ ਅਰਾਈ ਸੀ ਜਿਹੜਾ ਅਨਾਇਤ ਸ਼ਾਹ ਸੀ ਉਹ ਅਰਾਈ ਸੀ, ਬੁੱਲਾ ਸੈਯਦ ਸੀ, ਸੈਯਦ ਉੱਚੇ ਨੇ। ਜਦੋਂ ਇਹਨੇ ਮੁਰਸ਼ਦ ਧਾਰਨ ਕੀਤਾ ਪਰਿਵਾਰ 'ਚ ਪ੍ਰੋਬਲਮ ਖੜ੍ਹੀ ਹੋ ਗਈ। ਸੈਯਦਾਂ ਦਾ ਮੁੰਡਾ ਹੋ ਕੇ ਅਰਾਈਆਂ ਦੇ ਕੋਲ ਜਾਂਦਾ, ਕਿਤੇ ਕਿਸੇ ਗੱਲੋਂ ਝਗੜਾ ਹੋ ਗਿਆ, ਲੜ ਕੇ ਆ ਗਿਆ ਅੰਦਰ, ਪਛਤਾਵਾ। ਰਾਹ 'ਚ ਮਾਲਕ ਕੁੱਤੇ ਨੂੰ ਠੁੱਡੇ ਮਾਰੇ, ਕੁੱਤਾ ਪੈਰ ਝੁੰਮੇ, ਉਹ ਤੋਂ ਫਿਰ ਬੁੱਲਾ ਵਾਪਸ ਗਿਆ। ਉਹਨੇ ਇੱਕ ਉਹਦੀ ਕਾਫੀ ਰਚਨਾ ਹੈ, ਰਾਤੀ ਜਾਗੇ ਕਰੇ ਇਬਾਦਤ, ਰਾਤੀ ਜਾਗਣ ਕੁੱਤੇ ਤੈਥੋਂ ਉੱਤੇ। ਪਾਠ ਭੇਜਦੇ ਇੱਕ ਥਾਂ ਤੈਂ ਕੁਨ ਉੱਤੇ, ਰਾਤੀ ਜਾਗੇ ਕਰੇ ਇਬਾਦਤ, ਰਾਤੀ ਜਾਗਣ ਕੁੱਤੇ ਤੈਥੋਂ ਉੱਤੇ। ਭੌਂਕਣ ਬੰਦ ਮੂਲ ਨਾ ਹੁੰਦੇ, ਦਿਨੇ ਜਾ ਰੂੜੀ 'ਤੇ ਸੁੱਤੇ ਤੈਥੋਂ ਉੱਤੇ। ਖਸਮ ਆਪਣੇ ਦਾ ਦਰ ਨਾ ਛੱਡਦੇ, ਭਾਵੇਂ ਵੱਜਣ ਜੁੱਤੇ ਤੈਥੋਂ ਉੱਤੇ। ਚੱਲ ਬੁੱਲਿਆ ਕੋਈ ਰਖਤ ਵਿਹਾਜ ਲੈ। ਇੱਥੇ ਮੈਂ ਪਾਠ ਬੜੀ ਰੀ ਇਹਦਾ ਕੀਤਾ, ਕੋਈ ਕਹਿੰਦਾ ਪੀਰ ਮਨਾ ਲੈ, ਕੋਈ ਵਸਤ, ਅਸਲ 'ਚ ਫਾਰਸੀ ਦਾ ਸ਼ਬਦ ਰਖਤ, ਰਖਤ ਦਾ ਅਰਥ ਹੁੰਦਾ ਸਮਾਨ। ਉਹ ਬੁੱਲਿਆ ਇਸ ਕੁੱਤੇ ਤੋਂ ਸੁੱਖ, ਚੱਲ ਬੁੱਲਿਆ ਕੋਈ ਰਖਤ ਵਿਹਾਜ ਲੈ, ਨਹੀਂ ਤਾਂ ਬਾਜੀ ਲੈ ਗਏ ਕੁੱਤੇ ਤੈਥੋਂ ਉੱਤੇ। ਹੁਣ ਆਪਾਂ ਕਹਾਂਗੇ ਜੀ ਗੁਰੂ ਘਰ 'ਚ ਕੋਈ ਉਦਾਹਰਨ ਹੈ? ਹੈ, ਇੱਕ ਨਹੀਂ ਕਈ ਉਦਾਹਰਨਾਂ ਨੇ। ਪਿੰਡ ਦਾ ਚੌਧਰੀ ਨੌਕਰ ਕੋਲ, ਘੋੜੀਆਂ ਕੋਲ, ਬਲਦਾਂ ਦੀਆਂ ਜੋਗਾਂ ਕੋਲ, ਜੋੜੀਆਂ ਬਲਦਾਂ ਦੀਆਂ, ਬੂਰੀਆਂ ਕਾਲੀਆਂ ਮੱਝਾਂ ਕੋਲ, ਜਿੱਥੇ ਜਾਣਾ ਚਿੱਟੇ ਕੱਪੜੇ, ਹੱਥ 'ਚ ਸੋਨੇ ਦੇ ਕੰਗਣ ਗਹਿੜੇ। ਬਸ ਇੱਕ ਵਾਰੀ ਗੁਰੂ ਨੇ ਚਿਟਕ ਲਾ ਤੀ, ਤੀਰਥਾ ਗੁਰੂ ਅਰਜਨ ਦੇਵ ਦੇ ਦਰਬਾਰ 'ਚ ਆ ਗਿਆ। ਭਾਈ ਮੰਝ ਨਾਮ ਤੀਰਥਾ ਸੀ, ਤਿੰਨ ਵਾਰੀ ਰੋਇਆ ਉਹ ਆਪਣੀ ਜ਼ਿੰਦਗੀ 'ਚ। ਗੁਰੂ ਅਰਜਨ ਦੇਵ ਦੇ ਦਰ 'ਤੇ ਗਿਆ, ਇਹ ਕਿਹਾ ਸਿੱਖੀ ਦੇ ਦੇ। ਗੁਰੂ ਨੇ ਕਿਹਾ ਸਿੱਖੀ 'ਤੇ ਸਿੱਖੀ ਨਹੀਂ ਟਿਕਦੀ, ਤੂੰ ਤਾਂ ਕਬਰਾਂ ਨੂੰ ਪੂਜ ਕੇ ਕਬਰ ਬਣਿਆ ਬੈਠਾ, ਕਬਰ ਛੱਡ। ਅਤੇ ਤੁਹਾਡੇ ਦੁਆਬੇ 'ਚ ਭਾਵੇਂ ਸ਼ਹੀਦਾਂ ਅਤੇ ਬਾਬਿਆਂ ਦੇ ਨਾਂ 'ਤੇ ਪੂਜਦੇ ਕਬਰਾਂ ਹੀ ਨਹੀਂ ਜਾਂਦੇ। ਉਹ ਨਾਲ ਕਹਿੰਦੇ ਸੀ ਨਹੀਂ ਬਾਬਾ ਜੀ ਦਾ ਪ੍ਰਕਾਸ਼ ਕੀਤਾ, ਚੇਤੇ ਰੱਖਿਓ ਬਾਬਾ ਜੀ ਦਾ ਪ੍ਰਕਾਸ਼ ਭੁਲੇਖਾ ਹੀ, ਅੰਦਰ ਵਾਲੀ ਘੁੰਡੀ ਉੱਥੇ ਹੀ ਅੜੀ ਜੇ ਠੇਰਿਆ 'ਤੇ। ਕਹਿੰਦੇ ਤੇਰਾ ਅੰਦਰ ਕਬਰ ਬਣ ਚੁੱਕਾ ਪੂਜ ਪੂਜ ਕੇ। ਕਹਿੰਦਾ ਕਬਰਾਂ ਛੱਡ ਦਿਆਂਗਾ। ਮਹਾਰਾਜ ਨੇ ਕਿਹਾ ਵੇਖੀ ਅੱਜ ਚੌਧਰੀਏ ਕੱਲ੍ਹ ਨੂੰ ਰੁਲ ਜਾਏਗਾ, ਮੱਝਾਂ ਗਾਵਾਂ ਬੂਰੀਆਂ ਕਾਲੀਆਂ ਘੋੜੀਆਂ ਮੱਝਾਂ ਸਭ ਕੁਝ ਤੁਰ ਜਾਣਾ। ਪਤਾ ਨਹੀਂ ਇੰਨਾ ਸਿਦਕ ਬਹਿ ਗਿਆ, ਚਰਨ ਪਕੜ ਕੇ ਕਹਿੰਦਾ ਸਰੀਰ ਵੀ ਚਲਾ ਜਾਏ ਪਰ ਤੂੰ ਨਾ ਕਰੋ ਧੱਕਾ ਮਾਰੀ, ਬਹਿ ਗਿਆ ਬਾਈ ਤੇਰੇ ਬੂਹੇ 'ਤੇ। ਆਪ ਨੂੰ ਪਤਾ ਹੈ ਚੌਧਰ ਕਹੀ, ਮੈਂ ਸਾਰੀ ਨਹੀਂ ਕਹਾਣੀ। ਪਿੰਡ ਦਾ ਚੌਧਰੀ ਮਰੱਬਿਆਂ ਦਾ ਮਾਲਕ, ਘਾ ਖੋਤਰ ਲੱਗ ਪਿਆ ਪਰ ਦਿਨ ਰਾਤ ਸਿਮਰਨ 'ਚ ਰਹਿੰਦਾ। ਪਹਿਲਾ ਹੁਕਮਨਾਮਾ ਮਹਾਰਾਜ ਭੇਜਦੇ ਆ, 20 ਰੁਪਈਏ ਦੇ ਕੇ ਲੈਂਦਾ, ਉਦਣ ਰੋਂਦਾ ਹੈ। 20 ਰੁਪਈਏ ਦਿੰਦਾ, ਹੁਕਮਨਾਮਾ ਪੜ੍ਹਦਾ, ਉੱਤੇ ਲਿਖਿਆ ਸਿਰਫ ਇੰਨੀ ਲਿਖਿਆ, ਮੰਝ ਤੈਨੂੰ ਕਰਤਾਰ ਚੇਤੇ ਆਵੇ। ਰੋਇਆ,
ਮੇਵੜਾ ਜਿਹੜਾ ਲੈ ਕੇ ਆਇਆ ਹੁਕਮਨਾਮਾ, ਉਹ ਕਹਿੰਦਾ ਤੂੰ ਰੋਇਆ ਕਿਉਂ 20 ਰੁਪਈਆਂ ਕਰਕੇ? ਕਹਿੰਦਾ ਨਹੀਂ, 20 ਕਰਕੇ ਨਹੀਂ ਰੋਇਆ, ਇਸ ਕਰਕੇ ਗੁਰੂ ਅਰਜੁਨ ਦੇਵ ਤੈਨੂੰ ਪਤਾ ਸੀ ਮੇਰੇ ਸਿੱਖ ਦੀ ਰੋਟੀ ਮੁਸ਼ਕਲ ਨਾਲ ਚੱਲਦੀ ਹੈ, ਆ ਨਹੀਂ ਸਕਦਾ, ਤੂੰ ਉੱਥੋਂ ਬਖਸ਼ਾਂ ਲਿਖ ਲਿਖ ਕੇ ਨਾਮ ਦੀਆਂ ਭੇਜਣਾ ਪਿਆ ਮੈਂ। ਇਹ ਸ਼ੁਕਰਾਨੇ ਦੇ ਅਰਥਰੂ ਨੇ। ਦੂਜਾ ਹੁਕਮਨਾਮਾ ਗਿਆ ਵੀ ਆ ਜਾ, ਪੈਸੇ ਨਹੀਂ ਮੰਗੇ, ਆ ਜਾ ਤੇਰੇ ਲੰਗਰ 'ਚ ਲੋੜ ਪੈ ਗਈ। ਚਲਾ ਗਿਆ ਜੀ। ਮਹਾਰਾਜ ਨੇ ਕਹਿੰਦੇ ਲੱਕੜਾਂ ਢੋਇਆ ਕਰ, ਚੁੱਲ੍ਹੇ ਅੱਗੇ ਬਹਿਣਾ, 7 ਬਚਨ। ਲੱਕੜਾਂ ਢੋਂਦਾ, ਕਈ ਮਹੀਨੇ ਲੰਘ ਗਿਆ, ਲੰਗਰ ਪੰਗਤ 'ਚੋਂ ਛਕਦਾ। ਅੱਜ ਮਹਾਰਾਜ ਆ ਗਏ, ਲਾਂਗਰੀ ਨੂੰ ਪੁੱਛਦੇ ਨੇ ਮੰਝ, ਕਹਿੰਦੇ ਮਹਾਰਾਜ ਲੱਕੜਾ ਲੈਣ ਗਿਆ। ਉਹਨੇ ਪੁੱਛਦਾ ਕਰਦਾ ਕਿ ਸਤਿਗੁਰੂ ਲੱਕੜਾਂ ਸਿੱਖਾਂ ਦਾ ਇਸ਼ਨਾਨ ਕਰਾਉਂਦਾ, ਚੁੱਲ੍ਹੇ ਅੱਗੇ ਬਹਿੰਦਾ, ਬੋਲਦਾ ਨਹੀਂ ਕਿਸੇ ਨਾਲ। ਸਤਿਗੁਰੂ ਕਹਿੰਦੇ ਰੋਟੀ ਕਿੱਥੋਂ ਖਾਂਦਾ? ਪੰਗਤ 'ਚੋਂ ਜੀ। ਮਹਾਰਾਜ ਕਹਿੰਦੇ ਅੱਜ ਆਵੇਗਾ ਤਾਂ ਮੇਰਾ ਸੁਨੇਹਾ ਦੇ ਦੇਈਂ, ਸਭ ਕੁਝ ਗਵਾ ਕੇ ਗੁਰੂ ਘਰ ਮਜ਼ਦੂਰੀ ਕਰਨਾ ਹੈ ਕਿ ਸੇਵਾ ਕਰਨਾ ਆ? ਜਿੰਨੀਆਂ ਲੱਕੜਾਂ ਲਿਆਉਣਾ ਉਹਨਾਂ ਪ੍ਰਸ਼ਾਦਾ ਛਕ ਲੈਣਾ। ਇਕੱਲੇ ਨੂੰ ਕਿਹਾ, ਭਾਈ ਸਾਹਿਬ ਲੱਕੜਾਂ ਲਿਆਏ, ਲੰਗਰ ਛਕਣ ਲੱਗੇ, ਲਾਂਗਰੀ ਦੇ ਮਨ 'ਚ ਆਇਆ ਪਹਿਲਾਂ ਕਹਾਂ ਕਿ ਬਾਅਦ 'ਚ ਕਹਾਂ? ਛਕ ਲਿਆ ਪ੍ਰਸ਼ਾਦ। ਕਹਿੰਦੇ ਅੱਜ ਗੁਰੂ ਸਾਹਿਬ ਆਏ ਸੀ, ਤੇਰੇ ਬਾਰੇ ਪੁੱਛਿਆ, ਖਿੜ ਗਿਆ। ਕਹਿੰਦੇ ਕੀ ਕਿਹਾ? ਕਹਿੰਦੇ ਸਨ ਮਜ਼ਦੂਰੀ ਕਰਨਾ ਹੈ ਕਿ ਸੇਵਾ? ਕਹਿੰਦਾ ਮੈਂ ਸਮਝਿਆ ਨਹੀਂ। ਹਜ਼ੂਰ ਨੇ ਕਿਹਾ ਤੂੰ ਜਿੰਨੀਆਂ ਲੱਕੜਾਂ ਉਨੇ ਲੰਗਰ ਛਕ ਲੈਣਾ। ਦੂਜੀ ਵਾਰੀ ਉੱਥੇ ਰੋਇਆ, ਕਹਿੰਦਾ ਅੱਜ ਤੋਂ ਬਾਅਦ ਨਹੀਂ। ਉਹਨਾਂ ਕਿਹਾ ਤੂੰ ਗੁੱਸਾ ਕਰ ਗਿਆ ਰੋਇਆ? ਕਹਿੰਦਾ ਮੈਂ ਇਸ ਕਰਕੇ ਨਹੀਂ ਰੋਇਆ ਕਿ ਮੈਨੂੰ ਕੋਈ ਅਫਸੋਸ ਕਹੇ, ਮੈਂ ਇਸ ਕਰਕੇ ਰੋਇਆ ਗੁਰੂ ਜੀ ਜਿੱਥੇ ਮੈਂ ਤਿਲਕਣ ਲੱਗਣਾ ਤੂੰ ਪਹਿਲਾਂ ਹੀ ਪਹੁੰਚ ਜਾਂਦਾ। ਆ ਹੈ ਮਾਲਕ ਦੇ ਦਰ 'ਤੇ ਡਿੱਗਣਾ, ਵਫਾਦਾਰੀ। 2 ਗੱਠਾਂ ਲਿਆਉਣ ਲੱਗ ਪਏ, ਆਪ ਸਭ ਹੁਣ ਖੰਡਨ ਕਰਨ ਲੱਗ ਪਏ ਇਸ ਏਡੀ ਵੱਡੀ ਗੁਰਮੁਖ ਸਾਖੀ ਦਾ। ਜਦੋਂ ਤੁਸੀਂ ਤਰਨ ਤਾਰਨ ਤੋਂ ਜਾਂਦੇ ਹੋ, ਰਸਤੇ 'ਚ ਭਾਈ ਮੰਝ ਦਾਖੂ ਅੰਮ੍ਰਿਤਸਰ ਸਾਹਿਬ ਤੋਂ ਜਾਂਦੇ ਹਾਂ, ਡਿੱਗਿਆ ਅਖੀਰ 'ਤੇ ਪਾਣੀ 'ਚ, ਰਾਤ ਖਲੋਤਾ ਰਿਹਾ, ਲੱਕੜਾਂ ਨਹੀਂ ਭੇਜਣ ਦਿੱਤੀਆਂ। ਗੁਰੂ ਅਰਜੁਨ ਦੇਵ ਜੀ ਨੇ ਬਾਹਰ ਕੱਢਿਆ, ਸੀਨੇ ਨਾਲ ਲਾਇਆ ਅਤੇ ਨਾਲ ਸ਼ਬਦ ਕਿਹਾ ਮੰਝ ਕੁਛ ਮੰਗ। ਅੱਜ 3ਵੀਂ ਵਾਰ ਹੋਇਆ ਉਹ ਬੰਦਾ, ਸੰਗਤ ਸਾਰੀ ਚੁੱਪ। ਮਹਾਰਾਜ ਕਹਿੰਦੇ ਕੁਛ ਮੰਗ, ਚਰਨ ਪਕੜ ਕੇ ਕਹਿੰਦਾ ਸਤਿਗੁਰੂ ਇੱਕ ਕਿਰਪਾ ਕਰੋ, ਮੰਗਣ ਵਾਲੇ ਫੁਰਨੇ ਬੰਦ ਕਰ ਦਿਓ, ਕੁਛ ਨਹੀਂ ਚਾਹੀਦਾ। ਸਤਿਗੁਰੂ ਗਲਾ ਭਾਰ ਆ ਮਹਾਰਾਜ ਦਾ। ਗੁਰੂ ਅਰਜੁਨ ਦੇਵ ਕਹਿੰਦੇ ਆ ਕੁਛ ਮੰਗ, ਕੁਛ ਤੂੰ ਅਜਾਚੀ ਹੋ ਗਿਆ, ਮੈਂ ਤੈਨੂੰ ਕੁਝ ਦੇਣਾ ਕਹਿ। ਮੰਗ ਕੇ ਨਾ ਅਖੀਰ 'ਤੇ ਕੜ ਪਾਟਿਆ, ਜਿਵੇਂ ਕਹਿੰਦਾ ਸਤਿਗੁਰੂ ਤੁਸੀਂ ਸਿਦਕ ਨਿਭਾਉਂਦੇ ਪਏ ਹੋ, ਮੇਰੀ ਗੱਲ ਨਹੀਂ, ਸਿੱਖਾਂ ਦੀ ਏਡੀ ਵੱਡੀ ਪ੍ਰੀਖਿਆ ਨਾ ਲਿਆ ਜੇ ਸੰਸਾਰ ਤਿਲਕਣ ਬਾਜੀ ਬੰਦਾ ਤਿਲਕ ਸਕਦਾ ਹੈ। ਆਪਣੇ ਲਈ ਕੁਛ ਨਹੀਂ ਮੰਗਿਆ, ਸਿੱਖਾਂ ਲਈ ਮੰਗਿਆ। ਮਹਾਰਾਜ ਬੈਰਾਗ 'ਚ ਰੋਏ, ਸੀਨੇ ਨਾਲ ਲਾ ਕੇ ਕਹਿਣ ਲੱਗੇ ਤੈਨੂੰ ਲੰਗਰ ਦੀ ਖਾਤਰ ਮੰਗਾਇਆ ਸੀ, ਅੱਜ ਲੰਗਰ ਤੈਨੂੰ ਦੇ ਦਿੱਤਾ, ਜਿੱਥੇ ਤੂੰ ਬਹਿ ਜਾਏਗਾ ਉੱਥੇ ਲੰਗਰ ਲੱਗ ਜਾਣ ਕਰਨਗੇ। ਲੰਗਰ 'ਤੇ ਕੀ ਇਹ ਹੈ? ਨਾਨਕ ਇਹ ਵਿਦਹਾਰ ਭਜੋ, ਇੱਕ ਮਨ ਹੋਏ, ਠੁੱਡੇ ਮਾਰੇ, ਧੱਕੇ ਮਾਰੇ, ਕਦੀ ਕੁੱਤਾ ਅਰਬਪਤੀ ਗੁਆਂਢੀ ਦਾ ਬੂਹਾ ਇਕੱਠਾ ਹੋਵੇ ਭੁੱਖਾ ਮਰ ਜਾਏਗਾ, ਪਰ ਸਵਾਮੀ ਦਾ ਬੂਹਾ ਨਹੀਂ ਛੱਡਦਾ ਹੁੰਦਾ। ਬੈਠਤ ਹੈ ਜਾਂ ਕਹਿ ਦੁਆਰ, ਆਸਾ ਕਹਿ ਬਿਡਾਰ ਸਵਾਨ, ਅੰਤ ਕਰੋਨਾ ਕਹਿ ਤੋਏ ਟੂਕ ਤੋਹੇ ਡਾਰ ਹੈ। ਭਾਈ ਸਾਹਿਬ ਕਹਿੰਦੇ ਆ ਇਸ ਤਰ੍ਹਾਂ, ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਆ ਸਿੱਖੋ ਜੇ ਭਗਤੀ ਕਰਨੀ ਹੈ ਤਾਂ ਦੁੱਖ ਆਵੇ ਸੁੱਖ ਆਵੇ ਕਦੀ ਗੁਰੂ ਦਾ ਪੱਲਾ ਨਹੀਂ ਛੱਡਣਾ। ਇਹਦਾ ਮਤਲਬ ਇਹ ਵੀ ਸਵਾਮੀ ਕੋ ਗ੍ਰਿਓ ਜਿਉਂ ਸਦਾ, ਸਵਾਨ ਤਦਨੀ ਨਿਤ, ਨਾਨਕ ਇਹ ਵਿਦਹਾਰ ਭਜੋ, ਇੱਕ ਮਨ ਹੋਏ ਇੱਕ ਚਿੱਤ। ਅਗਲਾ ਬਚਨ, ਤੀਰਥ ਬਰਤ ਅਰਦਾਨ ਕਰ। ਤੂੰ ਤੀਰਥ 'ਤੇ ਇਸ਼ਨਾਨ ਕਰਨਾ, ਬਰਤ ਵੀ ਰੱਖਣਾ, ਦਾਨ ਵੀ ਕਰਨਾ, ਪਰ ਦੁੱਖ ਮਨ ਮੈਂ ਧਰੈ ਗੁਮਾਨ। ਮੈਂ ਇੰਨੀ ਵਾਰੀ ਅੰਮ੍ਰਿਤਸਰ ਜਾ ਆਇਆ, ਇੰਨੀ ਵਾਰੀ ਮੈਂ ਹਜ਼ੂਰ ਸਾਹਿਬ ਜਾ ਆਇਆ। ਗੁਰੂ ਜੀ ਕਹਿੰਦੇ ਨਾ, ਇਹ ਸ਼ੁਕਰ ਕਰ ਤੂੰ ਚਲਾ ਗਿਆ ਹੈ। ਬੜੇ ਐਸੇ ਨੇ ਜਿਹੜੇ ਕਈ ਸਾਲਾਂ ਦੇ ਮੱਥਾ ਟੇਕਣ ਵੀ ਨਹੀਂ ਗਏ। ਚਾਹੇ ਤੂੰ ਤੀਰਥ ਇਸ਼ਨਾਨ ਕਰ, ਭਾਵੇਂ ਤੂੰ ਦਾਨ ਕਰ, ਭਾਵੇਂ ਵਰਤ ਰੱਖ, ਹੰਕਾਰ ਨਹੀਂ ਕਰਨਾ, ਸ਼ੁਕਰ ਹੀ ਕਰਨਾ। ਪਰ ਜਿਹੜਾ ਹੰਕਾਰ ਕਰੇਗਾ, ਤੀਰਥ ਕਰਦਾ
ਵਰਤ ਰੱਖਦਾ, ਦਾਨ ਕਰਦਾ, ਮਨ ਮੈਂ ਧਰੈ ਗੁਮਾਨ, ਮਨ 'ਚ ਫੁਰਨੇ ਬਣਾਉਂਦਾ ਮੇਰੇ ਤੋਂ ਵੱਡਾ ਕੌਣ। ਗੁਰੂ ਸਾਹਿਬ ਕਹਿੰਦੇ ਤੇਰਾ ਇਸ਼ਨਾਨ, ਤੇਰਾ ਦਾਨ ਇਸ ਤਰ੍ਹਾਂ ਜਿਵੇਂ ਹਾਥੀ ਸਰੋਵਰ 'ਚੋਂ, ਦਰਿਆ 'ਚੋਂ ਨਹਾ ਕੇ ਕੱਢਿਆ ਅਤੇ ਉਹਨੇ ਸੁੰਡ 'ਚ ਭਰ ਕੇ ਸਵਾਹ ਆਪਣੇ ਮੱਥੇ 'ਤੇ ਪਾ ਲਈ। ਕੰਮ ਤਾਂ ਚੰਗਾ ਕੀਤਾ ਨਹਾਉਣ ਵਾਲਾ, ਪਰ ਨਾਲ ਕੰਮ ਦੂਜਾ ਵੀ ਖਰਾਬ ਕਰ ਲਿਆ। ਤੀਰਥ ਵਰਤ ਅਰਦਾਨ ਕਰ, ਮਨ ਮੈਂ ਧਰੈ ਗੁਮਾਨ, ਨਾਨਕ ਨਿਫਲ ਜਾਤ ਅਤੇ ਜਿਉਂ ਕੁੰਚਰ ਇਸ਼ਨਾਨ। ਜਿਵੇਂ ਹਾਥੀ ਦਾ ਇਸ਼ਨਾਨ ਹੈ, ਇਹ ਨਿਫਲ ਚਲਾ ਜਾਏਗਾ। ਇਸੇ ਕਰਕੇ ਗੁਰਦੇਵ ਕਹਿੰਦੇ ਆ, ਕੱਲ੍ਹ ਵੀ ਅਸੀਂ ਕਿਹਾ ਸੀ, ਸ਼ੁਭ ਕਰਮ ਦੀ ਵੀ ਹੋਮੇ ਨਹੀਂ ਕਰਨੀ। ਅਖੀਰਲਾ ਸ਼ਲੋਕ ਅੱਜ ਦਾ, ਸਿਰ ਕੰਪਿਓ ਪੱਗ ਡਗ ਮਗੇ, ਸਿਰ ਕੰਪਿਓ, ਸਿਰ ਕੰਬਣ ਲੱਗ ਪਿਆ, ਪੱਗ ਡਗ ਮਗੇ, ਪੈਰ ਹੁਣ ਥਿੜਕਣ ਲੱਗ ਪਏ ਆ, ਚੱਲਦੇ ਨਹੀਂ ਪਏ, ਨੈਣ ਜੋਤ ਤੇ ਹੀਨ, ਅੱਖਾਂ ਦੀ ਜੋਤ ਚਲੀ ਗਈ, ਬੁਢੇਪਾ ਆ ਗਿਆ, ਸਿਰ ਕੰਬਦਾ, ਹਿੱਲਦਾ, ਹੱਥ ਵੀ ਹਿੱਲਦੇ ਨੇ, ਕੰਬਣੀ ਸ਼ੁਰੂ ਹੋ ਗਈ। ਸਿਰ ਕੰਪਿਓ ਪੱਗ ਡਗ ਮਗੈ, ਪੈਰ ਜਿਹੜੇ ਨੇ ਹੁਣ ਸਿੱਧੇ ਚੱਲਦੇ ਨਹੀਂ, ਡਗ ਮਗਾਉਂਦੇ ਨੇ, ਅੱਖਾਂ ਦੀ ਜੋਤ ਚਲੀ ਗਈ। ਗੁਰੂ ਤੇਗ ਬਹਾਦਰ ਕਹਿੰਦੇ ਨੇ ਸੁੱਕ ਗਿਆ ਸਭ ਕੁਝ, ਕਹੋ ਨਾਨਕ ਇਹ ਵਿਧ ਪਈ, ਇਹ ਹਾਲਤ ਹੋ ਗਈ ਤੇਰੀ ਮਾੜੀ, ਤਾਊ ਨਾ ਹਰ ਰਸਲੀ ਨੂੰ ਕਮਲਿਆ, ਸਭ ਕੁਝ ਸੁੱਕ ਗਿਆ, ਅਜੇ ਤੀਕਰਾਂ ਤੂੰ ਪਰਮਾਤਮਾ ਦੇ ਨਾਮ ਦਾ ਰਸ ਨਹੀਂ ਲਿਆ। ਇਹਦਾ ਮਤਲਬ ਸਰੀਰ ਦੀ ਨਿਰਾਰਥਕਤਾ। ਮੈਂ ਇਸ ਦਿਨ ਕਿਹਾ ਸੀ, ਚਰਨ ਸੀਸ ਕਰ ਕੰਪਨ ਲਾਗੇ, ਨੈਣੀ ਨੀਰ ਅਸਾਰ ਵਹੇ, ਹੱਥ ਕੰਬਦੇ ਨੇ, ਪੈਰ ਡਗ ਮਗਾਉਂਦੇ ਨੇ। ਮਹਾਰਾਜ ਕਹਿੰਦੇ ਚਰਨ ਸੀਸ ਕਰ ਕੰਪਨ ਲਾਗੇ, ਨੈਣੀ ਨੀਰ ਅਸਾਰ ਬਹਿ, ਰੂਦਾ ਕੰਠ, ਸ਼ਬਦ ਨਹੀਂ ਉਚਰੇ, ਤਬਰੇ ਧਰਮ ਕੀ ਆਸ ਕਰੇ, ਅੱਖੀਂ ਦੇਖ ਪਤੀਣੀਆਂ, ਪਤਨੀਆਂ ਪੈ ਗਈਆਂ ਨਾ ਅੱਜ, ਸੁਣ ਸੁਣ ਰੀਣੇ ਕੰਨ, ਸ਼ਾਖ ਪਕੰਦੀ ਆਈ ਆ ਹੋਰ ਕਰਿੰਦੀ ਵੰਨ, ਸ਼ਖਾਵਾਂ ਤੁਹਾਡੇ ਪੱਤੇ ਪੱਕ ਗਏ ਨੇ, ਹੁਣ ਪੀਲੇ ਹੋਣ ਲੱਗ ਪਏ ਨੇ, ਡਿੱਗਣ ਵਾਲੇ ਨੇ, ਜਦੋਂ ਤੇਰੇ ਅੰਗ ਨਿਡਾਲ ਹੋ ਜਾਣ, ਸਮਝ ਲਈ ਰੁੱਖ ਪੱਕ ਗਿਆ, ਇੱਕ ਦਿਨਾਂ ਨੂੰ ਇਹਨੇ ਡਿੱਗ ਪੈਣਾ। ਉਹ ਮਹਾਰਾਜ ਕਹਿੰਦੇ ਅੱਖੀ ਦੇਖ ਪਤੀਣੀਆਂ, ਸੁਣ ਸੁਣ ਰੀਣੇ ਕੰਨ, ਸ਼ਾਖ ਪਕੰਦੀ ਆਈ ਆ ਹੋਰ ਕਰਿੰਦੀ ਵੰਨ, ਬੁੱਢਾ ਹੋਵਾ ਸ਼ੇਖ ਫਰੀਦ, ਸਿਰ ਕੰਪਿਓ, ਬੁੱਢਾ ਹੋਵਾ ਸ਼ੇਖ ਫਰੀਦ, ਕੰਬਣ ਲੱਗੀ ਦੇਹ, ਜੇ ਸੌ ਵਰਿਆਂ ਜੀਵਣਾ ਪੀ ਤਨ ਹੋਸੀ ਖੇ, ਪਰ ਨਿਰਾਸ਼ ਫਿਰ ਨਾ ਹੋਇਓ, ਜਿਸ ਮਹਾਂਪੁਰਖ ਦੀ ਬਰਸੀ ਮਨਾਉਂਦੇ ਪਇਓ, 125 ਸਾਲ ਅਤੇ 250 ਕੁ ਦਿਨ ਹੋ ਗਏ ਆ। ਅਤੇ ਗੁਰੂ ਹਰਗੋਬਿੰਦ ਸਾਹਿਬ ਨੂੰ ਇਹ ਗੱਲ ਕਹੀ, ਦਾਤਾ ਮੈਂ ਜਾਣਾ ਤਾਂ ਹੈ ਜੇ ਤੂੰ ਤੋਰ ਨਾ ਆਵੇਂਗਾ, ਤਾਂ ਤੇਰੇ ਵਿੱਚ ਸਮਾਣਾ ਹੈ, ਬੁਢੇਪਾ ਉਹਨਾਂ 'ਤੇ ਵੀ ਆਇਆ, ਪਰ ਉਹਨਾਂ ਹਾਰਾ ਸਮਾਨ ਲਿਆ। ਬਾਬਾ ਬੁੱਢਾ ਸਾਹਿਬ ਜੀ ਕੋਲ ਗਏ, ਅਤੇ ਮੈਂ ਹਰ ਵਾਰ ਕਹਿੰਦਾ ਉਹਨਾਂ ਆਪ ਜੀ ਨੂੰ ਸਾਂਝੀ ਕਰਦਿਆਂ, ਇੰਨੇ ਖੁਸ਼ ਆ ਜਾ ਬਾਬਾ ਬੁੱਢਾ ਸਾਹਿਬ, ਬਿਰਧ ਨੇ, ਚੱਲਿਆ ਨਹੀਂ ਜਾਂਦਾ, ਬਜ਼ੁਰਗ ਨੇ, ਪਰ ਚਿਹਰਾ ਖਿੜਿਆ ਲਾਲ। ਮਹਾਰਾਜ ਨੂੰ ਆਪਣੇ ਆਸਣ 'ਤੇ ਲੈ ਗਏ, ਮਹਾਰਾਜ ਇੱਥੇ ਬੈਠੋ। ਸ਼ਾਮ ਦਾ ਵੇਲਾ ਪਾਠ ਹੋਇਆ, ਰਾਤ ਨੂੰ ਭਾਈ ਵਿਧੀ ਚੰਦ, ਭਾਈ ਗੁਰਦਾਸ, ਭਾਈ ਜੈਠਾ, ਮਹਾਰਾਜ ਸਾਰਿਆਂ ਨੂੰ ਲੈ ਕੇ ਕਹਿੰਦੇ ਗਏ, ਆਓ ਅੱਜ ਤੁਹਾਨੂੰ ਮੈਂ ਉਸ ਸਿੱਖ ਦੇ ਅਖੀਰਲੇ ਦਰਸ਼ਨ ਕਰਾਉਣ ਲੱਗਾ ਜਿਹਦੀ ਨਿਭ ਗਈ। ਮੈਂ ਕਹਿੰਦਾ ਉਹਨਾਂ ਸੂਰਜ ਦਾ ਜੀਵਨ ਸਿੱਖ ਵਰਗਾ, ਸਿੱਖ ਸੂਰਜ ਵਰਗਾ, ਜਦੋਂ ਸੂਰਜ ਚੜ੍ਹਦਾ ਉਦੋਂ ਵੀ ਲਾਲੀਆਂ ਸੱਟਦਾ, ਜਦੋਂ ਡੁੱਬਣ ਲੱਗਦਾ ਉਦੋਂ ਵੀ ਲਾਲੀ ਸੱਟਦਾ ਹੈ। ਸਿੱਖ ਜਾਣ ਲੱਗਿਆਂ ਵੀ ਲਾਲੀ 'ਚ ਹੈ। ਬਾਬਾ ਬੁੱਢਾ ਸਾਹਿਬ ਬੈਠੇ ਆ, ਭਾਈ ਵਿਧੀ ਚੰਦ ਪੁੱਛਦੇ ਆ, ਬਾਬਾ ਜੀ ਬੜਾ ਔਖਾ ਸਿੱਖੀ ਕਮਾਉਣੀ, 113 ਸਾਲ ਹੋ ਗਏ ਤੁਹਾਨੂੰ, ਕਿਵੇਂ ਕਮਾਈ? ਬਸ ਇੱਕੋ ਹੀ ਸ਼ਬਦ ਕਿਹਾ, ਕਮਾਈ ਨਹੀਂ, ਇਹਨਾਂ ਕਿਰਪਾ ਕੀਤੀ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਰਪਾ ਕੀਤੀ। ਕਹਿਣ ਲੱਗੇ ਕੋਈ ਦੱਸੋ ਕੋਈ ਨੁਕਤਾ, ਕੋਈ ਜੁਗਤ। ਅਤੇ ਬਾਬਾ ਬੁੱਢਾ ਸਾਹਿਬ ਇੰਨੀ ਆ ਸਿੱਖੀ ਦੀ ਖਾਧੇ ਜੀ, ਬਸ ਕਹਿਣ ਲੱਗੇ ਮੈਂ ਕੀ ਦੱਸਾਂ, ਸੱਚੇ ਪਾਤਸ਼ਾਹ ਤਾਂ ਜੇ ਮਿਹਰ ਕੀਤੀ, ਮੈਨੂੰ ਗਰੀਬ ਨੂੰ ਨਿਵਾਜਣ ਆਏ ਆ। ਮਹਾਰਾਜ ਹੱਸ ਪਏ, ਕਹਿਣ ਲੱਗੇ ਬਾਬਾ ਜੀ ਗੁਰੂ ਨਾਨਕ ਜੀ ਨੇ ਸੁਣਿਆ ਪੇਖਿਆ ਸੇ ਫਿਰ ਗਰਭਾਸ ਨਾ ਭਰਿਆ, ਅਰੇ ਤੁਸੀਂ ਪੇਖਿਆ ਨਹੀਂ, ਤੁਸੀਂ ਗੋਦ ਵਿੱਚ ਵੀ ਬੈਠੇ ਹੋ।
ਤੁਹਾਡੇ ਸਿਰ 'ਤੇ ਹੱਥ ਰੱਖਿਆ ਗੁਰੂ ਨਾਨਕ ਸਾਹਿਬ ਨੇ। ਦਿਓ ਕੋਈ ਸਿੱਖ ਪੁੱਛਦੇ ਆ, ਤਿੰਨ ਗੱਲਾਂ ਕਹੀਆਂ, ਜਪ ਕਰੋ, ਤਪ ਕਰੋ, ਸੰਜਮ ਰੱਖੋ। ਨਾਲ ਕਿਹਾ ਜਪ ਕਰੋ ਸ਼ਬਦ ਦਾ, ਤਪ ਕਰੋ ਸੇਵਾ ਦਾ, ਸੰਜਮ ਰੱਖੋ ਮਨ ਦੇ ਫੁਰਨਿਆਂ ਦਾ ਅਤੇ ਇੰਦਰੀਆਂ ਦਾ। ਸਭ ਕੁਝ ਕਰਕੇ ਦਾਵਾ ਨਹੀਂ ਕਰਨਾ, ਆਸ ਰੱਖਿਓ ਇਹਦੀ ਕਿਰਪਾ ਦੀ। ਕਿਰਪਾ ਨਾਲ ਹੀ ਜਪ ਤਪ ਸੰਜਮ ਹੁੰਦੇ ਆ। ਜਿੱਦਣ ਸਰੀਰ ਛੱਡਿਆ, ਆਪ ਇਸ਼ਨਾਨ ਕੀਤਾ, ਆਪ ਅੰਮ੍ਰਿਤ ਵੇਲੇ ਵਸਤਰ ਪਾਏ, ਜਪਜੀ ਸਾਹਿਬ ਦਾ ਪਾਠ ਕਰਨ ਤੋਂ ਪਹਿਲਾਂ ਇਹ ਸ਼ਬਦ ਕਹਿ ਸਤਿਗੁਰੂ, ਤੁਰਨ ਲੱਗਿਆ ਇੱਕ ਵਾਰੀ ਕਹਿ ਦਿਓ ਬੁੱਢਿਆ ਤੈਨੂੰ ਬਖਸ਼ ਦਿੱਤਾ, ਤੁਹਾਡੇ ਚਰਨਾਂ 'ਚ ਰਿਹਾ ਵਾਂ, ਬੜੀਆਂ ਭੁੱਲਾਂ ਹੋਈਆਂ ਨੇ। ਮਹਾਰਾਜ ਦੇ ਨੇਤਰ ਭੇਜਿਆ ਹੈ, ਕਹਿਣ ਲੱਗੇ ਬਾਬਾ ਜੀ ਤੁਰਨ ਲੱਗਿਆ ਅੱਜ ਉਹ ਜਪਜੀ ਸਾਹਿਬ ਸੁਣਾਓ ਜਿਹੜਾ ਕਰਤਾਰਪੁਰ ਗੁਰੂ ਨਾਨਕ ਤੋਂ ਸੁਸੀ ਸੁਣਿਆ ਸੀ। ਉੱਚੀ ਸੁਰ ਵਿੱਚ ਜਪ ਦਾ ਪਾਠ ਕੀਤਾ, ਕੇਤੀ ਛੁੱਟੀ ਨਾਲ ਕਿਹਾ, ਸਿਰ ਝੁਕਿਆ ਅਤੇ ਗੁਰੂ ਹਰਗੋਬਿੰਦ ਸਾਹਿਬ ਦੀ ਝੋਲੀ ਵੀ ਸਿਰ ਚਲਾ ਗਿਆ। ਮੈਂ ਬੇਨਤੀ ਕਰਾਂਗਾ, ਬੁਢੇਪਾ ਸਭ ਲਈ ਦੁਖਦਾਈ ਨਹੀਂ, ਜਿਹਦੇ ਕੋਲ ਸ਼ਬਦ ਦੀ ਕਿਰਪਾ ਹੈ ਸੱਚ ਏਵੇ, ਉਹਨੂੰ ਬੁਢੇਪੇ ਵਿੱਚ ਵੀ ਬਖਸ਼ਾਂ ਮਿਲਦੀਆਂ ਨੇ। ਬਾਕੀ ਪੰਜ ਸਲੋਕਾਂ ਦੀ ਵਿਚਾਰ 10 ਰਹਿ ਗਏ ਆ, ਪਰਸੋਂ ਤੱਕ ਆਪਾਂ ਪੂਰੀ ਕਰ ਦਿਆਂਗੇ। ਸਭ ਦਾ ਧੰਨਵਾਦ ਜੀ।